ਖਾਲਸਾ ਵਾਹਿਗੁਰੂ। ਦਾਸ ਇੰਦਰਜੀਤ ਸਿੰਘ ਆਪ ਜੀ ਲਈ ਪ੍ਰੋਗਰਾਮ ਮਸਲੇ ਪੇਸ਼ ਕਰ ਰਿਹਾ ਹੈ। ਜਿਸ ਤਰ੍ਹਾਂ ਸਤਸੰਗ ਜੀ ਆਪ ਜੀ ਨੂੰ ਪਤਾ ਹੈ ਕਿ ਇਹ ਪ੍ਰੋਗਰਾਮ ਹਰ ਹਫਤੇ ਮੰਗਲਵਾਰ ਪਹਿਲਾਂ 6 ਤੋਂ 7 ਦਿੱਤਾ ਜਾਂਦਾ ਸੀ, ਪਰ ਹੁਣ ਟਾਈਮ ਵਿੱਚ ਤਬਦੀਲੀ ਹੋਈ ਹੈ। ਅੱਜ ਇਹ ਪ੍ਰੋਗਰਾਮ ਆਪ ਜੀ ਦੀ ਸੇਵਾ ਵਿੱਚ 7 ਵਜੇ ਤੋਂ ਲਾ ਕੇ 8 ਵਜੇ ਤੱਕ ਪੇਸ਼ ਕੀਤਾ ਜਾ ਰਿਹਾ ਹੈ। ਹਰ ਹਫਤੇ ਹੀ ਆਉਂਦਾ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਰ ਹਫਤੇ ਕੋਈ ਕਰੰਟ ਇਸ਼ੂ ਟੋਪਿਕ ਨਵਾਂ ਮਸਲਾ ਲੈ ਕੇ ਪੇਸ਼ ਹੁੰਦੇ ਹਾਂ। ਜਿਸ ਤਰ੍ਹਾਂ ਪਿਛਲੇ ਮਹੀਨੇ ਵਿੱਚ ਜੂਨ ਦੇ ਵਿੱਚ ਜਿਸ ਤਰ੍ਹਾਂ ਆਪਾਂ ਨੂੰ ਪਤਾ ਸੀ ਕਿ ਆਪਣਾ ਘੱਲੂਘਾਰਾ ਸਾਰਾ ਮਹੀਨਾ ਚੱਲਦਾ ਰਿਹਾ, ਤਾਲਮੀ ਫੌਜੀਆਂ ਵਾਸਤੇ ਜੋ ਸੇਵਾ ਪੈਸਾ ਇਕੱਠਾ ਕੀਤਾ ਗਿਆ ਸਾਰਾ ਮਹੀਨਾ ਉਸ ਵਾਸਤੇ ਨਿਕਲਿਆ, ਅਤੇ ਪਿਛਲੇ ਹਫਤੇ ਅਸੀਂ ਫੈਮਿਲੀ ਬਾਰੇ ਗੱਲਾਂ ਬਾਤਾਂ ਕੀਤੀਆਂ। ਨਾਲ ਵਕੀਲ ਆਏ ਸਨ ਗੁਰਪ੍ਰੀਤ ਕੌਰ ਚਾਹਲ, ਉਹਨਾਂ ਨਾਲ ਗੱਲਬਾਤ ਕੀਤੀ। ਬਹੁਤ ਸਾਰੇ ਲੋਕਾਂ ਦੇ ਫੋਨ ਕਾਲਾਂ ਆਈਆਂ ਆਪਣੀਆਂ ਸਮੱਸਿਆਵਾਂ ਬਾਰੇ, ਫਿਰ ਵੀ ਅਸੀਂ ਪ੍ਰੋਗਰਾਮ ਉਸ ਦੇ ਉੱਪਰ ਜ਼ਰੂਰ ਰੱਖਾਂਗੇ। ਤਾਂ ਜੋ ਆਪਣੇ ਸਮੱਸਿਆਵਾਂ ਦੱਸੀਆਂ ਉਹਨਾਂ ਵਾਸਤੇ ਅਸੀਂ ਵਕੀਲ ਸਾਹਿਬ ਦੇ ਨਾਲ ਫਿਰ ਗੱਲਬਾਤ ਜ਼ਰੂਰ ਕਰਾਂਗੇ। ਸਤਸੰਗ ਜੀ, ਉਹ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ 1984 ਤੋਂ ਲੈ ਕੇ ਬਹੁਤ ਬਰੇ ਬਾਅਦ ਤੱਕ ਆਪਣੀ ਸਿੱਖ ਕੌਮ ਦੇ ਨਾਲ ਪੰਜਾਬ ਦੇ ਵਿੱਚ ਆਪਣੀ ਹੀ ਸਰਕਾਰ, ਆਪਣੀ ਹੀ ਪੁਲਿਸ ਕੀ ਕਾਰਾ ਕਰਦੀ ਰਹੀ। ਉਸ ਦੀਆਂ ਕਹਾਣੀਆਂ ਬੜੀਆਂ ਦੁਖੀਆਂ ਨੇ ਅਤੇ ਉਸ ਦੇ ਵਿੱਚ ਹਜ਼ਾਰਾਂ ਹੀ ਸਿੱਖ ਨੌਜਵਾਨਾਂ ਨੇ ਸ਼ਹੀਦੀਆਂ ਪਾਈਆਂ ਨੇ। ਉਹਨਾਂ ਸ਼ਹੀਦੀਆਂ ਦੇ ਵਿੱਚ, ਸ਼ਹੀਦੀਆਂ ਦੀ ਕਤਾਰ ਦੇ ਵਿੱਚ ਇੱਕ ਸਨ ਡਾਕਟਰ ਗੁਰਪ੍ਰੀਤ ਸਿੰਘ ਜੀ ਵਿਰਕ। ਬਹੁਤ ਲੋਕ ਘੱਟ ਜਾਣਦੇ ਹੋਣਗੇ ਉਹਨਾਂ ਦੀ ਸ਼ਖਸੀਅਤ ਬਾਰੇ, ਕੌਣ ਸਨ ਡਾਕਟਰ ਗੁਰਪ੍ਰੀਤ ਸਿੰਘ ਜੀ ਵਿਰਕ। ਅੱਜ ਮੇਰੇ ਕੋਲ ਸਟੂਡੀਓ ਦੇ ਵਿੱਚ ਆਏ ਨੇ ਉਹਨਾਂ ਦੇ ਧਰਮ ਪਤਨੀ ਭੈਣ ਜੀ ਪਰਮਿੰਦਰ ਪਾਲ ਕੌਰ ਵਿਰਕ, ਅਤੇ ਉਹਨਾਂ ਦੇ ਨਾਲ ਆਏ ਨੇ ਲਵਛਿੰਦਰ ਸਿੰਘ ਜੀ ਡੱਲੇਵਾਲ। ਆਪ ਜੀ ਦਾ ਸਟੂਡੀਓ ਦੇ ਵਿੱਚ ਆਉਂਦਾ ਭੈਣ ਜੀ, ਜੀ ਆਇਆਂ ਨੂੰ, ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦੀ ਜੋ ਸ਼ਖਸੀਅਤ ਸੀ, ਜੋ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ, ਜਿਸ ਤਰ੍ਹਾਂ ਉਹ ਪੜ੍ਹ ਕੇ ਘਰਦਿਆਂ ਨੇ ਪੜ੍ਹਾਏ, ਡਾਕਟਰ ਬਣੇ ਅਤੇ ਸਿੱਖੀ ਦਾ ਪ੍ਰਚਾਰ ਉਹਨੀ ਕਰਨਾ ਸ਼ੁਰੂ ਕੀਤਾ, ਜੋ ਕਿ ਵਿਰੋਧੀਆਂ ਤੋਂ ਸਹਿਆ ਨਾ ਗਿਆ, ਅਤੇ ਉਹਨਾਂ ਦੀ ਜੋ ਕਹਾਣੀ ਹੈ, ਜੋ ਉਹਨਾਂ ਨੇ ਕੌਮ ਵਾਸਤੇ ਸ਼ਹੀਦੀ ਪਾਈ ਹੈ ਕੀਤਾ ਹੈ, ਇਸ ਦੀ ਸਾਰੀ ਗੱਲਬਾਤ ਆਪਾਂ ਕਰਾਂਗੇ ਅੱਜ ਭੈਣ ਜੀ ਹੁਣਾਂ ਦੇ ਨਾਲ। ਭੈਣ ਜੀ ਤੁਸੀਂ ਇਹ ਦੱਸੋ ਪਹਿਲਾਂ, ਕਿਉਂਕਿ ਸੰਗਤਾਂ ਨੂੰ ਮੇਰਾ ਖਿਆਲ ਬਹੁਤ ਘੱਟ ਪਤਾ ਹੋਏਗਾ ਡਾਕਟਰ ਵਿਰਕ ਸਾਹਿਬ ਬਾਰੇ, ਹਾਂਜੀ ਤੁਸੀਂ ਇਹ ਦੱਸੋ ਵੀ ਡਾਕਟਰ ਸਾਹਿਬ ਕੌਣ ਸਨ, ਡਾਕਟਰ ਗੁਰਪ੍ਰੀਤ ਸਿੰਘ ਜੀ ਕੌਣ ਸਨ? ਡਾਕਟਰ ਗੁਰਪ੍ਰੀਤ ਸਿੰਘ ਜੀ, ਮਤਲਬ ਮੇਰੀ ਮੈਰਿਜ ਉਹਨਾਂ ਨਾਲ ਹਾਂਜੀ 16 ਅਗਸਤ 1987 ਨੂੰ ਹੋਈ ਸੀਗੀ। ਠੀਕ ਹੈ ਜੀ। ਇਹ ਉਸ ਟਾਈਮ ਲੁਧਿਆਣੇ ਜਿਹੜੀ PAU ਯੂਨੀਵਰਸਿਟੀ 'ਚੋਂ ਉਹਨਾਂ ਨੇ BBSC ਕੀਤੀ ਸੀ। ਠੀਕ ਹੈ ਜੀ। ਅਤੇ ਮੀਰਪੁਰ ਜੱਟਾਂ ਨਵਾਂ ਸ਼ਹਿਰ ਦੇ ਵਿੱਚ ਉਸ ਟਾਈਮ ਹੋਸਪਿਟਲ ਜਿਹੜਾ ਸੀਗਾ, ਹਾਂਜੀ, ਉੱਥੇ ਉਹਨਾਂ ਦੀ ਪੋਸਟਿੰਗ ਸੀਗੀ। ਠੀਕ ਹੈ ਜੀ। ਅਤੇ ਮੈਂ ਉਸ ਟਾਈਮ ਲੁਧਿਆਣੇ ਦੇ ਵਿੱਚ BSNL ਟੈਲੀਕੋਮ, ਜਿਹੜਾ ਸੈਂਟਰ ਗਵਰਨਮੈਂਟ ਦੀ ਡਿਪਾਰਟਮੈਂਟ ਸੀ, ਉੱਥੇ SDO ਲੱਗੀ ਹੋਈ ਸੀ। ਠੀਕ ਹੈ ਜੀ। ਅਤੇ ਥੋੜ੍ਹੇ ਦਿਨਾਂ ਬਾਅਦ ਹੀ ਮੈਰਿਜ ਦੇ, ਸਾਡੇ 2 ਮਹੀਨੇ ਬਾਅਦ, ਜਾਣੀ 13 ਅਕਤੂਬਰ 1987 ਨੂੰ, ਹਾਂਜੀ, ਸਾਡੇ ਘਰੇ ਜਦੋਂ ਰੇਡ ਹੋਇਆ, ਹਾਂਜੀ, ਤੇ ਮੈਨੂੰ ਉਦੋਂ ਪਤਾ ਲੱਗਿਆ ਕਿ ਡਾਕਟਰ ਸਾਹਿਬ ਜਿਹੜੇ ਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੈਂਬਰ ਸੀ, ਤੇ ਭਾਈ ਦਲਜੀਤ ਸਿੰਘ ਬਿੱਟੂ ਦੇ ਬੜੇ ਕਰੀਬ ਸਨ। ਹਾਂਜੀ। ਸੋ ਡਾਕਟਰ ਵਿਰਕ ਸਾਹਿਬ ਜਨ ਉਹ ਐਗਰੀਕਲਚਰ ਯੂਨੀਵਰਸਿਟੀ, ਜਿਸ ਨੂੰ ਆਪਣੇ ਲੁਧਿਆਣਾ 'ਚ ਕਹਿੰਦੇ ਖੇਤੀਬਾੜੀ ਵਾਲੀ ਯੂਨੀਵਰਸਿਟੀ ਪੇਂਡੂ ਬੋਲੀ ਵਿੱਚ, ਉੱਥੋਂ ਪੜ੍ਹ ਕੇ ਡਾਕਟਰ ਦੀ ਉਪਾਧੀ ਲੈ ਕੇ ਨਵਾਂਸ਼ਹਿਰ ਦੇ ਇੱਕ ਹੋਸਪਿਟਲ ਦੇ ਵਿੱਚ ਆਪਣੀ ਨੌਕਰੀ ਕਰ ਰਹੇ ਸਨ ਅਤੇ ਵੈਟਰਨਰੀ ਡਾਕਟਰ ਸਨ, ਕਿਉਂਕਿ ਪਿੰਡਾਂ ਦੇ ਵਿੱਚ ਖਾਸ ਕਰ ਉਹਨਾਂ ਦਾ ਕਿਸਾਨਾਂ ਦੇ ਨਾਲ ਹੀ ਰਾਬਤਾ ਹੋਏਗਾ। ਅਤੇ ਭੈਣ ਜੀ ਉਹਨਾਂ ਦੀ ਇਹ ਵੀ ਉਸ ਵੇਲੇ ਸੈਂਟਰ ਗੌਰਮੈਂਟ ਦੀ ਨੌਕਰੀ ਕਰਦੇ ਸਨ ਲੁਧਿਆਣੇ ਵਿੱਚ, ਅਫਸਰ ਵਾਲੀ ਪੋਸਟ ਸੀ, SDO ਸੀ ਤੁਸੀਂ, SDO ਸਨ। ਅਤੇ ਸ਼ਾਦੀ ਤੋਂ ਬਾਅਦ ਇਹਨਾਂ ਨੂੰ ਜਿਸ ਤਰ੍ਹਾਂ ਇਹ ਦੱਸਦੇ ਨੇ, ਪਤਾ ਲੱਗਾ ਵੀ ਉਹ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਰਗਰ ਮੈਂਬਰ ਸਨ। ਮੈਨੂੰ ਮੈਂਬਰ ਤਾਂ ਕਿਸੇ ਵੀ ਪਾਰਟੀ ਦਾ ਹੋ ਸਕਦਾ, ਠੀਕ ਹੈ ਨਾ, ਹਾਂਜੀ। ਉਹਨਾਂ ਨੂੰ ਇਹ ਪੁਲਿਸ ਨੇ ਰੇਡ ਕਿਉਂ ਕੀਤਾ? ਕਿਉਂਕਿ ਉਸ ਟਾਈਮ ਇਹ ਇੱਕ ਗਰਮ ਧੜਾ ਸੀ, ਆਪਾਂ ਨੂੰ ਸਭ ਨੂੰ ਪਤਾ। ਠੀਕ ਹੈ ਜੀ। ਅਤੇ ਦੂਸਰੀ ਗੱਲ ਹੈ ਕਿ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਜਦੋਂ 84 ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਕੀਰਤਨ ਦਰਬਾਰ ਕਰਾਇਆ ਸੀ, ਉੱਥੋਂ ਦੇ ਸਾਰੇ ਸਟੂਡੈਂਟਸ ਨੇ ਮਿਲ ਕੇ ਲੁਧਿਆਣੇ ਦੇ ਵਿੱਚ, ਹਾਂਜੀ, ਠੀਕ ਹੈ ਜੀ। ਤੇ ਉਹ ਆਰਗੇਨਾਈਜ਼ ਕਰਨ ਦੇ ਵਿੱਚ ਜਿਹੜੇ ਮੇਨ ਹੈੱਡ ਸੀਗੇ ਇਹ ਡਾਕਟਰ ਸਾਹਿਬ ਸੀਗੇ। ਠੀਕ ਹੈ ਜੀ।
ਤੇ ਸੈਕੰਡਲੀ ਇਹਨਾਂ ਦਾ ਸਾਰਿਆਂ ਦੇ ਗਰੁੱਪ ਭਾਈ ਦਲਜੀਤ ਸਿੰਘ ਹੋਣੀ ਮੋਸਟਲੀ ਜਿੰਨੇ ਇਸ ਬੈਚ ਮੇਟ ਸੀਗੇ ਹਾਂਜੀ ਸਾਰੇ ਮੂਵਮੈਂਟ ਨਾਲ ਸੀ, ਤੇ ਇਹਨਾਂ ਦੇ ਵਿੱਚ ਜਿਹੜੇ ਕੁਝ ਸੀਗੇ ਉਹ ਆਲਰੇਡੀ ਅੰਡਰਗਰਾਊਂਡ ਹੋ ਚੁੱਕੇ ਸੀ, ਜਿਨ੍ਹਾਂ 'ਚੋਂ ਭਾਈ ਦਲਜੀਤ ਸਿੰਘ ਜੀ, ਡਾਕਟਰ ਸੇਖੋਂ, ਪ੍ਰੀਤਮ ਸੇਖੋਂ, ਸਿੰਘ ਹਾਂਜੀ ਪ੍ਰੀਤਮ ਸੇਖੋਂ ਸਿੰਘ ਵੀਰ ਜੀ, ਸੇਖੋਂ, ਹਾਂਜੀ ਹਾਂਜੀ, ਇਹ ਸਾਰੇ ਪਹਿਲਾਂ ਹੀ ਉਹਨਾਂ ਤੋਂ ਅੰਡਰਗਰਾਊਂਡ ਸੀਗੇ। ਡਲਵਾ ਸਰ, ਤੁਸੀਂ ਕਿਉਂਕਿ ਕਾਫੀ ਇਸ ਬਾਰੇ ਜਾਣਦੇ ਹੋ, ਤੁਸੀਂ ਥੋੜ੍ਹੀ ਜਾਣਕਾਰੀ ਜ਼ਰੂਰ ਵਿਸਥਾਰ ਦੇ ਨਾਲ ਸੰਗਤਾਂ ਨੂੰ ਦਿਓ, ਕਿਉਂਕਿ ਪੰਜੇ ਹੁਣੀ ਸ਼ੇਖੋਂ ਉਹਨਾਂ ਦੀ ਵੀ ਗੱਲ ਕੀਤੀ ਹੈ, ਡਾਕਟਰ ਵਿਰਕ ਸਾਹਿਬ ਦੀ ਵੀ ਗੱਲ ਹੈ, ਇਹਨਾਂ ਦੀ ਸ਼ਹਾਦਤ ਵਾਸਤੇ ਤੁਸੀਂ ਥੋੜ੍ਹਾ ਜਿਹਾ ਆਪਣਾ ਦੇ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਾ ਸਾਹਿਬ ਸ਼ਹਾਦਤ ਵਾਸਤੇ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਇਹੋ ਜਿਹਾ ਪਰਿਵਾਰ ਆ ਨਾ, ਕਿਉਂਕਿ ਆਮ ਧਾਰਨਾ ਆਪਾਂ ਸੁਣਦੇ ਹਾਂ ਕਈਆਂ ਤੋਂ ਵੀ ਸਿੱਖ ਸੰਘਰਸ਼ ਚੱਲਿਆ, ਉਹਦੇ ਵਿੱਚ ਕਈ ਪਰਿਵਾਰ ਸੀਗੇ ਜਿਹੜੇ ਲੱਖਾਂ ਵਾਲੇ ਪਰਿਵਾਰ, ਲੱਖਾਂ ਤੋਂ ਕੱਖਾਂ ਦੇ ਹੋ ਗਏ, ਤੇ ਕਈਆਂ ਨੇ ਇਹਦਾ ਨਜਾਇਜ਼ ਫਾਇਦਾ ਲਿਆ, ਉਹ ਕੱਖਾਂ ਵਾਲੇ ਲੱਖਾਂ ਦੇ ਹੋ ਗਏ। ਅੱਜ ਜੇ ਆਪਾਂ ਇਸ ਪਰਿਵਾਰ ਦੀ ਗੱਲ ਕਰੀਏ ਨਾ, ਇਹ ਉਹਨਾਂ ਪਰਿਵਾਰਾਂ 'ਚ ਮੁੱਢਲੀ ਕਤਾਰ ਦੇ ਵਿੱਚ ਸ਼ਾਮਿਲ ਆ ਜਿਹੜਾ ਪਰਿਵਾਰ ਲੱਖਾਂ ਦਾ ਵਿੱਚ ਸੀਗਾ, ਤੇ ਹੁਣ ਇਸ ਵੇਲੇ ਬਾਅਦ ਵਿੱਚ ਕੱਖਾਂ ਪਰ ਇਹਨਾਂ ਨੂੰ ਰੋਲਣਾ ਪਿਆ, ਕਿਉਂਕਿ ਆਪਾਂ ਆਪ ਜਾਣਦਾ ਕਿ SDO ਦੀ ਪੋਸਟ ਕਿੰਨੀ ਬਿਲਕੁਲ ਵੱਡੀ ਪੋਸਟ ਹੁੰਦੀ ਆ, ਸੈਂਟਰ ਗਵਰਨਮੈਂਟ ਦੀ ਪੋਸਟ ਉਹਨਾਂ ਦੀ ਜੀ, ਪੋਸਟ ਆ, ਔਰ ਦੂਸਰੇ ਪਾਸੇ ਉਹ ਸਰਕਾਰੀ ਜੌਬ ਸੀਗੀ, ਹਾਂਜੀ, ਔਰ ਸਾਰਾ ਕੁਝ ਜਾਂਦਾ ਰਿਹਾ, ਸਾਰਾ ਭਵਿੱਖ ਇਹਨਾਂ ਦਾ ਤਬਾਹ ਹੋਇਆ ਸੰਘਰਸ਼ ਦੀ ਖਾਤਰ। ਔਰ ਪਰ ਡਾਕਟਰ ਗੁਰਪ੍ਰੀਤ ਸਿੰਘ ਸਿੱਖ ਵਿਰਕ ਜਿਹੜੇ ਸੀਗੇ, ਇਹ ਡਾਕਟਰ ਪ੍ਰੀਤਮ ਸਿੰਘ ਸੇਖੋਂ, ਭਾਈ ਹਾਂਜੀ ਦਲਜੀਤ ਸਿੰਘ ਬਿੱਟੂ ਅਤੇ ਹੋਰ ਇਹਨਾਂ ਦੇ ਅਨੇਕਾਂ ਸਾਥੀ ਇਸ ਹਾਂਜੀ ਮੂਵਮੈਂਟ ਦੇ ਵਿੱਚ ਇਕੱਠੇ ਹੀ ਕੰਮ ਕਰਦੇ ਹੁੰਦੇ ਸੀ, ਭਾਈ ਹਰਜਿੰਦਰ ਸਿੰਘ ਜਿੰਦਾ ਸ਼ਹੀਦ ਜਿਹੜੇ ਹੋਏ ਆਪਣੇ, ਹਾਂਜੀ ਭਾਈ ਮਥੁਰਾ ਸਿੰਘ ਜੀ ਠੀਕ ਹੈ ਜੀ, ਜਿਨ੍ਹਾਂ ਦਾ ਅਸਲੀ ਨਾਮ ਭਾਈ ਹਰਵਿੰਦਰ ਸਿੰਘ ਸੀਗੇ, ਅਤੇ ਹੋਰ ਅਨੇਕਾਂ ਸਿੰਘ ਸੀਗੇ ਇਹੋ ਜਿਹੇ, ਹਾਂਜੀ ਇਹਨਾਂ ਦਾ ਇੱਕ ਜਿੱਦਾਂ ਜਿਹੜੇ MBBS ਸੀ, ਕੋਈ ਕੋਈ ਹਾਂਜੀ BSc ਸੀਗਾ, ਇਹਨਾਂ ਦਾ ਇੱਕ ਸਾਰਿਆਂ ਦਾ ਗਰੁੱਪ ਪੜ੍ਹੇ ਸੀਗਾ। ਲਿਖੇ ਜਿਹੜੇ ਆਪਣਾ ਸਿੱਖ ਕੌਮ ਦੇ ਜਿਹੜੇ ਨੌਜਵਾਨ ਉਦੋਂ ਹਾਂ ਪੜ੍ਹੇ ਲਿਖੇ ਸੀਗੇ, ਹਾਂਜੀ ਇਹ ਜਿਹੜਾ ਜਦੋਂ ਐਗਰੀਕਲਚਰ ਯੂਨੀਵਰਸਿਟੀ ਤੋਂ ਬਹੁਤ ਸਾਰੇ ਇਸ ਤਰ੍ਹਾਂ ਸਿੱਖ ਹਾਂਜੀ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਹਾਂਜੀ, ਜੀ, ਕਿਉਂਕਿ ਐਗਰੀਕਲਚਰ ਯੂਨੀਵਰਸਿਟੀ ਤੇ ਦੂਸਰੇ ਪਾਸੇ GN ਕਾਲਜ ਆ ਜਿਹੜਾ, ਇਹ ਹਾਂਜੀ ਉਸ ਵੇਲੇ ਗੜ ਸੀਗੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਠੀਕ ਔਰ ਜੀ, ਇਹਨਾਂ ਵਿੱਚੋਂ ਬਹੁਤ ਸਾਰੇ ਨੌਜਵਾਨ ਮੂਵਮੈਂਟ ਦੇ ਵਿੱਚ ਆਏ ਆ, ਔਰ ਜਿਹੜੇ ਇਹ ਗਰੁੱਪ ਸੀਗਾ ਨਾ, ਸਾਰਾ ਪੜ੍ਹਿਆ ਲਿਖਿਆ ਵਾਲਾ ਗਰੁੱਪ, ਹਾਂਜੀ, ਇਹਨਾਂ ਨੇ ਉਹ ਧਾਰਨਾ ਨੂੰ ਰੱਦ ਕਰਦੇ ਆ, ਇਹ ਜਿਹੜੇ ਕਹਿੰਦੇ ਸੀ ਇਹ ਮੂਵਮੈਂਟ ਦਾ ਅਨਪੜ੍ਹਾਂ ਦਾ ਕੰਮ ਆ, ਅਨਪੜ੍ਹਾਂ ਦਾ ਕੰਮ, ਇਹ ਉਸ ਧਾਰਨਾ ਨੂੰ ਵੀ ਰੱਦ ਕਰਦੇ ਆ ਵੀ ਜਿਹੜੇ ਕਹਿੰਦੇ ਸੀਗੇ ਇਹ ਬੇਰੁਜ਼ਗਾਰੀ ਜਿਹੜੇ ਬੰਦੇ ਆ ਨਾ, ਹਾਂਜੀ ਬੇਰੁਜ਼ਗਾਰ ਆ, ਉਹਨਾਂ ਨੇ ਹਥਿਆਰ ਚੱਕ ਲਿਆ ਤੇ ਸੰਘਰਸ਼ ਲੜਿਆ, ਠੀਕ ਹੈ, ਇਹ ਸਾਬਤ ਕਰਦੇ ਆ ਕਿ ਨਾ ਇਹਨਾਂ ਨੂੰ ਕੋਈ ਆਰਥਿਕ ਇਹਨਾਂ ਦਾ ਕੋਈ ਪੱਖ ਕਮਜ਼ੋਰ ਸੀਗਾ, ਠੀਕ ਜੀ, ਨਾ ਹੀ ਇਹਨਾਂ ਦਾ ਜਿਹੜਾ ਆਪਣੇ ਇੰਟੈਲੀਜੈਂਟ ਵੀ ਪੂਰੇ ਸੀਗੇ, ਇਹਨਾਂ ਦਾ ਭਵਿੱਖ ਵੀ ਐਨ ਸੁਨਹਿਰੀ ਸੀਗਾ, ਪਰ ਇਹਨਾਂ ਨੇ ਧਰਮ ਦੇ ਮਾਰਗ 'ਤੇ ਚੱਲਣ ਦਾ ਰਸਤਾ ਚੁਣਿਆ ਔਰ ਕੌਮ ਨੂੰ ਆਜ਼ਾਦ ਕਰਾਉਣ ਵਾਸਤੇ ਇਹਨਾਂ ਨੇ ਸੰਘਰਸ਼ ਲੜਿਆ ਔਰ ਸ਼ਹੀਦੀਆਂ ਪਾਈਆਂ। ਠੀਕ ਹੈ ਭੈਣ ਜੀ, ਤੁਸੀਂ ਜਦੋਂ ਤੁਹਾਡੀ ਸ਼ਾਦੀ ਹੋਈ ਡਾਕਟਰ ਸਾਹਿਬ ਨਾਲ, ਤੁਹਾਡੀ ਯੋਗਤਾ ਕੀ ਸੀ? ਤੁਸੀਂ ਕਿਉਂਕਿ ਵੈਸੇ ਤਾਂ ਤੁਸੀਂ ਦੱਸਿਆ ਵੀ SDO ਸੀ, ਸੈਂਟਰ ਗਵਰਨਮੈਂਟ ਦੇ ਮਹਿਕਮੇ 'ਚ ਕੰਮ ਕਰਦੇ ਸੀ ਟੈਲੀਫੋਨ, ਤੁਹਾਡੀ ਵਿੱਦਿਅਕ ਯੋਗਤਾ ਉਸ ਵੇਲੇ ਕੀ ਸੀ ਜੀ? ਉਸ ਟਾਈਮ 'ਚ ਮੈਂ ਸਿਰਫ MA ਇੰਗਲਿਸ਼ ਕੀਤੀ ਹੋਈ ਸੀਗੀ, MA ਇੰਗਲਿਸ਼ ਦੀ ਕੀਤੀ ਹੋਈ ਸੀ ਹਾਂਜੀ, ਤੁਸੀਂ? ਲੁਧਿਆਣਾ ਗਵਰਨਮੈਂਟ ਕਾਲਜ ਫੋਰ ਬੋਇਜ਼ ਤੋਂ, ਠੀਕ ਹੈ ਜੀ, ਕਿਉਂਕਿ ਗਰਲਸ ਕਾਲਜ ਦੇ ਵਿੱਚ MA ਨਹੀਂ ਸੁਣਦੀ ਲੜਕੀਆਂ, ਇੰਗਲਿਸ਼ ਵੱਲ ਤਾਂ ਕੋਈ ਹਾਂਜੀ ਉਹ ਜਾਂਦੀ ਨਹੀਂ ਸੀ, ਕੋਐਜੂਕੇਸ਼ਨ ਪੋਸਟ ਗ੍ਰੈਜੂਏਸ਼ਨ ਚੱਲਦੀ ਕਾਲਜਾਂ 'ਚ, ਹਾਂਜੀ ਹਾਂਜੀ ਹਾਂਜੀ, ਤੇ ਉਸ ਟਾਈਮ ਇੰਗਲਿਸ਼ ਦੀਆਂ ਬੁੱਕਸ ਵੀ ਨਹੀਂ ਸੀ ਮਿਲਦੀਆਂ, ਤੇ ਇੱਕ ਆਪਣੇ ਆਮ ਜਿਵੇਂ ਧਾਰਨਾ ਸੀ ਕਿ ਇੰਗਲਿਸ਼ ਇਜ਼ ਅ ਫੋਰਨ ਲੈਂਗੁਏਜ, ਹਾਂਜੀ, ਇਟ ਵਾਸ ਟੂ ਟਫ, ਹਾਂਜੀ, ਬੁੱਕਸ ਨਹੀਂ ਸੀ ਅਵੇਲੇਬਲ ਹੁੰਦੀਆਂ, ਤੇ ਉਹਦੇ ਲਈ ਕਾਫੀ ਜੱਦੋਜਹਿਦ ਕਰਨੀ ਪੈਂਦੀ ਸੀ ਤੁਹਾਨੂੰ, ਤੇ ਇਹ ਬੋਇਜ਼ ਕਾਲਜ 'ਚ ਜਾਣਾ ਸੀ, ਤੇ ਉਸ ਬੋਇਜ਼ ਕਾਲਜ 'ਤੇ ਯੂ ਕਾਂਟ ਬਿਲੀਵ ਕਿ ਵੀ ਵਰ ਹਾਲਡੀ 5 of 6 ਗਰਲਸ ਇਨ ਦਾ, ਠੀਕ ਹੈ, ਮਤਲਬ ਜਿਹੜਾ ਪੂਰਾ ਕਾਲਜ ਸੀ ਬਾਕੀ ਸਾਰੇ ਬੋਇਜ਼ ਬੋਇਜ਼ ਸੀ, ਸੀ, ਠੀਕ ਹੈ ਜੀ, ਹਾਂਜੀ, ਕਿਉਂਕਿ ਆਮ ਆਪਾਂ ਦੇਖਦੇ ਹਾਂ ਵੀ ਆਪਣੇ ਖਾਸ ਕਰ ਪਿੰਡਾਂ ਦੀਆਂ ਵੀ ਕਹਿ ਲਓ ਜਾਂ ਸਿੱਖਾਂ ਦੀਆਂ ਜੋ ਲੜਕੀਆਂ ਆ, ਉਹ ਜੋ ਪੋਸਟ ਗ੍ਰੈਜੂਏਸ਼ਨ ਚਾਹੇ ਹਿਸਟਰੀ ਕਰ ਲਈ ਚਾਹੇ ਪੰਜਾਬੀ ਕਰ ਲਏ, ਤੁਹਾਡੇ ਮਨ 'ਚ ਇੰਗਲਿਸ਼ ਬਾਰੇ ਕਿਉਂ ਸ਼ੌਂਕ ਵੀ ਮੈਂ ਇੰਗਲਿਸ਼ ਦੀ ਜਿਹੜੀ ਆ MA ਪੋਸਟ ਗ੍ਰੈਜੂਏਸ਼ਨ ਕਰਨੀ ਹੈ? ਜਦੋਂ ਮੈਂ 10th 'ਚ ਪੜ੍ਹਦੀ ਸੀ ਜੀ, ਮੈਂ ਖਾਲਸਾ ਸਕੂਲ ਦੇ ਵਿੱਚ ਦੀ ਸਟੂਡੈਂਟ ਰਹੀ ਹਾਂ, ਹਾਂਜੀ, ਅਤੇ ਉੱਥੋਂ ਦੇ ਜਿਹੜੇ ਹੈੱਡ ਮਾਸਟਰ ਸਾਹਿਬ ਸੀਗੇ ਸਾਡੇ, ਸਰਦਾਰ ਸ਼ੇਰ ਸਿੰਘ ਜੀ ਸੀਗੇ, ਠੀਕ ਜੀ, ਅਤੇ ਉਹ ਜਦੋਂ ਇੰਗਲਿਸ਼ ਕਰਾਉਂਦੇ ਹੁੰਦੇ ਸੀ ਤਾਂ ਉਸ ਤੋਂ ਬਾਅਦ ਕੋਈ ਟੈਸਟ ਹੋਣਾ ਅਤੇ ਮੈਂ ਟੌਪ ਕਰਦੀ ਹੁੰਦੀ ਸੀ, ਮੇਰੀ ਰਾਈਟਿੰਗ ਉਹਨਾਂ ਨੂੰ ਵਧੀਆ ਸੀ, ਅਤੇ ਉਹ ਹਰ ਵਾਰੀ ਕਹਿੰਦੇ ਸੀ ਵੀ ਮੈਨੂੰ ਮਾਣ ਹੈ ਕਿ ਮੇਰੇ ਸਕੂਲ ਦੀ ਇੱਕੋ ਲੜਕੀ ਜਿਹੜੀ MA ਇੰਗਲਿਸ਼ ਕਰ ਸਕਦੀ ਹੈ ਉਹ ਪਰਮਿੰਦਰ ਤੂੰ ਹੈ, ਠੀਕ ਹੈ ਜੀ, ਤੇ ਉਹ ਉਹਨਾਂ ਦਾ ਇਨਕਰੇਜ ਕੀਤਾ ਹੋਇਆ, ਤੇ ਮੈਨੂੰ ਇਹ ਲੱਗਦਾ ਸੀ ਕਿ ਮੇਰੇ ਜਿਹੜੇ ਹੈੱਡ ਮਾਸਟਰ ਨੇ ਉਹ ਮੈਨੂੰ ਇਹ ਵਰਡ ਕਹਿੰਦੇ ਨੇ ਤੇ ਮੈਨੂੰ ਇਹ ਕੰਮ ਕਰਨਾ ਚਾਹੀਦਾ, ਤੇ ਉਸ ਕਰਕੇ ਮੇਰਾ ਇੰਟਰਸਟ ਵੱਧ ਗਿਆ ਇੰਗਲਿਸ਼ ਵੱਲ, ਠੀਕ ਜੀ, ਤੇ ਉਸ ਤੋਂ ਪਹਿਲਾਂ ਮੈਂ ਜਿਹੜੀ ਗ੍ਰੈਜੂਏਸ਼ਨ ਕੀਤੀ ਸੀ ਉਹਦੇ ਵਿੱਚ ਵੀ ਮੇਰਾ ਜਿਹੜਾ ਇੰਗਲਿਸ਼ ਸੀ ਆਨਰਸ ਲਈ ਹੋਈ ਸੀਗੀ, ਠੀਕ ਹੈ ਜੀ, ਦੈਨ ਫਿਰ ਸਾਰਾ, ਕਿਉਂਕਿ ਇੰਗਲਿਸ਼ ਇਹਦਾ ਮਤਲਬ ਤੁਹਾਡਾ ਬਹੁਤ ਗੁੱਡ ਫੇਵਰੇਟ ਸਬਜੈਕਟ ਸੀਗਾ, ਸਬਜੈਕਟ ਸੀ, ਉਸ ਤੋਂ ਬਾਅਦ ਕਿਉਂਕਿ ਤੁਹਾਡੀ ਵਿੱਦਿਅਕ ਯੋਗਤਾ ਹੋਈ ਹੈ, ਤੁਸੀਂ ਵੇਲੇ ਉਸ ਵੇਲੇ ਆਫੀਸਰ ਦੇ ਰੈਂਕ ਤੇ ਕੰਮ ਕਰਦੇ ਸੀਗੇ, ਇਹਦਾ ਮਤਲਬ ਡਾਕਟਰ ਸਾਹਿਬ ਵੀ ਵਧੀਆ ਨੌਕਰੀ ਕਰਦੇ ਸੀਗੇ, ਤੇ ਤੁਸੀਂ ਵੈਲ
ਜਿਹਨੂੰ ਆਪਾਂ ਕਹਿੰਦੇ ਹੈਗੇ ਆ ਵੀ ਆਪਾਂ ਨੂੰ ਉਸ ਦੱਸਦਾ ਵੀ ਇਹ ਜਿਹੜਾ ਪੜ੍ਹਿਆ ਜੀ ਲਿਖਿਆ ਜਿਹੜਾ ਸਾਨੂੰ ਗਾਂ ਅਗਵਾਈ ਕਰੇਗਾ ਹਾਂਜੀ ਕੌਮ ਦੇ ਯੂਥ ਵਾਸਤੇ, ਉਹ ਹਾਂਜੀ ਕਪਲ ਸੀ ਤੁਸੀਂ, ਠੀਕ ਨੇ? ਜੀ ਤੇ ਡਾਕਟਰ ਸਾਹਿਬ ਨੂੰ ਜਿਹੜਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਤੁਹਾਡਾ 1987 ਵਿੱਚ ਤੁਹਾਡੀ ਮੈਰਿਜ ਹੋ ਗਈ, ਹਾਂਜੀ, ਹਾਂਜੀ, ਉਸ ਤੋਂ ਬਾਅਦ 19 ਕੁਝ ਮਹੀਨਿਆਂ ਬਾਅਦ ਹੀ ਤੁਸੀਂ ਕਿਹਾ ਕੁਝ 2 ਮਹੀਨਿਆਂ ਬਾਅਦ 2 ਮਹੀਨੇ ਬਾਅਦ ਹੀ, ਹਾਂਜੀ ਰੇਡ ਪਿਆ ਘਰ ਤੁਹਾਡੇ, ਹਾਂਜੀ, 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 ਤੇ ਉਦੋਂ ਫਿਰ ਡਾਕਟਰ ਸਾਹਿਬ ਪਕੜੇ ਗਏ ਜਾਂ ਕਿਸ ਤਰ੍ਹਾਂ? ਨਹੀਂ ਉਹ ਜਦੋਂ ਰੇਡ ਪਿਆ ਉਹ ਘਰ ਨਹੀਂ ਸੀਗੇ, ਠੀਕ ਹੈ ਜੀ, ਉਹ ਬਾਹਰ ਹੀ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਹੀ ਨੈਵਰ ਕੇਮ ਟੂ ਹੋਮ, ਅੱਛਾ ਜੀ, ਮਤਲਬ ਅੰਡਰਗਰਾਉਂਡ ਹੋ ਗਏ ਸੀਗੇ। ਤੇ ਉਦੋਂ ਜਦੋਂ ਰੇਡ ਪਿਆ ਸਾਰੀ ਫੈਮਿਲੀ ਇਕੱਠੀ ਰਹਿੰਦੇ ਸੀ, ਉਹਨਾਂ ਦੇ ਮਾਤਾ ਪਿਤਾ ਜਾਂ ਕਿਸ ਤਰ੍ਹਾਂ ਭਾਈ ਜਾਂ ਹਾਂਜੀ ਪਰਿਵਾਰ? ਉਹਨਾਂ ਦਾ ਇੱਕੋ ਹੀ ਬ੍ਰਦਰ ਸੀ, ਹਾਂਜੀ, ਉਹਨਾਂ ਦੇ ਫਾਦਰ ਸੀ ਮੰਮੀ ਸੀਗੇ, ਠੀਕ ਹੈ ਤੇ ਜੀ, ਮੈਂ ਬਾਈ ਚਾਂਸ ਹੀ ਆਪਣੇ ਪੇਰੈਂਟਸ ਵੱਲ ਆਈ ਹੋਈ ਸੀ, ਅੱਛਾ ਜੀ, ਤੁਸੀਂ ਆਪਣੇ ਪੇਰੈਂਟਸ ਵੱਲ ਕਿਉਂਕਿ ਗਏ ਸੀ? ਮੇਰੇ ਇਨ-ਲਾਅਸ ਤਾਂ ਮੇਰੇ ਪੇਰੈਂਟਸ ਦੇ ਘਰ ਦਾ ਰਸਤਾ ਜੇ ਆਪਾਂ ਬਾਈਕ ਤੇ ਜਾਂਦੇ ਸੀ 10-15 ਮਿੰਟ ਦਾ ਹੀ ਸੀ, ਲੱਗ ਗਈ ਸੀ ਮਤਲਬ, ਠੀਕ ਹਾਂਜੀ ਠੀਕ ਹਾਂਜੀ ਹੈ ਜੀ। ਤੇ ਜਦੋਂ ਰੇਡ ਪਿਆ ਉਸ ਤੋਂ ਬਾਅਦ ਉਹ ਤਾਂ ਨਹੀਂ ਐਫਆਰ ਹੋਏ ਪੁਲਿਸ ਤੇ, ਤੇ ਉਨੀ ਤੁਹਾਡੇ ਤੋਂ ਵੀ ਕੋਈ ਪੁੱਛਗਿੱਛ ਕੀਤੀ ਜਾਂ ਨਹੀਂ ਬਾਅਦ ਵਿੱਚ? ਹਾਂਜੀ ਉਧਰੋਂ ਮੇਰੇ ਸਹੁਰਾ ਸਾਹਿਬ ਨੂੰ ਲੈ ਗਏ ਸੀਗੇ, ਅੱਛਾ ਜੀ, ਤੇ ਉਹਨਾਂ ਨੂੰ ਪੂਰੀ ਰਾਤ ਟੌਰਚਰ ਕਰਦੇ ਰਹੇ, ਉਹਨਾਂ ਨੇ ਦੱਸਿਆ ਨਹੀਂ ਨਾ ਮੇਰੇ ਬਾਰੇ ਵੀ ਅਸੀਂ ਕਿੱਥੇ ਹਾਂ, ਠੀਕ ਹੈ ਜੀ, ਤੇ ਦੂਸਰੇ ਦਿਨ ਉਹਨਾਂ ਨੂੰ ਐਨੀ ਹੋ ਵੀ ਕਿਸੇ ਤਰ੍ਹਾਂ ਪਤਾ ਲੱਗ ਗਿਆ ਮੇਰੇ ਪੇਰੈਂਟਸ ਦਾ ਘਰ ਹੈ ਨਾ, ਹਾਂਜੀ, ਉਹ ਇੱਧਰ ਆਏ, ਇੱਧਰੋਂ ਫਿਰ ਮੇਰੇ ਮਦਰ ਫਾਦਰ ਤੇ ਮੇਰੇ ਬ੍ਰਦਰ ਨੂੰ ਲੈ ਗਏ ਸੀਗੇ ਚੱਕ ਕੇ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਤਾਂ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਵੀ ਦੱਸਿਆ ਹੈਗਾ ਕਿਉਂਕਿ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੈਂਬਰ ਸੀ, ਪਰ ਤੁਸੀਂ ਤਾਂ ਉਸ ਵੇਲੇ ਮੈਂਬਰ ਨਹੀਂ ਕਿਉਂਕਿ ਸੈਂਟਰ ਗੌਰਮੈਂਟ ਦੀ ਨੌਕਰੀ ਕਰਦੇ ਸੀ, ਤਾਂ ਪੁਲਿਸ ਤੁਹਾਨੂੰ ਕਿਉਂ ਪੁੱਛਗਿੱਛ ਕਰਦੀ ਸੀ? ਉਹ ਇਹ ਕਹਿੰਦੇ ਸੀ ਕਿ ਦੇ ਆਰ ਨਿਊਲੀ ਵੈਡਡ ਕਪਲ, ਹਾਂਜੀ, ਹੈ ਨਾ, ਤੇ ਇਹਨਾਂ ਦੀ ਮੈਰਿਜ ਹੋਈ ਹੈ, ਉਹ ਆਪਣੀ ਵਾਈਫ ਨੂੰ ਮਿਲਣ ਜ਼ਰੂਰ ਆਏਗਾ, ਠੀਕ ਹੈ ਜੀ, ਉਹਨਾਂ ਦਾ ਇਹ ਲੌਜਿਕ ਵੀ ਹੁੰਦਾ ਸੀਗਾ, ਹਾਂ ਵੀ ਤੁਹਾਨੂੰ ਮਿਲਣ ਆਉਂਦੇ ਹੋਣਗੇ, ਮਿਲਣ ਆਉਂਦੇ ਸੀ, ਫਿਰ ਉਹ ਮੈਨੂੰ ਪੁੱਛਦੇ ਸੀ ਵੀ ਤੇਰੇ ਨਾਲ ਧੋਖਾ ਹੋਇਆ, ਕਈ ਆਫੀਸਰਸ ਜਦੋਂ ਆ ਕੇ ਮੇਰੇ ਤੋਂ ਪੁੱਛਗਿੱਛ ਕਰਦੇ ਸੀ, ਉਹਨੂੰ ਕਹਿਣਾ ਤੇਰੇ ਨਾਲ ਧੋਖਾ ਹੋਇਆ ਤੂੰ ਛੱਡ ਦੇ, ਹਾਂਜੀ, ਤੇ ਮੈਂ ਉਹਨੂੰ ਕਹਿੰਦੀ ਸੀ ਵੀ ਮੇਰੇ ਨਾਲ ਕੋਈ ਧੋਖਾ ਨਹੀਂ ਹੋਇਆ, ਠੀਕ ਹੈ ਜੀ, ਠੀਕ ਹੈ, ਫਿਰ ਪੁੱਛੇ ਤੈਨੂੰ ਦੱਸਿਆ, ਮੈਂ ਕਿਹਾ ਵੀ ਨਹੀਂ, ਤੇ ਉਹ ਇੱਦਾਂ ਦੀਆਂ ਗੱਲਾਂ ਕਰਕੇ, ਤੇ ਜੇ ਤੈਨੂੰ ਦੱਸਿਆ ਨਹੀਂ ਸੀ ਤੇਰੇ ਨਾਲ ਧੋਖਾ ਹੈਗਾ, ਤੇ ਮੈਂ ਕਹਿੰਦੀ ਸੀ ਵੀ ਨਹੀਂ ਵੀ ਉਹ ਸਿੱਖੀ ਦੀ ਰਾਹ 'ਤੇ ਹੈ, ਮੂਵਮੈਂਟ ਦੇ ਰਾਹ 'ਤੇ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਮੇਰੇ ਨਾਲ ਧੋਖਾ ਹੋਇਆ, ਜੇ ਨਹੀਂ ਦੱਸਿਆ ਤਾਂ ਮੈਨੂੰ ਉਸ ਚੀਜ਼ ਦਾ ਵੀ ਕੋਈ ਇਤਰਾਜ਼ ਨਹੀਂ ਸੀ। ਮੇਨ ਜੋ ਮਕਸਦ ਸਿੱਖੀ ਦਾ, ਜਿਸ ਤਰ੍ਹਾਂ ਸਤਸੰਗ ਜੀ ਦੱਸਿਆ ਹੈ ਭੈਣ ਜੀ ਹੁਣਾਂ ਨੇ, ਵੀ ਆਪ ਵੀ ਪੜ੍ਹੇ ਲਿਖੇ, ਇਹਨਾਂ ਦੇ ਘਰ ਵਾਲੇ ਵੀ ਡਾਕਟਰ ਬਿਰਖ ਹੋਣੀ ਵੀ ਪੜ੍ਹੇ ਲਿਖੇ, ਇੱਕ ਤਰ੍ਹਾਂ ਦਾ ਜੋੜਾ ਸੀਗਾ, ਪਰ ਇਹਨਾਂ ਨੇ ਜਿਸ ਤਰ੍ਹਾਂ ਪੁਲਿਸ ਨੇ ਉਹਨਾਂ ਦੇ ਉੱਤੇ ਰੇਡ ਮਾਰਿਆ, ਪਰ ਇਹਨਾਂ 'ਤੇ ਵੀ ਦਬਾਅ ਪਾਇਆ ਗਿਆ ਵੀ ਤੁਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਛੱਡ ਦਿਓ ਕਿਉਂਕਿ ਤੁਹਾਡੇ ਨਾਲ ਧੋਖਾ ਹੋਇਆ, ਪਰ ਇਹਨਾਂ ਦਾ ਇੰਨਾ ਸਿਰੜ ਹੈ ਕਿ ਇਹਨਾਂ ਨੇ ਇਹ ਦੱਸਿਆ ਵੀ ਕਿਉਂਕਿ ਸਿੱਖੀ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ, ਸਾਰੀ ਕੌਮ ਵਾਸਤੇ ਲੜ ਰਹੇ ਨੇ, ਅਤੇ ਜੇ ਉਹ ਕੌਮ ਵਾਸਤੇ ਲੜ ਰਹੇ ਤਾਂ ਮੈਂ ਉਹਨਾਂ ਨੂੰ ਕਿਸ ਤਰ੍ਹਾਂ ਛੱਡ ਸਕਦੀ ਹਾਂ? ਇਹਨਾਂ ਨੇ ਆਪਣਾ ਵਚਨ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਨਿਭਾਇਆ। ਜਦੋਂ ਭੈਣ ਜੀ ਉਹ ਰੇਡ ਪਿਆ ਘਰੋਂ ਚਲ ਗਏ, ਤੁਸੀਂ ਉਸ ਤੋਂ ਬਾਅਦ ਵੀ ਮਿਲੇ ਉਹਨਾਂ ਨੂੰ, ਰਾਬਤਾ ਹੋਇਆ ਤੁਹਾਡਾ ਕੋਈ? ਜੀ ਹਾਂਜੀ, ਰਾਬਤਾ ਹੁੰਦਾ ਰਿਹਾ ਵਿੱਚ ਵਿੱਚ, ਠੀਕ ਹੈ ਜੀ, ਅਤੇ ਮੇਰੇ ਜਿਹੜੇ ਪੇਰੈਂਟਸ ਨੇ ਉਹ ਵੀ ਸ਼ੁਰੂ ਤੋਂ ਮਤਲਬ ਮੂਵਮੈਂਟ ਵਾਲਿਆਂ ਨੂੰ ਬਹੁਤ ਪਸੰਦ ਕਰਦੇ ਸੀਗੇ। ਸੋ ਖਿਆਲ ਤੁਹਾਡੀ ਵਿਚਾਰਧਾਰਾ ਸੀ, ਤੁਹਾਡੇ ਪੇਰੈਂਟਸ ਸੀ ਤਾਂ ਉਹਨਾਂ ਦੀ ਇੱਕ ਸੀ? ਹਾਂਜੀ ਇੱਕ ਸੀ, ਪਰ ਚਾਹੇ ਸਾਨੂੰ ਵਿਆਹ ਤੱਕ ਜਿਸ ਦਿਨ ਰੇਡ ਹੋਇਆ ਉਦੋਂ ਤੱਕ ਨਹੀਂ ਸੀ ਪਤਾ ਕਿ ਉਹ ਮੂਵਮੈਂਟ 'ਚ ਨੇ, ਠੀਕ ਹੈ ਜੀ, ਪਰ ਸਾਨੂੰ ਚੰਗਾ ਲੱਗਦਾ ਸੀ ਵੀ ਜੇ ਇੱਦਾਂ ਅਸੀਂ ਕੋਈ ਮੂਵਮੈਂਟ ਦਾ ਹੈਗਾ ਜਾਂ ਗੱਲ ਕਰ, ਸਾਡੇ ਘਰ 'ਚ ਆਮ ਗੱਲ ਹੁੰਦੀ ਸੀ ਔਰ ਪੋਜ਼ਿਟਿਵ ਵੇ ਨਾਲ ਇਸ ਮੈਟਰ ਨੂੰ ਲਿਆ ਜਾਂਦਾ ਸੀ। ਠੀਕ, ਆਖਰੀ ਵਾਰੀ ਤੁਸੀਂ ਡਾਕਟਰ ਸਾਹਿਬ ਨੂੰ ਕਦੋਂ ਕੁ ਮਿਲੇ? ਵਿਆਹ ਤੋਂ ਤੁਸੀਂ ਕੀ ਦੱਸਿਆ, ਵਿਆਹ ਤੋਂ 2 ਮਹੀਨੇ ਦਾ ਹੀ ਜਿਹੜਾ ਸੀ, ਆਖਰੀ ਵਾਰੀ ਤੁਸੀਂ ਕਦੋਂ ਮਿਲੇ ਉਹਨਾਂ ਨੂੰ? ਵਿੱਚ ਵਿੱਚ ਮਿਲਦੀ ਰਹੀ ਜੀ, ਫਿਰ ਮੈਂ ਸਾਡਾ ਅਕਤੂਬਰ ਦੇ ਵਿੱਚ ਜਿਸ ਤਰ੍ਹਾਂ ਮੈਰਿਜ ਹੋਈ, ਹਾਂਜੀ ਸੋਰੀ, ਅਗਸਤ ਵਿੱਚ ਮੈਰਿਜ ਮੈਰਿਜ ਹੋਈ, ਅਕਤੂਬਰ 'ਚ ਹੋ ਗਏ ਸੀ ਅੰਡਰਗਰਾਊਂਡ ਹੋ ਗਏ, ਹਾਂਜੀ, ਅਤੇ ਮਹੀਨੇ ਬਾਅਦ ਹੀ ਅਤੇ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਵੀ ਤੂੰ ਸੈਕਿੰਡ ਮੈਰਿਜ ਕਰ ਲੈ, ਵੀ ਮੈਂ ਕਰਨਾ ਵਾ, ਅਤੇ ਜਦੋਂ ਮੈਂ ਡਿਨਾਈ ਕਰਤਾ ਤੇ ਫਿਰ ਮੈਂ ਉਹਨਾਂ ਦੇ ਨਾਲ ਹੀ ਮੈਂ ਵੀ ਅੰਡਰਗਰਾਊਂਡ ਹੋ ਗਈ। ਅੱਛਾ, ਤੁਸੀਂ ਵੀ ਉਹਨਾਂ ਦੇ ਨਾਲ, ਤੁਸੀਂ ਪੰਜਾਬ 'ਚ ਰਹੇ ਜਾਂ ਪੰਜਾਬੋਂ ਬਾਹਰ ਚਲੇ ਗਏ? ਪੰਜਾਬ ਤੋਂ ਬਾਹਰ ਰਹੇ ਨੇ ਔਰ ਸਾਨੂੰ ਪੂਰਾ ਡਿਸਗਾਈਜ਼ 'ਚ ਰਹਿਣਾ ਪਿਆ, ਹਾਂਜੀ, ਤੇ ਉਹ ਜਿਹੜੇ ਹਾਲਾਤ ਤੁਹਾਨੂੰ ਪਤਾ ਹੀ ਹੈ ਵੀ, ਬਿਲਕੁਲ, ਉਹ ਜਿਹੜਾ ਸਫ਼ਰ ਹੈਗਾ ਪੰਜਾਬ ਤੋਂ ਸਾਰਾ ਕੁਝ ਛੱਡ ਕੇ, ਘਰ ਬਾਰ ਨੌਕਰੀ ਆਪਣਾ ਜੋ ਵੀ ਭਵਿੱਖ ਸਾਰਾ ਛੱਡ ਕੇ ਤੁਸੀਂ ਕੌਮ ਦੀ ਖਾਤਰ ਪੰਜਾਬ ਤੋਂ ਬਾਹਰ ਆਏ, ਫਿਰ ਪੰਜਾਬ ਵਿੱਚ ਕਦੋਂ ਮੁੜ ਕੇ ਆਏ ਅਤੇ ਕਿਸ ਤਰ੍ਹਾਂ ਮੁੜ ਕੇ ਆਏ ਤੁਸੀਂ? ਉਸ ਤੋਂ ਬਾਅਦ ਜਿੰਨੀ ਦੇਰ ਜਦੋਂ ਮੈਂ ਨਾਲ ਚਲੀ ਗਈ ਉਹਨਾਂ ਦੇ ਬਾਅਦ, ਅਤੇ ਪੁਲਿਸ ਦਾ ਜਿਹੜਾ ਤਸ਼ੱਦਦ ਸੀਗਾ ਉਹ ਮੇਰੇ ਪੇਰੈਂਟਸ ਵੱਲ ਜ਼ਿਆਦਾ ਵੱਧ ਗਿਆ। ਅੱਛਾ ਜੀ, ਕਿਉਂਕਿ ਉਹਨਾਂ ਨੂੰ ਇਹ ਸ਼ੋਰ ਹੋ ਗਿਆ ਵੀ ਬੇਟੀ ਹੈ ਹੀ ਨਹੀਂ ਹੈ, ਵੀ ਉਹ ਨਾਲ ਆ, ਔਰ ਪੇਰੈਂਟਸ ਨੂੰ ਪਤਾ, ਜਦਕਿ ਰਿਐਲਿਟੀ ਇਹ ਸੀ ਮੇਰੇ ਪੇਰੈਂਟਸ ਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਕਿੱਥੇ, ਨਾ ਮੇਰਿਆਂ ਨੂੰ ਅਤੇ ਨਾ ਉੱਧਰ ਡਾਕਟਰ ਸਾਹਿਬ ਦੇ ਨੂੰ। ਠੀਕ ਹੈ, ਹਾਂਜੀ,
ਰੇਡ ਹੁੰਦੇ ਗਏ ਸੀ ਅਤੇ ਉਹਨਾਂ ਨੂੰ ਇਸ ਕਰਕੇ ਫਾਈਨੈਂਸ਼ਲੀ ਲੋਸ ਵੀ ਕਾਫੀ ਸਹਿਣਾ ਪਿਆ। ਠੀਕ ਜੀ। ਉਸ ਟਾਈਮ ਸਾਡੀ ਜਿਹੜੀ ਫੈਮਿਲੀ ਸੀ, ਮੇਰੇ ਪੇਰੈਂਟਸ ਦੀ ਬੜੀ ਰੋਇਲ ਫੈਮਿਲੀ ਸੀ, ਰਿਚ ਫੈਮਿਲੀ ਸੀ, ਤੁਹਾਨੂੰ ਪਤਾ ਜੱਟਾਂ ਦੀਆਂ ਬਿਲਕੁਲ ਜ਼ਮੀਨਾਂ ਬਿਲਕੁਲ। ਵਗੈਰਾ ਕਰ, ਹੈ ਨਾ। ਹਾਂਜੀ ਹਾਂਜੀ। ਸੈਕਿੰਡਲੀ ਮੇਰੇ ਮਦਰ ਆਪਣੇ ਪੇਰੈਂਟਸ ਦੀ ਇਕੱਲੀ ਇਕੱਲੀ ਡਾਟਰ ਸੀ ਅਤੇ ਉਸ ਨਾਤੇ ਸਾਡੀ ਜ਼ਮੀਨ ਬਹੁਤ ਜ਼ਿਆਦਾ ਸੀ, ਕਾਫੀ ਸੀਗੀ। ਠੀਕ ਹੈ ਜੀ। ਬਟ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਇੰਨਾ ਕੁ ਕਈ ਵਾਰੀ ਪੇਵ ਕਰਨਾ ਪਿਆ ਅਤੇ ਉਹ ਅੱਜ ਜਿਹੜੀ ਸਥਿਤੀ ਹੈ ਕਿ ਵੀ ਅਸੀਂ ਇੱਕ ਘਰ ਜੋਗੇ ਹੀ ਰਹਿ ਗਏ ਸੀ, ਬਾਕੀ ਸਾਰਾ ਕੁਛ ਸੇਲ ਹੋ ਗਿਆ। ਹਾਂਜੀ। ਬ੍ਰਦਰਸ ਨੂੰ ਟੋਰਚਰ ਕਰਦੇ ਸੀ, ਉਹਨਾਂ ਨੂੰ ਇਲੀਗਲ ਵੇਸ ਦੇ ਨਾਲ ਜਿਹੜੀ ਰਹਿੰਦੀ ਖੁੰਦੀ ਪ੍ਰੋਪਰਟੀ ਸੀ ਉਹ ਸੇਲ ਕਰਕੇ ਉਹਨਾਂ ਨੇ ਬਾਹਰ ਕੱਢ ਦਿੱਤਾ। ਠੀਕ ਜੀ। ਉਹਨਾਂ ਨੂੰ ਬਹੁਤ ਜ਼ਿਆਦਾ ਟੋਰਚਰ ਭਾਈ ਕੀਤਾ ਸਾਹਿਬ, ਗਿਆ। ਕਿਹੜੇ ਮਹੀਨੇ 'ਚ ਕਿਹੜੇ ਸੰਨ 'ਚ ਸ਼ਹੀਦ ਹੋਏ? ਫਿਰ ਜੀ ਅਸੀਂ ਜਦੋਂ ਬਾਹਰੋਂ ਜਨਵਰੀ 89 ਦੇ ਵਿੱਚ ਅਸੀਂ ਲੁਧਿਆਣਾ ਆਏ ਸੀਗੇ। ਹਾਂਜੀ। ਅਤੇ ਉੱਥੋਂ ਕੁਝ ਦਿਨਾਂ ਲਈ ਕਹਿ ਕੇ ਉਹ ਕਿਤੇ ਚਲੇ ਗਏ ਸੀਗੇ, ਮੈਂ ਕੁਝ ਦਿਨਾਂ ਬਾਅਦ ਆ ਕੇ ਮਿਲਾਂਗੇ ਤੇ ਆਪਾਂ ਵਾਪਸ ਚਲੇ ਜਾਵਾਂਗੇ। ਠੀਕ ਜੀ। ਉਸ ਟਾਈਮ ਮੈਂ ਪ੍ਰੈਗਨੈਂਟ ਸੀਗੀ। ਠੀਕ ਹੈ ਜੀ। ਤੇ ਉਹ ਮੁੜ ਕੇ ਆਏ ਨਹੀਂ ਗਏ, ਮੁੜ ਕੇ ਨਹੀਂ ਆਏ। ਜਾਨੂ ਫਿਰ 26 ਜੈਨ ਸੀਗੀ। ਹਾਂਜੀ। ਤੇ ਉਦੋਂ ਪੇਪਰਸ ਦੇ ਵਿੱਚ ਨਿਊਜ਼ ਆ ਗਈ ਸੀ ਅਜੀਤ ਦੇ ਵਿੱਚ ਵੀ ਡਾਕਟਰ ਸਾਹਿਬ, ਪ੍ਰੋਫੈਸਰ ਬਲਾਰਾ ਤੇ ਹੋਰ ਜਿਹੜੇ ਸਾਥੀ ਨੇ ਉਹ ਗ੍ਰਿਫਤਾਰ ਹੋ ਗਏ, ਗ੍ਰਿਫਤਾਰ ਕੀਤੇ ਆ। ਹਾਂਜੀ। ਅਸੀਂ ਉਸ ਟਾਈਮ ਬੜਾ ਲੱਭਿਆ, ਕੋਈ ਸਾਨੂੰ ਸਮਝ ਨਹੀਂ ਲੱਗ ਰਿਹਾ ਸੀਗਾ, ਕੋਈ ਕਿਤੇ ਕੋਈ ਸੁਨੇਹਾ ਵੀ ਨਹੀਂ ਸੀ ਭੇਜ ਸਕਦੇ ਕਿਸੇ ਨੂੰ, ਕੋਈ ਪਤਾ ਨਹੀਂ ਸੀ ਲੱਗ ਰਿਹਾ ਕੀ ਹੈ। ਅਤੇ ਉਸ ਟਾਈਮ ਅਪਰੋਚ ਕੀਤਾ ਲੁਧਿਆਣੇ ਦੇ ਬੜੇ ਅਕਾਲੀ ਲੀਡਰਾਂ ਨੂੰ, ਕਿਸੇ ਨੇ ਸਾਡੀ ਸਾਰ ਨਹੀਂ ਜਾਣੀ। ਠੀਕ ਜੀ। ਸਿਰਫ ਠੇਕੇਦਾਰ ਸੁਰਜਨ ਸਿੰਘ ਜੀ ਸੀਗੇ ਜਿਹੜੇ ਸਾਡੇ ਨਾਲ ਤੁਰੇ ਉਸ ਬਿਲਕੁਲ ਉਦੋਂ ਲੁਧਿਆਣੇ ਸੁਰਜਨ ਸਿੰਘ ਹੁਣੀ ਹੁੰਦੇ ਸੀ। ਹਾਂਜੀ। ਉਹ ਸਾਡੇ ਨਾਲ ਤੁਰੇ, ਮਤਲਬ SSP ਸਾਹਿਬ ਤੱਕ ਉੱਥੋਂ ਤੱਕ ਪਹੁੰਚ ਕੀਤੀ, ਪਰ ਉਹਨਾਂ ਨੇ ਵੀ ਕੋਈ ਸਾਨੂੰ ਪੋਜ਼ਿਟਿਵ ਰਾਹ ਰਸਤਾ ਨਹੀਂ ਦਿੱਤਾ। ਠੀਕ ਹੈ। ਉਸ ਤੋਂ ਬਾਅਦ ਕੋਸ਼ਿਸ਼ ਅਸੀਂ ਬੜੀ ਜਾਰੀ ਰੱਖੀਏ, ਕੁਛ ਵੀ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਕੀ ਉਹਨਾਂ ਨਾਲ ਵਾਪਰਿਆ ਕੀ ਨਹੀਂ। ਫਿਰ ਇਹ ਹੋਣ ਲੱਗ ਗਿਆ ਕਿ ਜਿਹੜੀ ਅੱਗੇ ਸਾਡੇ ਰੋਜ਼ ਹੀ ਮਤਲਬ ਘੰਟੇ ਬਾਅਦ, 2 ਘੰਟੇ ਬਾਅਦ, ਜਾਂ ਦਿਨ 'ਚ ਤਿੰਨ ਤਿੰਨ ਚਾਰ ਚਾਰ ਗੱਡੀਆਂ ਭਰ ਭਰ ਕੇ ਪੁਲਿਸ ਆਉਂਦੀ ਸੀਗੀ, ਉਹ ਜਿਹੜੀ ਪੁਲਿਸ ਦੇ ਰੇਡ ਘੱਟ ਗਏ। ਉਹ ਪੁਲਿਸ ਆਉਣ ਘੱਟ ਗਈ। ਹਾਂਜੀ, ਘੱਟ ਗਏ ਵੀ ਅੱਗੇ ਨਾਲੋਂ, ਕਦੇ ਵੀਕਲੀ 1 ਜਾਂ 2 ਜਾਣੇ ਆ ਜਾਂਦੇ ਆ, ਤੇ ਉਹ ਘੱਟ ਗਈ। ਤਾਂ ਸਾਨੂੰ ਇਹ ਕਨਫਰਮ ਹੋ ਗਿਆ ਕਿ ਵੀ ਕੁਛ ਨਾ ਕੁਛ ਤਾਂ ਹੋ ਚੁੱਕਿਆ ਵਾ। ਠੀਕ ਹੈ ਜੀ। ਪਰ ਸਾਨੂੰ ਹੋਰ ਕੋਈ ਇੱਦਾਂ ਦੀ ਖਬਰ ਨਹੀਂ ਸੀ ਮਿਲ ਰਹੀ। ਠੀਕ ਜੀ। ਅਸੀਂ ਬੜਾ ਜ਼ੋਰ ਲਾਇਆ, ਤਾਰਾਂ ਵੀ ਦਿੱਤੀਆਂ ਆਫੀਸਰਸ ਨੂੰ, ਇਹਨਾਂ ਦੇ ਮਹਿਕਮੇ ਨੂੰ ਵੀ ਮੈਂ ਟੈਲੀਗ੍ਰਾਮਾਂ ਵਗੈਰਾ ਕੀਤੀਆਂ, ਹੈ ਨਾ, ਕਿਉਂਕਿ ਉਹ ਸਰਕਾਰੀ ਜੋਬਸ ਸੀਗੇ। ਹਾਂਜੀ। ਅਤੇ ਸਾਨੂੰ ਕੁਛ ਨਹੀਂ ਪਤਾ ਲੱਗਿਆ। ਅਤੇ ਹਾਰ ਕੇ ਫਿਰ ਉਸ ਤੋਂ ਬਾਅਦ ਜੂਨ 89 ਦੇ ਵਿੱਚ ਮੇਰੇ ਬੇਟੀ ਹੋ ਗਈ ਸੀ। ਠੀਕ ਹੈ ਜੀ। ਅਤੇ ਮੇਰੇ ਫਾਦਰ ਨੂੰ ਅਟੈਕ ਹੋ ਗਿਆ। ਠੀਕ ਜੀ। ਅਤੇ ਬ੍ਰਦਰ ਮੇਰੇ ਛੋਟੇ ਸੀ, ਅਤੇ ਉਸ ਤੋਂ ਬਾਅਦ ਜਿਹੜੇ ਪਹਿਲਾਂ ਨਾਲ ਤੁਰਦੇ ਸੀਗੇ ਉਹਨਾਂ ਨੇ ਵੀ ਤੁਰਨਾ ਜਦੋਂ ਦੇਖਿਆ। ਸਾਥ ਛੱਡ ਦਿੱਤਾ। ਹਾਂਜੀ, ਅਸੀਂ ਇਕੱਲੀ ਫੀਲ ਕਰਨ ਲੱਗ ਗਈ ਸਾਡੀ ਫੈਮਿਲੀ। ਹਾਂਜੀ। ਅਤੇ ਅਸੀਂ ਘਰੇ ਬਹਿ ਗਏ, ਫਿਰ ਮੈਂ ਜੀ BEd ਕੀਤੀ। ਠੀਕ ਹੈ ਜੀ। ਚਲੋ ਆਪਾਂ ਉਸ ਗੱਲ 'ਤੇ ਆਉਂਦੇ ਹਾਂ। ਸਤਿ ਸੰਗਤ ਜੀ, ਤੁਸੀਂ ਇਸ ਜਿਹੜੀ ਸਾਰੀ, ਕਿਉਂਕਿ ਆਪਾਂ ਇਹ ਕਹਿੰਦੇ ਵੀ 84 ਦਾ ਇਤਿਹਾਸ ਹੈ, ਉਸ ਨੂੰ ਲਿਖਿਆ ਜਾਵੇਗਾ, ਯਾਦਗਾਰ ਬਣੇਗੀ, ਹਰਿਮੰਦਰ ਸਾਹਿਬ ਦੇ ਵਿੱਚ ਬਣ ਰਹੀ ਹੈ ਸ਼ਹੀਦਾਂ ਦੀ, ਪਰ ਆਪਣੇ ਕੋਲ 84 ਤੋਂ ਲੈ ਕੇ ਉਸ ਤੋਂ ਵੀ ਆਪਾਂ ਪਹਿਲਾਂ ਦਾ ਕਹਿ ਲਈਏ, ਭੈਣ ਜੀ ਹੁਣੀ ਜਿਉਂਦਾ ਇਤਿਹਾਸ ਹੈ, ਜਿਹਨੇ ਸਾਰਾ ਕੁਛ, ਜੋ ਹੱਡੀ ਆਪਣੇ ਹੱਡ ਬੀਤੀ ਹੈ, ਉਸ ਨੂੰ ਆਪ ਜੀ ਦੇ ਸਾਹਮਣੇ ਰੱਖਿਆ ਹੈ। ਇੱਕ ਹੱਸਦਾ ਵੱਸਦਾ ਪਰਿਵਾਰ, ਕਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਆਖਿਆ ਹੈ ਵੀ ਲੱਖਾਂ ਤੋਂ ਕੱਖਾਂ ਦਾ ਹੋ ਗਿਆ। ਇੰਗਲਿਸ਼ ਦੀ MA 1986-87 ਵਿੱਚ, 88 ਵਿੱਚ ਕਰਨੀ, ਇੱਕ ਕਿਸਮ ਦਾ ਇਹ ਮਿਹਨੇ ਰਖਾਉਂਦਾ ਆਪਣੀਆਂ ਲੜਕੀਆਂ ਨੂੰ ਪੰਜਾਬ ਦੇ ਵਿੱਚ। ਉਹਨਾਂ ਦਿਨਾਂ 'ਚ ਤਾਂ ਲੜਕੀਆਂ ਮਸੀ ਗ੍ਰੈਜੂਏਸ਼ਨ ਉਹ ਵੀ ਆਰਟਸ ਦੀਆਂ ਹੀ ਕਰ ਲੈਂਦੀਆਂ ਸੀ, ਅਤੇ ਪੈਂਦੇ ਹੁਣੀ ਇੰਗਲਿਸ਼ MA ਦੀ MA ਕੀਤੀ ਲੁਧਿਆਣੇ ਤੋਂ, ਅਤੇ ਫਿਰ ਸਰਕਾਰੀ ਕੇਂਦਰ ਦੀ ਨੌਕਰੀ ਦੇ ਉੱਪਰ ਅਫਸਰ ਸਨ। ਇਹ ਸੀ ਉਹਨਾਂ ਦਾ ਦਿਖਾਂਤ। ਪਰ ਆਪਾਂ ਪੈਂਜੀ ਹੁਣੀ ਜੋ ਕਿਹਾ ਵੀ ਕੌਮ ਦੀ ਖਾਤਰ ਸਾਰਾ ਕੁਛ ਕੀਤਾ, ਕੌਮ ਨੇ ਉਹਨਾਂ ਦੀ ਬਾਅਦ ਵਿੱਚ ਬਾਤ ਨਹੀਂ ਪੁੱਛੀ। ਹੁਣ ਆਪਾਂ ਇਸ ਗੱਲ ਵੱਲ ਵੀ ਆਵਾਂਗੇ। ਡੱਲੇਵਾਲ ਸਾਹਿਬ, ਤੁਸੀਂ ਜੋ ਭੈਣ ਜੀ ਨੇ ਸਾਰੀ ਆਪਣੀ ਸਟੋਰੀ ਦੱਸੀ, ਤੁਸੀਂ ਕੁਛ ਕਹਿਣਾ ਚਾਹੁੰਦੇ ਇਸ ਬਾਰੇ? ਹਾਂ, ਜਿੱਦਾਂ ਆਪਾਂ ਗੱਲ ਕਰਦੇ ਸੀ ਨਾ ਭਈ, ਡਾਕਟਰ ਗੁਰਪ੍ਰੀਤ ਸਿੰਘ ਹੁਣੇ ਭਗੌੜੇ ਸੀਗੇ ਨਾ, ਪੁਲਿਸ ਲੱਭ ਰਹੀ ਸੀ ਇਹਨਾਂ ਨੂੰ, ਕਿਉਂ ਫੜ ਕੇ ਲਿਜਾਂਦੇ ਸੀ, ਇਹਨਾਂ ਦੇ ਪਰਿਵਾਰ ਨੂੰ ਕਿਉਂ ਫੜ ਕੇ ਲਿਜਾਂਦੇ ਸੀ ਸੰਘਾ ਸਾਹਿਬ? ਉੱਥੇ ਜਿੱਦਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ ਤਾਂ ਲਿਜਾਣਾ ਲਿਜਾਣਾ, ਉਹ ਤਾਂ ਘਰਾਂ ਦੇ ਪਸ਼ੂ ਵੀ ਫੜ ਕੇ ਲੈ ਜਾਂਦੇ ਸੀਗੇ, ਘਰਾਂ ਦੇ ਭਾਂਡੇ ਵੀ ਚੱਕ ਕੇ ਲੈ ਜਾਂਦੇ ਸੀਗੇ ਥਾਣੇ, ਵੀ ਆਪਣਾ ਬੰਦਾ ਪੇਸ਼ ਕਰ ਦਿਓ ਚਾਹ ਸਾਰਾ ਕੁਛ ਵਾਪਸ ਲੈ ਜਿਓ। ਇਹੋ ਜਿਹਾ ਜ਼ੁਲਮ ਦੁਨੀਆਂ ਦੇ ਕਿਸੇ ਦੇਸ਼ ਵਿੱਚ ਹੁੰਦਾ ਆਪਾਂ ਅੱਜ ਤੱਕ ਤਾਂ ਸੁਣਿਆ ਨਹੀਂ ਸਵਾਈ ਹਿੰਦੁਸਤਾਨ ਤੋਂ, ਕਿ ਬੰਦਾ ਇੱਕ ਚਾਹੀਦਾ ਹੋਵੇ ਪੁਲਿਸ ਨੂੰ ਅਤੇ ਸਾਰਾ ਟੱਬਰ ਉਹਦੀਆਂ ਰੈਸਟ, ਨਾਨਕੇ, ਦਾਦਕੇ, ਭੂਆ, ਮਾਮੇ ਸਾਰਿਆਂ ਨੂੰ ਚੱਕ ਕੇ ਥਾਣੇ ਬੰਦ ਕਰ ਦਿੰਦੇ ਹੁੰਦੇ ਸੀ। ਹੁਣ ਮੈਨੂੰ ਯਾਦ ਹੈ ਇੱਕ ਵਾਰੀ ਮੇਰੇ ਨਾਲ ਦਾ ਸਿੰਘ ਮੇਰੇ ਨਾਲ ਸੀਗਾ ਭਗੌੜਾ, ਉਹਦੇ 17 ਜੀ ਉਹਦੇ ਅੰਦਰ ਸੀਗੇ, ਭਾਈ ਗੁਰਦੀਪ ਸਿੰਘ ਦੀਪਾ ਹੀਰਾ ਵਾਲਾ, ਉਹਦੇ ਨਾਲ ਦੇ ਇੱਕ ਵਾਰੀ 25 ਬੰਦੇ ਰਿਸ਼ਤੇਦਾਰ ਉਹਦੇ ਥਾਣੇ 'ਚ ਬੰਦ ਕੀਤੇ ਹੁੰਦੇ ਸੀ। ਠੀਕ ਜੀ। ਅਤੇ ਇਹੋ ਜਿਹਾ ਜ਼ੁਲਮ ਉੱਥੇ ਦੀ ਸਰਕਾਰ ਨੇ ਕੀਤਾ, ਉਹਨਾਂ ਦਿਨਾਂ 'ਚ ਬਹੁਤ ਜ਼ੁਲਮ ਹੋਇਆ। ਹੁਣ ਆਪਾਂ ਉਹਨੇ ਤੁਹਾਡੇ
ਕਿਉਂਕਿ ਉਨੀ ਸ਼ਹਾਦਤ ਪਾਈ ਭਾਈ ਸਾਹਿਬ ਨੇ, ਕਿਉਂਕਿ ਫਿਰ ਤੁਸੀਂ ਇਕੱਲੇ ਹੋ ਗਏ, ਜਿਸ ਤਰ੍ਹਾਂ ਤੁਸੀਂ ਉਹਨੂੰ ਕਿਹਾ ਸੀ ਵੀ ਤੁਹਾਨੂੰ ਵੀ ਦੁਬਾਰਾ ਮੈਰਿਜ ਲਈ, ਪਰ ਤੁਸੀਂ ਨਹੀਂ ਮੰਨੇ। ਉਸ ਤੋਂ ਬਾਅਦ ਤੁਸੀਂ ਬਹੁਤ ਹੀ, ਆਪਾਂ ਇਹਨੂੰ ਕਹਿ ਲਈਏ ਵੀ ਇੱਕ ਤਾਂ ਪੱਥਰ ਰੱਖ ਕੇ ਸਾਰਾ ਜ਼ਿੰਦਗੀ ਜਿਹੜੀ ਨਿਭਾਉਣੀ ਸ਼ੁਰੂ ਕੀਤੀ ਹੈਗੀ ਆ, ਅਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਰੁਜ਼ਗਾਰ ਦਾ ਸਾਧਨ ਕੀ ਹੋਇਆ? ਫਿਰ ਜੀ ਮੈਂ ਬੀਐਡ ਕੀਤੀ ਸੀ। ਅੱਛਾ ਜੀ, ਉਹ ਵੀ ਹਾਂਜੀ, ਲੁਧਿਆਣੇ ਤੋਂ ਕੀਤੀ ਬੀਐਡ? ਨਹੀਂ ਉਹ ਮੈਂ ਰੋਹਤਕ ਯੂਨੀਵਰਸਿਟੀ 'ਚੋਂ ਬੀਐਡ ਕੀਤੀ। ਠੀਕ ਹੈ ਜੀ। ਅਤੇ ਬੀਐਡ ਕਰਕੇ ਸਾਡੇ ਲੁਧਿਆਣੇ ਦੇ ਵਿੱਚ ਹੀ ਨਨਕਾਣਾ ਸਾਹਿਬ ਪਬਲਿਕ ਸਕੂਲ ਹੈ, ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਜੀ ਜੀ ਨਨਕਾਣਾ ਸਾਹਿਬ ਪਬਲਿਕ ਸਕੂਲ, ਸਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੈ। ਹਾਂਜੀ, ਹਾਂਜੀ ਉੱਥੇ ਵੈਕੈਂਸੀ ਨਿਕਲੀ, ਮੈਂ ਅਪਲਾਈ ਕੀਤਾ ਹਾਂਜੀ, ਐਂਡ ਆਈ ਵਾਸ ਸਿਲੈਕਟਡ। ਠੀਕ ਹੈ ਜੀ। ਸਿਲੈਕਟ ਹੋ ਗਈ, ਸਿਲੈਕਟ ਮੈਂ ਪ੍ਰਾਇਮਰੀ ਟੀਚਰ ਹੋਈ ਸੀਗੀ। ਹਾਂਜੀ। ਅਤੇ 17 ਈਅਰਸ ਦੇ ਵਿੱਚ ਮੇਰੀ ਉੱਥੇ ਜੋਬ ਰਹੀ ਅਪ ਟੂ 2007 ਦੇ ਤੱਕ। ਠੀਕ ਹੈ ਜੀ। ਅਤੇ ਬਹੁਤ ਵਧੀਆ ਸੀ, ਪ੍ਰਾਇਮਰੀ ਟੀਚਰ ਤੋਂ ਮੇਰੇ ਰਿਜ਼ਲਟਸ ਵਗੈਰਾ ਦੇਖ ਕੇ ਮੈਨੂੰ ਪ੍ਰਮੋਸ਼ਨਾਂ ਮਿਲ ਗਈਆਂ, ਮੈਂ ਸੈਕੰਡਰੀ ਟੀਚਰ ਬਣ ਗਈ ਸੀਗੀ। ਠੀਕ ਹੈ, ਉਸੇ ਸਕੂਲ ਦੇ ਵਿੱਚ? ਉਸੇ ਸਕੂਲ ਦੇ ਵਿੱਚ, ਹਾਂਜੀ। ਠੀਕ ਹੈ ਜੀ। ਅਤੇ ਬਟ ਜਿਹੜੇ ਸੈਕੰਡਰੀ ਟੀਚਰ ਬਣ ਜਾਂਦੇ ਉੱਥੇ ਉਹਨਾਂ ਨੂੰ ਲੈਕਚਰਾਰ ਦਾ ਰੁਤਬਾ ਮਿਲ ਜਾਂਦਾ ਹੈ? ਰੁਤਬਾ ਮਿਲ ਜਾਂਦਾ। ਹਾਂਜੀ, ਹਾਂਜੀ। ਸੋ ਤੁਸੀਂ ਲੈਕਚਰਾਰ ਦੀ ਜੋ ਤੁਹਾਨੂੰ ਜੋਬ ਆ ਉੱਥੇ ਤੁਸੀਂ ਪਹੁੰਚ ਗਏ ਹੈ ਜੀ? ਹਾਂਜੀ, ਹਾਂਜੀ। ਹਾਂਜੀ। ਅਤੇ ਉਸਦੇ ਦੌਰਾਨ ਹੀ ਬ੍ਰਿਟਿਸ਼ ਕਾਉਂਸਲ ਦਾ ਸੈਮੀਨਾਰ ਹੋਇਆ ਸੀ। ਠੀਕ ਹੈ ਜੀ। ਇਹ ਲੁਧਿਆਣੇ ਹੋਇਆ ਸੀ ਜਾਂ ਇਹ ਦਿੱਲੀ ਹੋਇਆ ਦਿੱਲੀ ਸੀ? ਵਿੱਚ ਹੋਇਆ? ਨਹੀਂ, ਠੀਕ ਹੈ। ਬ੍ਰਿਟਿਸ਼ ਕਾਉਂਸਲ ਦੇ ਆਫਿਸ 'ਚ ਹੋਏ ਸੀਗੇ। ਅੱਛਾ ਜੀ। ਅਤੇ ਪੂਰੇ ਨਾਰਥ ਜੋਨ 'ਚੋਂ ਇੱਕ ਮੈਂ ਹੀ ਸੀਗੀ, ਹਾਲਾਂਕਿ ਮੇਰੀ ਜਿਹੜੀ ਬੈਕਗ੍ਰਾਉਂਡ ਸਕੂਲਿੰਗ ਸੀ ਉਹ ਵੀ ਖਾਲਸਾ ਸਕੂਲ ਦੀ ਸੀਗੀ। ਬਿਲਕੁਲ, ਹਾਂਜੀ। ਅਤੇ ਬੈਸਟ ਇੰਗਲਿਸ਼ ਗ੍ਰਾਮਰ ਟੀਚਰ ਦਾ ਮੈਨੂੰ ਉੱਥੋਂ ਅਵਾਰਡ ਮਿਲਿਆ ਸੀਗਾ। ਠੀਕ ਹੈ ਜੀ, ਬ੍ਰਿਟਿਸ਼ ਕਾਉਂਸਲ ਵੱਲੋਂ? ਬ੍ਰਿਟਿਸ਼ ਕਾਉਂਸਲ ਵੱਲੋਂ। ਠੀਕ ਹੈ ਜੀ। ਹਾਂਜੀ। ਉਹਨਾਂ ਨੇ ਤੁਹਾਨੂੰ ਕੋਈ ਜੋਬ ਉਦੋਂ ਆਫਰ ਨਹੀਂ ਕੀਤੀ ਜਿਸ ਤਰ੍ਹਾਂ ਬ੍ਰਿਟਿਸ਼ ਕਾਉਂਸਲ ਵਾਲਿਆਂ ਨੇ, ਕਿਉਂਕਿ ਤੁਹਾਡੀ ਇੰਗਲਿਸ਼ ਬੜੀ ਹਾਈ ਦੀ ਸੀ? ਉਹ ਇਦਾਂ ਦੇ ਲੋਕ ਦੇਖਦੇ ਆ ਜਿਨ੍ਹਾਂ ਦੀ ਇੰਗਲਿਸ਼ ਬੜੀ ਹਾਈ ਹੋਵੇ, ਅਤੇ ਤਾਂ ਕਿ ਉਹਨਾਂ ਦੀ ਗੱਲ ਉਹਨਾਂ ਦੀ ਭਾਸ਼ਾ ਵਿੱਚ ਕੀਤੀ ਜਾਵੇ, ਅਤੇ ਇਸ ਤਰ੍ਹਾਂ ਦਾ ਕੋਈ ਆਫਰ ਜੋਬ ਦਾ? ਹਾਂਜੀ, ਉਹਨਾਂ ਨੇ ਮੈਨੂੰ ਇੰਗਲੈਂਡ ਲਈ ਬੁਲਾਵਾ ਵੀ ਭੇਜਿਆ ਸੀਗਾ। ਹਾਂਜੀ। ਅਤੇ ਉਹਦਾ ਫਸਟ ਸਟੈਪ ਸੀਗਾ ਕਿ ਮੈਨੂੰ ਇੰਟਰਨੈਸ਼ਨਲ ਪ੍ਰੈਸ ਕਾਨਫਰੰਸ ਲਈ ਬੁਲਾਇਆ ਗਿਆ ਸੀਗਾ, ਅਤੇ ਆਈ ਹੈਵ ਟੂ ਅਟੈਂਡ ਦੈਟ ਇੰਟਰਵਿਊ। ਠੀਕ ਜੀ। ਬਟ ਮੇਰੀ ਬੇਟੀ ਬਹੁਤ ਛੋਟੀ ਸੀ, ਮਦਰ ਮੇਰੇ ਓਲਡ ਸੀ, ਫਾਦਰ ਮੇਰੇ ਹਾਰਟ ਪੇਸ਼ੈਂਟ, ਘਰੇਲੂ ਕਾਰਨਾਂ ਕਰਕੇ ਤੁਸੀਂ ਤੇ ਨਹੀਂ ਮੈਂ ਜਾ ਉੱਥੇ ਫਿਰ ਸਕੇ? ਜਾ ਨਹੀਂ ਸੀ ਸਕੀ। ਠੀਕ ਹੈ ਜੀ। ਸੋ ਸਾਧ ਸੰਗਤ ਜੀ, ਭੈਣ ਜੀ ਹੁਣੀ ਤਾਂ ਆਪਣੇ, ਉਸ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਦੇ ਘਰ ਬੇਟੀ ਨੇ ਜਨਮ ਲਿਆ, ਸਿੱਖ ਧਰਮ ਆਪਣੀ ਕੌਮ ਦੀ ਆਨ ਅਤੇ ਸ਼ਾਨ ਰੱਖਣ ਦੇ ਨਾਲ ਨਾਲ ਆਪਣੇ ਪਰਿਵਾਰ ਨੂੰ ਵੀ ਨਾਲ ਸਾਂਭੀ ਰੱਖਿਆ, ਇਹੋ ਜਿਹੀਆਂ ਜਿਹੜੀਆਂ ਮਿਸਾਲਾਂ ਉਹ ਬਹੁਤ ਘੱਟ ਮਿਲਦੀਆਂ ਨੇ ਆਪਣੇ ਭਾਈਚਾਰੇ ਦੇ ਵਿੱਚ। ਅਤੇ ਬ੍ਰਿਟਿਸ਼ ਕੌਂਸਲ ਤੋਂ ਇੰਗਲਿਸ਼ ਦੇ ਵਿੱਚ ਇਹ ਫਸਟ ਆਏ, ਅਤੇ ਇਹ ਵੀ ਬੜੀ ਮਾਣ ਵਾਲੀ ਗੱਲ ਸੀ। ਉਸ ਤੋਂ ਬਾਅਦ ਭੈਣ ਜੀ, ਜਦੋਂ ਤੁਸੀਂ ਉੱਥੇ ਲੁਧਿਆਣੇ ਜੋਬ ਕਰਦੇ ਰਹੇ, ਅਤੇ ਹਾਲੇ ਵੀ ਤੁਸੀਂ ਉੱਥੇ ਹੋ ਜੋਬ 'ਤੇ ਜਾਂ ਕਿਸ ਤਰ੍ਹਾਂ ਹੁਣ? ਔਰ ਦੇਖੋ ਮੈਂ 94 ਦੇ ਵਿੱਚ ਲਾਅ ਵੀ ਕਰ ਲਿਆ ਸੀਗਾ, LLB ਵੀ ਮੈਂ ਕਰ ਲਈ ਸੀ। ਉਹ ਕਿਹੜੀ ਯੂਨੀਵਰਸਿਟੀ ਤੋਂ ਕੀਤੀ? ਉਹ ਕਾਨਪੁਰ ਯੂਨੀਵਰਸਿਟੀ। ਕਾਨਪੁਰ ਯੂਨੀਵਰਸਿਟੀ, ਠੀਕ ਹੈ ਜੀ। ਤੇ ਤੋ ਭੈਣ ਜੀ, ਤੁਸੀਂ ਤਾਂ ਬਹੁਤ ਕੁਆਲੀਫਾਈ ਇੱਕ ਸਭ ਪਰਸਨੈਲਿਟੀ ਹੋ ਹੈ ਜੀ, ਇੰਗਲਿਸ਼ ਦੀ MA ਹੋ, BEd ਹੈ, ਉਸ ਤੋਂ ਬਾਅਦ ਤੁਸੀਂ LLB ਕੀਤੀ ਹੈਗੀ ਆ, ਬੜੀ ਕੁਆਲੀ ਤੁਹਾਡੇ ਵਰਗੇ ਆ, ਮੇਰਾ ਖਿਆਲ ਬਹੁਤ ਘੱਟ ਸ਼ਖਸੀਅਤਾਂ ਹੋਣਗੀਆਂ ਇੰਨੀਆਂ, ਮਤਲਬ ਇੰਨੇ ਦਿਖਾਂਤ ਵਿੱਚ ਹੀ ਵਿਚਰਦੀਆਂ ਹੋਈਆਂ, ਵੀ ਉਹ ਜਿਹੜੇ ਰਸਤੇ ਸੀ ਉਹਨਾਂ ਵਿੱਚ ਔਖਿਆਂ ਰਸਤਿਆਂ 'ਤੇ ਚੱਲਦਿਆਂ, ਜਿਹੜਾ ਵਿੱਦਿਆ ਵਿਚਾਰੀ ਅਤੇ ਪਰਉਪਕਾਰੀ ਵਾਲਾ, ਜਿਹੜਾ ਤੁਸੀਂ ਜਿਹੜਾ ਲੜ ਪੱਲਾ ਨਹੀਂ ਛੱਡਿਆ, ਇਹ ਕੌਮ ਦੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਅਤੇ ਫਿਰ ਤੁਸੀਂ ਪੈਂਦੇ ਉੱਥੇ? ਮੈਂ ਜੀ ਉੱਥੇ ਫਿਰ 17 ਸਾਲ ਤੋਂ ਜੋਬ ਕਰਦੀ ਸੀਗੀ। ਹਾਂਜੀ। ਬੜਾ ਮਾਨ ਸਨਮਾਨ ਦਿੱਤਾ ਸੀ, ਮਿਲਿਆ ਪੇਰੈਂਟਸ ਵੱਲੋਂ, ਬੱਚਿਆਂ ਵੱਲੋਂ। ਠੀਕ ਜੀ। ਅਤੇ ਵੱਖ ਵੱਖ ਉਹ ਪ੍ਰਿੰਸੀਪਲ ਸਾਹਿਬਾਨ ਵੱਲੋਂ। ਹਾਂਜੀ। ਉਸ ਟਾਈਮ ਸਾਡੇ ਜਿਹੜੇ 2006 ਦੇ ਵਿੱਚ ਸੀਗੇ ਮੈਡਮ PK ਸੇਖੋਂ ਸੀ, ਜਿਹੜੇ ਏਅਰ ਮਾਰਸ਼ਲ ਮਿਸਟਰ ਮਨਜੀਤ ਸਿੰਘ ਸੇਖੋਂ ਸੀ, ਉਹਨਾਂ ਦੇ ਵਾਈਫ ਸੀ। ਠੀਕ ਹੈ। ਹਾਂਜੀ। ਉਹ ਬੜੇ ਗੁਰਮੁਖ ਲੇਡੀ ਸਨ। ਹਾਂਜੀ। ਤੇ ਉਹਨਾਂ ਨਾਲ ਰਲ ਕੇ ਫਿਰ ਮੈਂ ਅਸੀਂ ਸ਼ੁਰੂ ਕਰ ਦਿੱਤਾ ਦਸਤਾਰਬੰਦੀ ਮੁਕਾਬਲੇ ਸਕੂਲ ਦੇ ਵਿੱਚ, ਸ਼ਬਦ ਗਾਇਨ ਕੰਪੀਟੀਸ਼ਨ ਕਰਵਾਉਂਦੇ ਸੀ, ਉਹ ਮੈਨੂੰ ਹੱਲਾ ਸ਼ੇਰੀ ਦਿੰਦੇ ਸੀਗੇ। ਹਾਂਜੀ। ਤੇ ਮੈਂ ਅਰੇਂਜ ਕਰਵਾਉਂਦੀ ਹੁੰਦੀ ਸੀ। ਸੋ ਧਾਰਮਿਕ ਜਿਹੜੇ ਕੰਮ ਆ ਉਹ ਵੀ ਤੁਸੀਂ ਕਾਲਜ ਦੇ ਵਿੱਚ, ਨਨਕਾਣਾ ਸਾਹਿਬ ਹਾਂਜੀ ਸਕੂਲ ਦਾ ਨਾਂ ਸੀ, ਤੇ ਕੁਦਰਤੀ ਹੈ ਵੀ ਧਾਰਮਿਕ ਜਿਹੜੇ ਕੰਮ ਉਹ ਤਾਂ ਕੁਦਰਤੀ ਹੋਣੇ ਸੀ। ਹਾਂਜੀ। ਅਕੈਡਮਿਕ ਤੋਂ ਬਿਨਾ ਕਰਿਕੂਲਰ ਐਕਟੀਵਿਟੀਜ਼ ਸੀ, ਇਹ ਸਾਰੀਆਂ ਚੱਲਦੀਆਂ ਸੀ, ਇਹ ਮੇਰੀ ਰਿਸਪੋਨਸਿਬਿਲਟੀ ਸੀਗੀ, ਤੇ ਮੈਂ ਹੀ ਠੀਕ ਆਰਗੇਨਾਈਜ਼ ਕਰਵਾਉਂਦੀ ਹੁੰਦੀ ਸੀ। ਹਾਂਜੀ। ਇਸ ਤੋਂ ਬਾਅਦ ਜਦੋਂ ਮੱਕੜ ਸਾਹਿਬ ਪ੍ਰਧਾਨ ਬਣ ਗਏ ਨੇ ਸ਼੍ਰੋਮਣੀ ਕਮੇਟੀ ਦੇ, ਹਾਂਜੀ, ਇਹ 2006 ਦੀ ਗੱਲ ਹੈ। ਠੀਕ ਜੀ। ਤੇ ਇਹਨਾਂ ਨੇ ਫਿਰ 2007 ਦੇ ਵਿੱਚ ਜਿਹੜੇ ਉੱਥੋਂ ਦੇ ਪ੍ਰਿੰਸੀਪਲ ਮੈਡਮ ਸੀਗੇ, ਹਾਂਜੀ, ਉਹਨਾਂ ਨੂੰ ਜਬਰੀ ਹਟਾ ਕੇ ਨਾ ਐਡੀਸ਼ਨਲ ਡਾਇਰੈਕਟਰ ਦੀ ਪੋਸਟ ਤੇ ਲਗਾ। ਇਸ ਵਾਰ ਇੰਡੀਆ ਦੀ ਟੀਮ ਦੇ ਨਾਲ ਆ ਰਹੇ ਹਨ ਜਗਦੀਸ਼ ਟਾਈਟਲਰ ਤੇ KPS ਗਿੱਲ, ਜੋ ਖਾਸ ਕਰਕੇ ਵੱਡੇ ਹਿਊਮਨ ਰਾਈਟਸ ਵਾਇਲੇਟਰ ਹੈ, ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਤੁਸੀਂ ਜੇ ਇਹ ਵੀ ਆਪਣੀ ਗਵਰਨਮੈਂਟ ਤੇ ਥੋੜਾ ਜਿਹਾ ਪ੍ਰੈਸ਼ਰ ਪਾਵੋ ਕਿ ਇਹਨਾਂ ਨੂੰ ਬਿਲਕੁਲ ਨਾ ਆਉਣ ਦਿਓ। ਉਹਨਾਂ ਨੇ ਮੈਨੂੰ ਬਸ ਇਹੀ ਲਿਖਿਆ, ਕਹਿੰਦੇ ਕਿ ਅਸੀਂ ਬਿਲਕੁਲ ਹਿਊਮਨ ਰਾਈਟਸ ਵਾਇਲੇਟਰਾਂ ਦੇ ਖਿਲਾਫ ਹਾਂ, ਕਿ ਹੁਣ ਉਹਨਾਂ ਨੂੰ ਮੈਂ ਹੋਰ ਈਮੇਲ ਲਿਖਣ ਨੂੰ ਤਿਆਰ ਹਾਂ,
ਪਰ ਲਿਖਣ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਜੋ ਮੇਰਾ MP ਆ Give your home a complete makeover with EGI's designer kitchens, bedrooms and living space furniture. Kamal ke designs perfectly suiting your preference and taste. EGI is a pioneer in customized kitchens, bedrooms and living space furniture. That is why EGI is my only choice. Aur aapki choice? Log on to egiuk.com or call 0208-578-5775 for a free design consultation. ਪਰਿਵਾਰਿਕ ਮਾਰਕੁਟਾਈ, ਬੱਚੇ ਦੀ ਹਿਰਾਸਤ, ਪੁਲਿਸ ਨਾਲ ਪਰੇਸ਼ਾਨੀ, ਜ਼ਿੰਦਗੀ ਦੀ ਕੋਈ ਵੀ ਸਮੱਸਿਆ ਹੋਵੇ, ਡੰਕਨ ਲਿਵਿਸ ਸੋਲਿਸਿਟਰਸ ਤੁਹਾਡੀ ਮਦਦ ਕਰ ਸਕਦੇ ਹਨ। ਚੰਗੇ ਕੰਮਾਂ ਲਈ ਵੀ ਅਸੀਂ ਹਾਜ਼ਰ ਹੈ, ਜਿਵੇਂ ਇਮੀਗ੍ਰੇਸ਼ਨ ਦੀਆਂ ਸਮੱਸਿਆ ਹੱਲ ਕਰਨ ਲਈ, ਘਰ ਖਰੀਦਣ ਅਤੇ ਵੇਚਣ ਦੀ ਕਾਨੂੰਨੀ ਕਾਰਵਾਈ ਲਈ, ਹਰ ਤਰ੍ਹਾਂ ਦੀ ਕਾਨੂੰਨੀ ਸਲਾਹ ਲਈ। ਪੂਰੇ ਲੰਡਨ ਵਿੱਚ ਸਾਡੇ 8 ਦਫ਼ਤਰ ਹਨ। ਡੰਕਨ ਲਿਵਿਸ ਨੂੰ ਫੋਨ ਕਰੋ 0207-275-2019। ਡੰਕਨ ਲਿਵਿਸ, ਲੋਕਾਂ ਦੀ ਆਵਾਜ਼ ਬਣੇ, ਕਾਨੂੰਨੀ ਸਹਾਇਤਾ ਹਾਜ਼ਰ ਹੈ। ਪੰਜੇ ਨਹੀਂ ਭਾਵੇਂ 7 ਦਿਨ ਤਾਜ਼ੇ ਫਲ ਸਬਜ਼ੀਆਂ ਖਾਓ, ਢਿੱਲੋਂ ਫਾਰਮ ਤੇ ਆਓ। ਢਿੱਲੋਂ ਫਾਰਮ ਦੁਨੀਆ 'ਚ ਸਭ ਤੋਂ ਵੱਡੇ ਫਲ ਸਬਜ਼ੀਆਂ ਉਗਾਉਣ ਵਿੱਚ ਸਭ ਤੋਂ ਅੱਗੇ, ਇੰਪੋਰਟ ਅਤੇ ਹੋਲਸੇਲ ਵਿੱਚ ਇਹਨਾਂ ਦਾ ਹੀ ਨਾਂ ਆਉਂਦਾ ਹੈ। ਬਈ ਦੁਕਾਨਦਾਰਾਂ ਦੀਆਂ ਹੁਣ ਮੌਜਾਂ ਹੀ ਮੌਜਾਂ। ਢਿੱਲੋਂ ਫਾਰਮ, ਯੂਨਿਟ P3, ਵੈਸਟਰਨ ਇੰਟਰਨੈਸ਼ਨਲ ਮਾਰਕੀਟ, ਸਾਊਥਹਾਲ। ਫੋਨ 0208-813-6200। ਕਵਰਸ ਆਲ ਮੇਜਰ UK ਐਂਡ ਯੂਰੋਪੀਅਨ ਮਾਰਕੀਟਸ। Are you struggling to find a reliable UKBA approved college? Then look no further. CBDS is a new UKBA approved college in Birmingham, taking on international students now for new courses starting in June 2012. CBDS offers newly furnished modern teaching facilities, fully qualified teaching staff, and a vast range of ESOL security, health and safety courses and apprenticeships. For further information, call 0121 572 3961 or visit us for a free consultation. Baba Trading Limited, one swanne polythene bags ate polythene films banon layi Baba Trading Limited da koi muqabla nahi kar sakda. Vadiya quality, wajib rate, Baba Trading Limited di vishesh khoobi hai. Vadhere jankari ate trade layi is number te sampark karo 0238063546. L&B Heating and Plumbing, the leading bathroom and plumbing supplier. Offering a wide range of modern and traditional bathrooms and plumbing products at competitive prices. Top quality products and a top quality service. L&B Heating and Plumbing, 229-2231, L&B Road, Southall. Phone 0208-575-3756. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ TV ਦੇ ਸਟੂਡੀਓ ਪੈਰਿਸ ਵੱਲੋਂ ਇੱਕ ਨਵਾਂ ਪ੍ਰੋਗਰਾਮ ਲੈ ਕੇ ਆਪ ਜੀ ਲਈ ਆ ਰਹੇ ਹਾਂ। ਦੇਖਣਾ ਨਾ ਭੁੱਲਣਾ, ਪ੍ਰੋਗਰਾਮ ਦਾ ਨਾਂ ਹੈ ਤੂੰ ਹੀ ਤੂੰ, ਤੂੰ ਹੀ ਤੂੰ, ਕਿਉਂਕਿ ਦੁਨੀਆ ਦੇ ਵਿੱਚ ਉਸ ਦੀ ਹੋਂਦ ਤੋਂ ਬਗੈਰ ਕੁਛ ਵੀ ਨਹੀਂ। ਔਰ ਸਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਨਵੇਂ ਤੋਂ ਨਵੇਂ ਸਵਾਲ ਪੈਦਾ ਹੁੰਦੇ ਹਨ ਜਿਨ੍ਹਾਂ ਦੇ ਜਵਾਬ ਸਾਨੂੰ ਨਹੀਂ ਮਿਲਦੇ। ਆਪਾਂ ਕੋਸ਼ਿਸ਼ ਕਰਾਂਗੇ ਇਹ ਸਾਰਿਆਂ ਦੇ ਸਵਾਲਾਂ ਦੇ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਇਹ ਗੁਰੂ ਸਾਹਿਬਾਂ ਦੇ ਜੀਵਨ ਵਿੱਚੋਂ ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਦੇਖਣਾ ਨਾ ਭੁੱਲਣਾ, ਇਹ ਪ੍ਰੋਗਰਾਮ ਤੂੰ ਹੀ ਤੂੰ, ਤੂੰ ਹੀ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਸਾਲਾਂ ਤੋਂ ਤੁਹਾਡੇ ਲਈ ਫਰੈਸ਼ ਫਰੂਟਸ, ਵੈਜੀਟੇਬਲਸ, ਆਟਾ, ਦਾਲਾਂ, ਚਾਵਲ, ਸੋਫਟ ਡਰਿੰਕਸ ਅਤੇ ਰੋਜ਼ਾਨਾ ਵਰਤ ਵਿੱਚ ਆਉਣ ਵਾਲਾ ਸਮਾਨ ਸਸਤਾ ਅਤੇ ਵਾਜਬ ਕੀਮਤਾਂ 'ਤੇ ਮੁਹੱਈਆ ਕਰਦਾ ਹੈ। SS ਸੁਪਰ ਮਾਰਕੀਟ, ਖਰਚਾ ਘੱਟ ਅਤੇ ਖੁਸ਼ੀਆਂ ਵੱਧ। SS ਸੁਪਰ ਮਾਰਕੀਟ, 245 ਇਲਫਟ ਲੇਨ, ਇਲਫਟ। ਗੱਲਾਂ ਜਿੰਨੀਆਂ ਮਰਜ਼ੀ, ਭਾਵੇਂ UK ਹੋਵੇ ਜਾਂ ਕੈਨੇਡਾ, ਇੰਡੀਆ ਹੋਵੇ ਜਾਂ ਪਾਕਿਸਤਾਨ, ਸਭ ਤੋਂ ਚੰਗਾ, ਸਭ ਤੋਂ ਸਸਤਾ, ਵਨ ਮੋਬਾਈਲ ਇਟਲੀ, ਵਨ ਫੋਰ ਆਲ। ਓ ਆ ਗਿਆ ਭਾਬੀ ਵਨ ਮੋਬਾਈਲ ਲੈ ਕੇ, ਬੱਲੇ ਬੱਲੇ ਬੱਲੇ। ਕਿ
ਕੀ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਯੂਕੇ ਸੱਦਣਾ ਚਾਹੁੰਦੇ ਆ? ਆ ਕਿਰਾਦਰੀ ਬੁਲਾਉਣ 'ਚ ਮਦਦ ਚਾਹੀਦੀ ਹੈਗੀ ਆ, ਕਿਸੇ ਨੂੰ ਨਾ ਹੋਈ ਹੈ ਪਿਛਲੇ 28 ਦਿਨਾਂ ਦੇ ਵਿੱਚ, ਜਾਂ ਆਪਣੀ ਵਾਈਫ ਜਾਂ ਮੰਗੇਤਰ ਨੂੰ ਸੱਦਣਾ ਚਾਹੁੰਦੇ ਆ, ਤੁਹਾਨੂੰ ਇੰਗਲਿਸ਼ ਟੈਸਟ ਦੇਣ 'ਚ ਕੋਈ ਮਦਦ ਚਾਹੀਦੀ ਹੈਗੀ ਹੈ, ਜਾਂ ਕੋਈ ਵੀ ਇਮੀਗ੍ਰੇਸ਼ਨ ਮਸਲੇ ਵਾਸ ਲਈ, ਮੈਨੂੰ ਗੁਰਪਾਲ ਸਿੰਘ ਉੱਪਰ ਨੂੰ ਹੁਣੀ ਕੰਟੈਕਟ ਕਰੋ। ਮੈਂ ਗੁਰਜੀਤ ਕੌਰ ਚਾਹਲ ਪਿਛਲੇ 13 ਸਾਲਾਂ ਤੋਂ ਫੈਮਿਲੀ ਅਤੇ ਮਹਿਕਮੇ ਨੂੰ ਕਾਨੂੰਨੀ ਸਲਾਹ ਦਿੰਦੀ ਆ ਰਹੀ ਹਾਂ। ਜੇ ਤੁਹਾਡਾ ਕੋਈ ਵੀ ਸੈਪਰੇਸ਼ਨ, ਬੱਚਿਆਂ ਦਾ ਪ੍ਰੋਪਰਟੀ ਜਾਂ ਫਾਈਨੈਂਸ਼ੀਅਲ ਰੂਪ ਵਿੱਚ ਕੋਈ ਵੀ ਸਲਾਹ ਜਾਂ ਰੈਪ੍ਰੈਜੈਂਟੇਸ਼ਨ ਚਾਹੀਦੀ ਹੈ, ਤਾਂ ਮੇਰੇ ਨਾਲ ਪੂਰੀ ਕੌਨਫੀਡੈਂਸ ਵਿੱਚ ਰਾਬਤਾ ਕਰੋ। ਦਾਸ ਇੰਦਰਜੀਤ ਸਿੰਘ ਆਪ ਜੀ ਲਈ ਪ੍ਰੋਗਰਾਮ ਮਸਲੇ ਪੇਸ਼ ਕਰ ਰਿਹਾ ਹੈ। ਜਿਸ ਤਰ੍ਹਾਂ ਸਤਸੰਗ ਜੀ ਆਪ ਜੀ ਨੂੰ ਪਤਾ ਹੈ ਕਿ ਇਹ ਪ੍ਰੋਗਰਾਮ ਹਰ ਹਫ਼ਤੇ ਮੰਗਲਵਾਰ ਪਹਿਲਾਂ 6 ਤੋਂ 7 ਦਿੱਤਾ ਜਾਂਦਾ ਸੀ, ਪਰ ਹੁਣ ਟਾਈਮ ਵਿੱਚ ਤਬਦੀਲੀ ਹੋਈ ਹੈ। ਅੱਜ ਇਹ ਪ੍ਰੋਗਰਾਮ ਆਪ ਜੀ ਦੀ ਸੇਵਾ ਵਿੱਚ 7 ਵਜੇ ਤੋਂ ਲਾ ਕੇ 8 ਵਜੇ ਤੱਕ ਪੇਸ਼ ਕੀਤਾ ਜਾ ਰਿਹਾ ਹੈ, ਹਰ ਹਫ਼ਤੇ ਹੀ ਆਉਂਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਰ ਹਫ਼ਤੇ ਕੋਈ ਕਰੰਟ ਇਸ਼ੂ, ਟੋਪਿਕ, ਨਵਾਂ ਮਸਲਾ ਲੈ ਕੇ ਪੇਸ਼ ਹੁੰਦੇ ਹਾਂ। ਜਿਸ ਤਰ੍ਹਾਂ ਪਿਛਲੇ ਮਹੀਨੇ ਵਿੱਚ ਜੂਨ ਦੇ ਵਿੱਚ, ਜਿਸ ਤਰ੍ਹਾਂ ਆਪਾਂ ਨੂੰ ਪਤਾ ਸੀ ਕਿ ਆਪਣਾ ਘੱਲੂਘਾਰਾ ਸਾਰਾ ਮਹੀਨਾ ਚੱਲਦਾ ਰਿਹਾ, ਤਾਲਮੀ ਫੌਜੀਆਂ ਵਾਸਤੇ ਜੋ ਸੇਵਾ ਪੈਸਾ ਇਕੱਠਾ ਕੀਤਾ ਗਿਆ ਸਾਰਾ ਮਹੀਨਾ ਉਸ ਵਾਸਤੇ ਨਿਕਲਿਆ, ਅਤੇ ਪਿਛਲੇ ਹਫ਼ਤੇ ਅਸੀਂ ਫੈਮਿਲੀ ਬਾਰੇ ਗੱਲਾਂ ਬਾਤਾਂ ਕੀਤੀਆਂ, ਨਾਲ ਵਕੀਲ ਆਏ ਸਨ ਗੁਰਪ੍ਰੀਤ ਕੌਰ ਚਾਹਲ, ਉਹਨਾਂ ਨਾਲ ਗੱਲਬਾਤ ਕੀਤੀ, ਬਹੁਤ ਸਾਰੇ ਲੋਕਾਂ ਦੇ ਫੋਨ ਕਾਲਾਂ ਆਈਆਂ ਆਪਣੀਆਂ ਸਮੱਸਿਆਵਾਂ ਬਾਰੇ। ਫਿਰ ਵੀ ਅਸੀਂ ਪ੍ਰੋਗਰਾਮ ਉਸ ਦੇ ਉੱਪਰ ਜ਼ਰੂਰ ਰੱਖਾਂਗੇ, ਅਤੇ ਜੋ ਆਪਣੇ ਸਮੱਸਿਆਵਾਂ ਦੱਸੀਆਂ ਉਹਨਾਂ ਵਾਸਤੇ ਅਸੀਂ ਵਕੀਲ ਸਾਹਿਬ ਦੇ ਨਾਲ ਫਿਰ ਗੱਲਬਾਤ ਜ਼ਰੂਰ ਕਰਾਂਗੇ। ਸਤਸੰਗ ਜੀ, ਉਹ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ 1984 ਤੋਂ ਲੈ ਕੇ ਬਹੁਤ ਬਰੇ ਬਾਅਦ ਤੱਕ ਆਪਣੀ ਸਿੱਖ ਕੌਮ ਦੇ ਨਾਲ ਪੰਜਾਬ ਦੇ ਵਿੱਚ ਆਪਣੀ ਹੀ ਸਰਕਾਰ, ਆਪਣੀ ਹੀ ਪੁਲਿਸ ਕੀ ਕਾਰਾ ਕਰਦੀ ਰਹੀ, ਉਸ ਦੀਆਂ ਕਹਾਣੀਆਂ ਬੜੀਆਂ ਦੁਖੀਆਂ ਨੇ, ਅਤੇ ਉਸ ਦੇ ਵਿੱਚ ਹਜ਼ਾਰਾਂ ਹੀ ਸਿੱਖ ਨੌਜਵਾਨਾਂ ਨੇ ਸ਼ਹੀਦੀਆਂ ਪਾਈਆਂ ਨੇ। ਉਹਨਾਂ ਸ਼ਹੀਦੀਆਂ ਦੇ ਵਿੱਚ, ਸ਼ਹੀਦੀਆਂ ਦੀ ਕਤਾਰ ਦੇ ਵਿੱਚ ਇੱਕ ਸਨ ਡਾਕਟਰ ਗੁਰਪ੍ਰੀਤ ਸਿੰਘ ਜੀ ਵਿਰਕ। ਬਹੁਤ ਲੋਕ ਘੱਟ ਜਾਣਦੇ ਹੋਣਗੇ ਉਹਨਾਂ ਦੀ ਸ਼ਖਸੀਅਤ ਬਾਰੇ, ਕੌਣ ਸਨ ਡਾਕਟਰ ਗੁਰਪ੍ਰੀਤ ਸਿੰਘ ਜੀ ਵਿਰਕ। ਅੱਜ ਮੇਰੇ ਕੋਲ ਸਟੂਡੀਓ ਦੇ ਵਿੱਚ ਆਏ ਨੇ ਉਹਨਾਂ ਦੇ ਧਰਮ ਪਤਨੀ ਭੈਣ ਜੀ ਪਰਮਿੰਦਰ ਪਾਲ ਕੌਰ ਵਿਰਕ, ਅਤੇ ਉਹਨਾਂ ਦੇ ਨਾਲ ਆਏ ਨੇ ਲਵਛਿੰਦਰ ਸਿੰਘ ਜੀ ਡੱਲੇਵਾਲ। ਆਪ ਜੀ ਦਾ ਸਟੂਡੀਓ ਦੇ ਵਿੱਚ ਆਉਂਦਾ ਭੈਣ ਜੀ, ਜੀ ਆਇਆਂ ਨੂੰ, ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦੀ ਜੋ ਸ਼ਖਸੀਅਤ ਸੀ, ਜੋ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ, ਜਿਸ ਤਰ੍ਹਾਂ ਉਹ ਪੜ੍ਹ ਕੇ ਘਰਦਿਆਂ ਨੇ ਪੜ੍ਹਾਏ, ਡਾਕਟਰ ਬਣੇ ਅਤੇ ਸਿੱਖੀ ਦਾ ਪ੍ਰਚਾਰ ਉਹਨੀ ਕਰਨਾ ਸ਼ੁਰੂ ਕੀਤਾ, ਜੋ ਕਿ ਵਿਰੋਧੀਆਂ ਤੋਂ ਸਹਿਆ ਨਾ ਗਿਆ, ਅਤੇ ਉਹਨਾਂ ਦੀ ਜੋ ਕਹਾਣੀ ਹੈ, ਜੋ ਉਹਨਾਂ ਨੇ ਕੌਮ ਵਾਸਤੇ ਸ਼ਹੀਦੀ ਪਾਈ ਹੈ, ਕੀਤਾ ਹੈ, ਇਸ ਦੀ ਸਾਰੀ ਗੱਲਬਾਤ ਆਪਾਂ ਕਰਾਂਗੇ ਅੱਜ ਭੈਣ ਜੀ ਹੁਣਾਂ ਦੇ ਨਾਲ। ਭੈਣ ਜੀ, ਤੁਸੀਂ ਇਹ ਦੱਸੋ ਪਹਿਲਾਂ, ਕਿਉਂਕਿ ਸੰਗਤਾਂ ਨੂੰ ਮੇਰਾ ਖਿਆਲ ਬਹੁਤ ਘੱਟ ਪਤਾ ਹੋਏਗਾ ਡਾਕਟਰ ਵਿਰਕ ਸਾਹਿਬ ਬਾਰੇ, ਹਾਂਜੀ, ਤੁਸੀਂ ਇਹ ਦੱਸੋ ਵੀ ਡਾਕਟਰ ਸਾਹਿਬ ਕੌਣ ਸਨ, ਡਾਕਟਰ ਗੁਰਪ੍ਰੀਤ ਸਿੰਘ ਜੀ ਕੌਣ ਸਨ? ਡਾਕਟਰ ਗੁਰਪ੍ਰੀਤ ਸਿੰਘ ਜੀ, ਮਤਲਬ ਮੇਰੀ ਮੈਰਿਜ ਉਹਨਾਂ ਨਾਲ, ਹਾਂਜੀ, 16 ਅਗਸਤ 1987 ਨੂੰ ਹੋਈ ਸੀਗੀ। ਠੀਕ ਹੈ ਜੀ। ਇਹ ਉਸ ਟਾਈਮ ਲੁਧਿਆਣੇ ਜਿਹੜੀ PAU ਯੂਨੀਵਰਸਿਟੀ 'ਚੋਂ ਉਹਨਾਂ ਨੇ BBSC ਕੀਤੀ ਸੀ। ਠੀਕ ਹੈ ਜੀ। ਅਤੇ ਮੀਰਪੁਰ ਜੱਟਾਂ ਨਵਾਂਸ਼ਹਿਰ ਦੇ ਵਿੱਚ ਉਸ ਟਾਈਮ ਹੋਸਪਿਟਲ ਜਿਹੜਾ ਸੀਗਾ, ਹਾਂਜੀ, ਉੱਥੇ ਉਹਨਾਂ ਦੀ ਪੋਸਟਿੰਗ ਸੀ। ਠੀਕ ਹੈ ਜੀ। ਅਤੇ ਮੈਂ ਉਸ ਟਾਈਮ ਲੁਧਿਆਣੇ ਦੇ ਵਿੱਚ BSNL ਟੈਲੀਕੋਮ, ਜਿਹੜਾ ਸੈਂਟਰ ਗੌਰਮੈਂਟ ਦੀ ਡਿਪਾਰਟਮੈਂਟ ਸੀ, ਉੱਥੇ SDO ਲੱਗੀ ਹੋਈ ਸੀ। ਠੀਕ ਹੈ ਜੀ। ਅਤੇ ਥੋੜ੍ਹੇ ਦਿਨਾਂ ਬਾਅਦ ਹੀ ਮੈਰਿਜ ਦੇ, ਸਾਡੇ 2 ਮਹੀਨੇ ਬਾਅਦ, ਜਾਣੀ 13 ਅਕਤੂਬਰ 1987 ਨੂੰ, ਹਾਂਜੀ, ਸਾਡੇ ਘਰੇ ਜਦੋਂ ਰੇਡ ਹੋਇਆ, ਹਾਂਜੀ, ਤੇ ਮੈਨੂੰ ਉਦੋਂ ਪਤਾ ਲੱਗਿਆ ਕਿ ਡਾਕਟਰ ਸਾਹਿਬ ਜਿਹੜੇ ਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੈਂਬਰ ਸੀ, ਤੇ ਭਾਈ ਦਲਜੀਤ ਸਿੰਘ ਬਿੱਟੂ ਦੇ ਬੜੇ ਕਰੀਬ ਸਨ। ਹਾਂਜੀ। ਸੋ ਡਾਕਟਰ ਵਿਰਕ ਸਾਹਿਬ ਜਨ, ਉਹ ਐਗਰੀਕਲਚਰ ਯੂਨੀਵਰਸਿਟੀ, ਜਿਸ ਨੂੰ ਆਪਣੇ ਲੁਧਿਆਣਾ 'ਚ ਕਹਿੰਦੇ ਖੇਤੀਬਾੜੀ ਵਾਲੀ ਯੂਨੀਵਰਸਿਟੀ, ਪੇਂਡੂ ਬੋਲੀ ਵਿੱਚ, ਉੱਥੋਂ ਪੜ੍ਹ ਕੇ ਡਾਕਟਰ ਦੀ ਉਪਾਧੀ ਲੈ ਕੇ ਨਵਾਂਸ਼ਹਿਰ ਦੇ ਇੱਕ ਹੋਸਪਿਟਲ ਦੇ ਵਿੱਚ ਆਪਣੀ ਨੌਕਰੀ ਕਰ ਰਹੇ ਸਨ, ਅਤੇ ਵੈਟਰਨਰੀ ਡਾਕਟਰ ਸਨ, ਕਿਉਂਕਿ ਪਿੰਡਾਂ ਦੇ ਵਿੱਚ ਖਾਸ ਕਰ ਉਹਨਾਂ ਦਾ ਕਿਸਾਨਾਂ ਦੇ ਨਾਲ ਹੀ ਰਾਬਤਾ ਹੋਏਗਾ। ਅਤੇ ਭੈਣ ਜੀ ਉਹਨਾਂ ਦੀ ਇਹ ਵੀ ਉਸ ਵੇਲੇ ਸੈਂਟਰ ਗੌਰਮੈਂਟ ਦੀ ਨੌਕਰੀ ਕਰਦੇ ਸਨ ਲੁਧਿਆਣੇ ਵਿੱਚ, ਅਫਸਰ ਵਾਲੀ ਪੋਸਟ ਸੀ, SDO ਸੀ, ਤੁਸੀਂ SDO ਸਨ। ਅਤੇ ਸ਼ਾਦੀ ਤੋਂ ਬਾਅਦ ਇਹਨਾਂ ਨੂੰ, ਜਿਸ ਤਰ੍ਹਾਂ ਇਹ ਦੱਸਦੇ ਨੇ, ਪਤਾ ਲੱਗਾ ਵੀ ਉਹ
ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਰਗਰਮ ਮੈਂਬਰ ਸਨ। ਮੈਨੂੰ ਮੈਂਬਰ ਤਾਂ ਕਿਸੇ ਵੀ ਪਾਰਟੀ ਦਾ ਹੋ ਸਕਦਾ, ਠੀਕ ਹੈ ਨਾ, ਉਹਨਾਂ ਨੂੰ ਇਹ ਪੁਲਿਸ ਨੇ ਰੇਡ ਕਿਉਂ ਕੀਤਾ? ਕਿਉਂਕਿ ਉਸ ਟਾਈਮ ਇਹ ਇੱਕ ਗਰਮ ਧੜਾ ਸੀ, ਆਪਾਂ ਨੂੰ ਸਭ ਨੂੰ ਪਤਾ, ਠੀਕ ਹੈ ਜੀ। ਅਤੇ ਦੂਸਰੀ ਗੱਲ ਹੈ ਕਿ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਜਦੋਂ 84 ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਕੀਰਤਨ ਦਰਬਾਰ ਕਰਾਇਆ ਸੀ, ਉੱਥੋਂ ਦੇ ਸਾਰੇ ਸਟੂਡੈਂਟਸ ਨੇ ਮਿਲ ਕੇ ਲੁਧਿਆਣੇ ਦੇ ਵਿੱਚ, ਹਾਂਜੀ ਠੀਕ ਹੈ ਜੀ। ਅਤੇ ਉਹ ਆਰਗੇਨਾਈਜ਼ ਕਰਨ ਦੇ ਵਿੱਚ ਜਿਹੜੇ ਮੇਨ ਹੈੱਡ ਸੀਗੇ ਇਹ ਡਾਕਟਰ ਸਾਹਿਬ ਸੀਗੇ, ਠੀਕ ਹੈ ਜੀ। ਅਤੇ ਸੈਕੰਡਲੀ ਇਹਨਾਂ ਦਾ ਸਾਰਿਆਂ ਦੇ ਗਰੁੱਪ ਭਾਈ ਦਲਜੀਤ ਸਿੰਘ ਹੋਣੀ ਮੋਸਟਲੀ ਜਿੰਨੇ ਇਸ ਬੈਚ ਮੇਟ ਸੀਗੇ ਸਾਰੇ ਮੂਵਮੈਂਟ ਨਾਲ ਸੀ, ਅਤੇ ਇਹਨਾਂ ਦੇ ਵਿੱਚ ਜਿਹੜੇ ਕੁਝ ਸੀਗੇ ਉਹ ਆਲਰੇਡੀ ਅੰਡਰਗਰਾਊਂਡ ਹੋ ਚੁੱਕੇ ਸੀ, ਜਿਨ੍ਹਾਂ 'ਚੋਂ ਭਾਈ ਦਲਜੀਤ ਸਿੰਘ ਜੀ, ਡਾਕਟਰ ਸਿੱਖੋਂ, ਪ੍ਰੀਤਮ ਸਿੰਘ ਸਿੱਖੋਂ ਵੀ ਜੀ, ਹਾਂਜੀ, ਇਹ ਸਾਰੇ ਪਹਿਲਾਂ ਹੀ ਉਹਨਾਂ ਤੋਂ ਅੰਡਰਗਰਾਊਂਡ ਸੀਗੇ। ਡਲਵਾ ਸਰ, ਤੁਸੀਂ ਕਿਉਂਕਿ ਕਾਫੀ ਇਸ ਬਾਰੇ ਜਾਣਦੇ ਹੋ, ਤੁਸੀਂ ਥੋੜ੍ਹੀ ਜਾਣਕਾਰੀ ਜ਼ਰੂਰ ਵਿਸਥਾਰ ਦੇ ਨਾਲ ਸੰਗਤਾਂ ਨੂੰ ਦਿਓ, ਕਿਉਂਕਿ ਪੰਜੇ ਹੁਣੀ ਸਿੱਖੋਂ ਉਹਨਾਂ ਦੀ ਵੀ ਗੱਲ ਕੀਤੀ ਹੈ, ਡਾਕਟਰ ਵਿਰਕ ਸਾਹਿਬ ਦੀ ਵੀ ਗੱਲ ਹੈ, ਇਹਨਾਂ ਦੀ ਸ਼ਹਾਦਤ ਵਾਸਤੇ ਤੁਸੀਂ ਥੋੜ੍ਹਾ ਜਿਹਾ ਆਪਣਾ ਦੇਖਿਆ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਾ ਸਾਹਿਬ ਸ਼ਹਾਦਤ ਵਾਸਤੇ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਇਹੋ ਜਿਹਾ ਪਰਿਵਾਰ ਆ ਨਾ, ਕਿਉਂਕਿ ਆਮ ਧਾਰਨਾ ਆਪਾਂ ਸੁਣਦੇ ਹਾਂ ਕਈਆਂ ਤੋਂ ਵੀ ਸਿੱਖ ਸੰਘਰਸ਼ ਚੱਲਿਆ, ਉਹਦੇ ਵਿੱਚ ਕਈ ਪਰਿਵਾਰ ਸੀਗੇ ਜਿਹੜੇ ਲੱਖਾਂ ਵਾਲੇ ਪਰਿਵਾਰ ਲੱਖਾਂ ਤੋਂ ਕੱਖਾਂ ਦੇ ਹੋ ਗਏ, ਅਤੇ ਕਈਆਂ ਨੇ ਇਹਦਾ ਨਜਾਇਜ਼ ਫਾਇਦਾ ਲਿਆ, ਉਹ ਕੱਖਾਂ ਵਾਲੇ ਲੱਖਾਂ ਦੇ ਹੋ ਗਏ। ਅੱਜ ਜੇ ਆਪਾਂ ਇਸ ਪਰਿਵਾਰ ਦੀ ਗੱਲ ਕਰੀਏ ਨਾ, ਇਹ ਉਹਨਾਂ ਪਰਿਵਾਰਾਂ 'ਚ ਮੁੱਢਲੀ ਕਤਾਰ ਦੇ ਵਿੱਚ ਸ਼ਾਮਿਲ ਆ ਜਿਹੜਾ ਪਰਿਵਾਰ ਲੱਖਾਂ ਦਾ ਵਿੱਚ ਸੀਗਾ, ਅਤੇ ਹੁਣ ਇਸ ਵੇਲੇ ਬਾਅਦ ਵਿੱਚ ਕੱਖਾਂ ਪਰ ਇਹਨਾਂ ਨੂੰ ਰੁਲਣਾ ਪਿਆ, ਕਿਉਂਕਿ ਆਪਾਂ ਆਪ ਜਾਣਦਾ ਕਿ SDO ਦੀ ਪੋਸਟ ਕਿੰਨੀ ਵੱਡੀ ਪੋਸਟ ਹੁੰਦੀ ਆ, ਉਹਨਾਂ ਦੀ ਪੋਸਟ ਆ, ਔਰ ਦੂਸਰੇ ਪਾਸੇ ਉਹ ਸਰਕਾਰੀ ਜੋਬ ਸੀਗੀ, ਔਰ ਸਾਰਾ ਕੁਛ ਜਾਂਦਾ ਰਿਹਾ, ਸਾਰਾ ਭਵਿੱਖ ਇਹਨਾਂ ਦਾ ਤਬਾਹ ਹੋਇਆ ਸੰਘਰਸ਼ ਦੀ ਖਾਤਰ। ਔਰ ਡਾਕਟਰ ਗੁਰਪ੍ਰੀਤ ਸਿੰਘ ਸਿੱਖ ਵਿਰਕ ਜਿਹੜੇ ਸੀਗੇ, ਇਹ ਡਾਕਟਰ ਪ੍ਰੀਤਮ ਸਿੰਘ ਸੇਖੋਂ, ਭਾਈ ਦਲਜੀਤ ਸਿੰਘ ਬਿੱਟੂ ਅਤੇ ਹੋਰ ਇਹਨਾਂ ਦੇ ਅਨੇਕਾਂ ਸਾਥੀ ਇਸ ਮੂਵਮੈਂਟ ਦੇ ਵਿੱਚ ਇਕੱਠੇ ਕੰਮ ਕਰਦੇ ਹੁੰਦੇ ਸੀ, ਭਾਈ ਹਰਜਿੰਦਰ ਸਿੰਘ ਜਿੰਦਾ ਸ਼ਹੀਦ ਜਿਹੜੇ ਹੋਏ ਆਪਣੇ, ਭਾਈ ਮਥੁਰਾ ਸਿੰਘ ਜੀ ਜਿਹਨਾਂ ਦਾ ਅਸਲੀ ਨਾਂ ਭਾਈ ਹਰਵਿੰਦਰ ਸਿੰਘ ਸੀਗੇ, ਅਤੇ ਹੋਰ ਅਨੇਕਾਂ ਸਿੰਘ ਸੀਗੇ ਇਹੋ ਜਿਹੇ, ਇਹਨਾਂ ਦਾ ਇੱਕ ਜਿੱਦਾਂ ਜਿਹੜੇ MBBS ਸੀ, ਕੋਈ BSC ਸੀਗਾ, ਇਹਨਾਂ ਦਾ ਸਾਰਿਆਂ ਦਾ ਗਰੁੱਪ ਸੀਗਾ, ਆਪਣਾ ਸਿੱਖ ਕੌਮ ਦੇ ਜਿਹੜੇ ਨੌਜਵਾਨ ਉਦੋਂ ਪੜ੍ਹੇ ਲਿਖੇ ਸੀਗੇ, ਇਹ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਤੋਂ ਬਹੁਤ ਸਾਰੇ ਇਸ ਤਰ੍ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ, ਕਿਉਂਕਿ ਐਗਰੀਕਲਚਰ ਯੂਨੀਵਰਸਿਟੀ ਅਤੇ ਦੂਸਰੇ ਪਾਸੇ GNG ਕਾਲਜ ਆ ਜਿਹੜਾ, ਇਹ ਉਸ ਵੇਲੇ ਗੜ੍ਹ ਸੀਗੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਔਰ ਇਹਨਾਂ ਵਿੱਚੋਂ ਬਹੁਤ ਸਾਰੇ ਨੌਜਵਾਨ ਮੂਵਮੈਂਟ ਦੇ ਵਿੱਚ ਆਏ ਆ, ਔਰ ਜਿਹੜੇ ਇਹ ਗਰੁੱਪ ਸੀਗਾ ਹੈ ਨਾ, ਸਾਰਾ ਪੜ੍ਹਿਆ ਲਿਖਿਆ ਵਾਲਾ ਗਰੁੱਪ, ਇਹਨਾਂ ਨੇ ਉਹ ਧਾਰਨਾ ਨੂੰ ਰੱਦ ਕਰਦੇ ਆ ਇਹ, ਜਿਹੜੇ ਕਹਿੰਦੇ ਸੀ ਮੂਵਮੈਂਟ ਦਾ ਅਨਪੜ੍ਹਾਂ ਦਾ ਕੰਮ ਆ, ਇਹ ਉਸ ਧਾਰਨਾ ਨੂੰ ਵੀ ਰੱਦ ਕਰਦੇ ਆ, ਵੀ ਜਿਹੜੇ ਕਹਿੰਦੇ ਸੀਗੇ ਇਹ ਬੇਰੁਜ਼ਗਾਰੀ ਜਿਹੜੇ ਬੰਦੇ ਆ ਨਾ, ਬੇਰੁਜ਼ਗਾਰ ਆ, ਉਹਨਾਂ ਨੇ ਹਥਿਆਰ ਚੱਕ ਲਿਆ ਅਤੇ ਸੰਘਰਸ਼ ਲੜਿਆ, ਇਹ ਸਾਬਤ ਕਰਦੇ ਆ ਕਿ ਨਾ ਇਹਨਾਂ ਨੂੰ ਕੋਈ ਆਰਥਿਕ ਇਹਨਾਂ ਦਾ ਕੋਈ ਪੱਖ ਕਮਜ਼ੋਰ ਸੀਗਾ, ਨਾ ਹੀ ਇਹਨਾਂ ਦਾ ਜਿਹੜਾ ਆਪਣੇ ਇੰਟੈਲੀਜੈਂਟ ਵੀ ਪੂਰੇ ਸੀਗੇ, ਇਹਨਾਂ ਦਾ ਭਵਿੱਖ ਵੀ ਇਹ ਸੁਨਹਿਰੀ ਸੀਗਾ, ਪਰ ਇਹਨਾਂ ਨੇ ਧਰਮ ਦੇ ਮਾਰਗ 'ਤੇ ਚੱਲਣ ਦਾ ਰਸਤਾ ਚੁਣਿਆ, ਔਰ ਕੌਮ ਨੂੰ ਆਜ਼ਾਦ ਕਰਵਾਉਣ ਵਾਸਤੇ ਇਹਨਾਂ ਨੇ ਸੰਘਰਸ਼ ਲੜਿਆ ਔਰ ਸ਼ਹੀਦੀਆਂ ਪਾਈਆਂ। ਭੈਣ ਜੀ, ਤੁਸੀਂ ਜਦੋਂ ਤੁਹਾਡੀ ਸ਼ਾਦੀ ਹੋਈ ਡਾਕਟਰ ਸਾਹਿਬ ਨਾਲ, ਤੁਹਾਡੀ ਯੋਗਤਾ ਕੀ ਸੀ? ਤੁਸੀਂ ਕਿਉਂਕਿ ਵੈਸੇ ਤਾਂ ਤੁਸੀਂ ਦੱਸਿਆ ਵੀ SDO ਸੀ, ਸੈਂਟਰ ਗੌਰਮੈਂਟ ਦੇ ਮਹਿਕਮੇ 'ਚ ਕੰਮ ਕਰਦੇ ਸੀ ਟੈਲੀਫੋਨ, ਤੁਹਾਡੀ ਵਿੱਦਿਅਕ ਯੋਗਤਾ ਉਸ ਵੇਲੇ ਕੀ ਸੀ? ਉਸ ਟਾਈਮ 'ਚ ਮੈਂ ਸਿਰਫ MA ਇੰਗਲਿਸ਼ ਕੀਤੀ ਹੋਈ ਸੀਗੀ। MA ਇੰਗਲਿਸ਼ ਦੀ ਕੀਤੀ ਹੋਈ ਸੀ? ਹਾਂਜੀ, ਲੁਧਿਆਣਾ ਗਵਰਨਮੈਂਟ ਕਾਲਜ ਫੋਰ ਬੋਇਜ਼ ਤੋਂ। ਠੀਕ ਹੈ ਜੀ। ਕਿਉਂਕਿ ਗਰਲਸ ਕਾਲਜ ਦੇ ਵਿੱਚ MA ਨਹੀਂ ਸੁਣਦੀ, ਲੜਕੀਆਂ ਇੰਗਲਿਸ਼ ਵੱਲ ਤਾਂ ਕੋਈ ਜਾਂਦੀ ਨਹੀਂ। ਹਾਂਜੀ, ਉਹ ਐਜੂਕੇਸ਼ਨ ਪੋਸਟ ਗ੍ਰੈਜੂਏਸ਼ਨ ਚੱਲਦੀ ਕਾਲਜਾਂ 'ਚ। ਹਾਂਜੀ ਹਾਂਜੀ। ਤੇ ਉਸ ਟਾਈਮ ਇੰਗਲਿਸ਼ ਦੀਆਂ ਬੁੱਕਸ ਵੀ ਨਹੀਂ ਸੀ ਮਿਲਦੀਆਂ, ਤੇ ਇੱਕ ਆਪਣੇ ਆਮ ਜਿਵੇਂ ਧਾਰਨਾ ਸੀ ਕਿ ਇੰਗਲਿਸ਼ ਇਜ਼ ਅ ਫੋਰਨ ਲੈਂਗੁਏਜ। ਹਾਂਜੀ। ਇਟ ਵਾਸ ਟੂ ਟਫ। ਹਾਂਜੀ। ਬੁੱਕਸ ਨਹੀਂ ਸੀ ਅਵੇਲੇਬਲ ਹੁੰਦੀਆਂ, ਤੇ ਉਹਦੇ ਲਈ ਕਾਫੀ ਜਦੋਜਹਿਦ ਕਰਨੀ ਪੈਂਦੀ ਸੀ ਤੁਹਾਨੂੰ। ਤੇ ਇਹ ਬੋਇਜ਼ ਕਾਲਜ 'ਚ ਜਾਣਾ ਸੀ, ਅਤੇ ਉਸ ਬੋਇਜ਼ ਕਾਲਜ 'ਤੇ ਯੂ ਕਾਂਟ ਬਿਲੀਵ ਕਿ ਵੀ ਵਰ ਹਾਲਡੀ 5 or 6 ਗਰਲਸ ਇਨ ਦਾ, ਮਤਲਬ ਜਿਹੜਾ ਪੂਰਾ ਕਾਲਜ ਸੀ ਬਾਕੀ ਸਾਰੇ ਬੋਇਜ਼ ਸੀ। ਠੀਕ ਹੈ ਜੀ। ਕਿਉਂਕਿ ਆਮ ਆਪਾਂ ਦੇਖਦੇ ਹਾਂ ਵੀ ਆਪਣੇ ਖਾਸ ਕਰ ਪਿੰਡਾਂ ਦੀਆਂ ਵੀ ਕਹਿ ਲਓ ਜਾਂ ਸਿੱਖਾਂ ਦੀਆਂ ਜੋ ਲੜਕੀਆਂ ਆ, ਉਹ ਜੋ ਪੋਸਟ ਗ੍ਰੈਜੂਏਸ਼ਨ ਚਾਹੇ ਹਿਸਟਰੀ ਕਰ ਲਈ ਚਾਹੇ ਪੰਜਾਬੀ ਕਰ ਲਏ, ਤੁਹਾਡੇ ਮਨ 'ਚ ਇੰਗਲਿਸ਼ ਬਾਰੇ ਕਿਉਂ ਸ਼ੌਂਕ ਵੀ ਮੈਂ ਇੰਗਲਿਸ਼ ਦੀ ਜਿਹੜੀ ਆ MA ਪੋਸਟ ਗ੍ਰੈਜੂਏਸ਼ਨ ਕਰਨੀ ਹੈ? ਜਦੋਂ ਮੈਂ 10th 'ਚ ਪੜ੍ਹਦੀ ਸੀ, ਮੈਂ ਖਾਲਸਾ ਸਕੂਲ ਦੇ ਵਿੱਚ ਦੀ ਸਟੂਡੈਂਟ ਰਹੀ ਹਾਂ। ਹਾਂਜੀ। ਅਤੇ ਉੱਥੋਂ ਦੇ ਜਿਹੜੇ ਹੈੱਡ ਮਾਸਟਰ ਸਾਹਿਬ ਸੀਗੇ ਸਾਡੇ, ਸਰਦਾਰ ਸ਼ੇਰ ਸਿੰਘ ਜੀ ਸੀਗੇ, ਅਤੇ ਉਹ ਜਦੋਂ ਇੰਗਲਿਸ਼ ਕਰਾਉਂਦੇ ਹੁੰਦੇ ਸੀ ਤਾਂ ਉਸ ਤੋਂ ਬਾਅਦ ਕੋਈ ਟੈਸਟ ਹੋਣਾ ਅਤੇ ਮੈਂ ਟੌਪ ਕਰਦੀ ਹੁੰਦੀ ਸੀ, ਮੇਰੀ ਰਾਈਟਿੰਗ ਉਹਨਾਂ ਨੂੰ ਵਧੀਆ ਸੀ, ਅਤੇ ਉਹ ਹਰ ਵਾਰੀ ਕਹਿੰਦੇ ਸੀ ਵੀ ਮੈਨੂੰ ਮਾਣ ਹੈ ਕਿ ਮੇਰੇ ਸਕੂਲ ਦੀ ਇੱਕੋ ਹੀ ਲੜਕੀ ਜਿਹੜੀ MA ਇੰਗਲਿਸ਼ ਕਰ ਸਕਦੀ ਹੈ, ਉਹ ਪਰਮਿੰਦਰ ਤੂੰ ਹੈ। ਠੀਕ ਹੈ ਜੀ। ਅਤੇ ਉਹ ਉਹਨਾਂ ਦਾ ਇਨਕਰੇਜ ਕੀਤਾ ਹੋਇਆ, ਅਤੇ ਮੈਨੂੰ ਇਹ ਲੱਗਦਾ ਸੀ ਕਿ ਮੇਰੇ ਜਿਹੜੇ ਹੈੱਡ ਮਾਸਟਰ ਨੇ ਉਹ ਮੈਨੂੰ ਇਹ ਵਰਡ ਕਹਿੰਦੇ ਨੇ,
ਤੇ ਮੈਨੂੰ ਇਹ ਕੰਮ ਕਰਨਾ ਚਾਹੀਦਾ ਤੇ ਉਸ ਕਰਕੇ ਮੇਰਾ ਇੰਟਰਸਟ ਵੱਧ ਗਿਆ ਇੰਗਲਿਸ਼ ਵੱਲ। ਠੀਕ ਜੀ। ਤੇ ਉਸ ਤੋਂ ਪਹਿਲਾਂ ਮੈਂ ਜਿਹੜੀ ਗ੍ਰੈਜੂਏਸ਼ਨ ਕੀਤੀ ਸੀ ਉਹਦੇ ਵਿੱਚ ਵੀ ਮੇਰਾ ਜਿਹੜਾ ਇੰਗਲਿਸ਼ ਸੀ ਆਨਰਸ ਲਈ ਹੋਈ ਸੀਗੀ। ਠੀਕ ਹੈ ਜੀ। ਦੈਨ ਫਿਰ ਸਾਰਾ ਕਿਉਂਕਿ ਇੰਗਲਿਸ਼ ਇਹਦਾ ਮਤਲਬ ਤੁਹਾਡਾ ਬਹੁਤ ਗੁੱਡ ਫੇਵਰੇਟ ਸਬਜੈਕਟ ਸੀਗਾ। ਉਸ ਤੋਂ ਬਾਅਦ ਕਿਉਂਕਿ ਤੁਹਾਡੀ ਵਿੱਦਿਅਕ ਯੋਗਤਾ ਹੋਈ ਹੈ, ਤੁਸੀਂ ਉਸ ਵੇਲੇ ਆਫਿਸਰ ਦੇ ਰੈਂਕ ਤੇ ਕੰਮ ਕਰਦੇ ਸੀਗੇ, ਇਹਦਾ ਮਤਲਬ ਡਾਕਟਰ ਸਾਹਿਬ ਵੀ ਵਧੀਆ ਨੌਕਰੀ ਕਰਦੇ ਸੀਗੇ ਤੇ ਤੁਸੀਂ ਵੈਲ ਸੈਟਲ ਪੂਰਾ ਜਿਹਨੂੰ ਆਪਾਂ ਕਹਿ ਲਈਏ ਇੱਕ ਪੜ੍ਹਿਆ ਲਿਖਿਆ ਜੋੜਾ, ਜਿਸ ਨੂੰ ਆਪਾਂ ਆਪਣੀ ਕੌਮ ਦੇ ਸਾਹਮਣੇ ਕਹਿ ਲਈਏ ਬਈ ਇੱਕ ਕਿਸਮ ਦੀ ਜਿਹਨੂੰ ਆਪਾਂ ਕਹਿੰਦੇ ਹੈਗੇ ਹਾਂ ਬਈ ਆਪਾਂ ਨੂੰ ਉਸ ਦੱਸਦਾ ਵੀ ਇਹ ਜਿਹੜਾ ਪੜ੍ਹਿਆ ਲਿਖਿਆ ਜੋੜਾ ਸਾਨੂੰ ਗਾਂਹ ਅਗਵਾਈ ਕਰੇਗਾ ਕੌਮ ਦੇ ਯੂਥ ਵਾਸਤੇ, ਉਹ ਕਪਲ ਸੀ ਤੁਸੀਂ। ਠੀਕ ਹੈ ਨਾ। ਤੇ ਡਾਕਟਰ ਸਾਹਿਬ ਨੂੰ ਜਿਹੜਾ ਜਿਸ ਤਰ੍ਹਾਂ ਤੁਸੀਂ ਕਿਹਾ ਬਈ ਤੁਹਾਡਾ 1987 ਵਿੱਚ ਤੁਹਾਡੀ ਮੈਰਿਜ ਹੋ ਗਈ, ਹਾਂਜੀ, ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਤੁਸੀਂ ਕਿਹਾ ਕੁਝ 2 ਮਹੀਨੇ ਬਾਅਦ ਰੇਟ ਪਿਆ ਘਰ ਤੁਹਾਡੇ, ਹਾਂਜੀ ਹਾਂਜੀ। ਤੇ ਉਦੋਂ ਫਿਰ ਡਾਕਟਰ ਸਾਹਿਬ ਪਕੜੇ ਗਏ ਜਾਂ ਕਿਸ ਤਰ੍ਹਾਂ? ਨਹੀਂ, ਉਹ ਜਦੋਂ ਰੇਟ ਪਿਆ ਉਹ ਘਰ ਨਹੀਂ ਸੀਗੇ। ਠੀਕ ਹੈ ਜੀ। ਉਹ ਬਾਹਰ ਹੀ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਹੀ ਨੈਵਰ ਕੇਮ ਟੂ ਹੋਮ। ਅੱਛਾ ਜੀ। ਮਤਲਬ ਅੰਡਰਗਰਾਉਂਡ ਹੋ ਗਏ ਸੀ। ਤੇ ਉਦੋਂ ਜਦੋਂ ਰੇਟ ਪਿਆ ਸਾਰੀ ਫੈਮਿਲੀ ਇਕੱਠੀ ਰਹਿੰਦੇ ਸੀ, ਉਹਨਾਂ ਦੇ ਮਾਤਾ ਪਿਤਾ ਜਾਂ ਕਿਸ ਤਰ੍ਹਾਂ ਭਾਈ ਜਾਂ? ਹਾਂਜੀ, ਉਹਨਾਂ ਦੇ ਇੱਕੋ ਹੀ ਬ੍ਰਦਰ ਸੀ। ਹਾਂਜੀ। ਉਹਨਾਂ ਦੇ ਫਾਦਰ ਸੀ, ਮੰਮੀ ਸੀਗੇ। ਠੀਕ ਹੈ। ਤੇ ਮੈਂ ਬਾਈ ਚਾਂਸ ਹੀ ਆਪਣੇ ਪੇਰੈਂਟਸ ਵੱਲ ਆਈ ਹੋਈ ਸੀ। ਅੱਛਾ, ਤੁਸੀਂ ਆਪਣੇ ਪੇਰੈਂਟਸ ਵੱਲ ਗਏ ਸੀ। ਮੇਰੇ ਇਨ-ਲਾਸ ਤੇ ਮੇਰੇ ਪੇਰੈਂਟਸ ਤੇ ਘਰ ਦਾ ਰਸਤਾ ਜੇ ਆਪਾਂ ਬਾਈਕ ਤੇ ਜਾਂਦੇ ਸੀ 10-15 ਮਿੰਟ ਦਾ ਹੀ ਸੀ। ਲੱਗ ਗਈ ਸੀ ਮਤਲਬ। ਠੀਕ ਠੀਕ ਹੈ ਜੀ। ਤੇ ਜਦੋਂ ਰੇਡ ਪਿਆ ਉਸ ਤੋਂ ਬਾਅਦ ਉਹ ਤਾਂ ਨਹੀਂ ਐਫਆਰ ਹੋਈ ਪੁਲਿਸ ਤੇ, ਤੇ ਉਹਨੇ ਤੁਹਾਡੇ ਤੋਂ ਵੀ ਕੋਈ ਪੁੱਛਗਿੱਛ ਕੀਤੀ ਜਾਂ ਨਹੀਂ ਬਾਅਦ ਵਿੱਚ? ਹਾਂਜੀ, ਉਧਰੋਂ ਮੇਰੇ ਸਹੁਰਾ ਸਾਹਿਬ ਨੂੰ ਲੈ ਗਏ ਸੀਗੇ। ਅੱਛਾ ਜੀ। ਤੇ ਉਹਨਾਂ ਨੂੰ ਪੂਰੀ ਰਾਤ ਟੌਰਚਰ ਕਰਦੇ ਰਹੇ, ਉਹਨਾਂ ਨੇ ਦੱਸਿਆ ਨਹੀਂ ਨਾ ਮੇਰੇ ਬਾਰੇ ਵੀ ਅਸੀਂ ਕਿੱਥੇ ਹਾਂ। ਠੀਕ ਹੈ ਜੀ। ਤੇ ਦੂਸਰੇ ਦਿਨ ਉਹਨਾਂ ਨੂੰ ਇੰਨੀ ਹੋ ਵੀ ਕਿਸੇ ਤਰ੍ਹਾਂ ਪਤਾ ਲੱਗ ਗਿਆ ਮੇਰੇ ਪੇਰੈਂਟਸ ਦਾ ਘਰ। ਹਾਂਜੀ। ਉਹ ਇੱਧਰ ਆਏ, ਇੱਧਰੋਂ ਫਿਰ ਮੇਰੇ ਮਦਰ ਫਾਦਰ ਤੇ ਮੇਰੇ ਬ੍ਰਦਰ ਨੂੰ ਲੈ ਗਏ ਸੀਗੇ ਚੱਕ ਕੇ। ਠੀਕ ਹੈ ਜੀ। ਤੇ ਡਾਕਟਰ ਸਾਹਿਬ ਤੋਂ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਵੀ ਦੱਸਿਆ ਹੈਗਾ ਕਿਉਂਕਿ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੈਂਬਰ ਸੀ, ਪਰ ਤੁਸੀਂ ਤਾਂ ਉਸ ਵੇਲੇ ਮੈਂਬਰ ਨਹੀਂ ਕਿਉਂਕਿ ਸੈਂਟਰ ਗੌਰਮੈਂਟ ਦੀ ਨੌਕਰੀ ਕਰਦੇ ਸੀ, ਪੁਲਿਸ ਤੁਹਾਨੂੰ ਕਿਉਂ ਪੁੱਛਗਿੱਛ ਕਰਦੀ ਸੀ? ਉਹ ਇਹ ਕਹਿੰਦੇ ਸੀ ਕਿ ਦੇ ਆਰ ਨਿਊਲੀ ਵੈਡਡ ਕਪਲ ਹੈ ਨਾ, ਤੇ ਇਹਨਾਂ ਦੀ ਮੈਰਿਜ ਹੋਈ ਹੈ, ਉਹ ਆਪਣੀ ਵਾਈਫ ਨੂੰ ਮਿਲਣ ਜ਼ਰੂਰ ਆਏਗਾ। ਠੀਕ ਹੈ ਜੀ। ਉਹਨਾਂ ਦਾ ਇਹ ਲੌਜਿਕ ਵੀ ਹੁੰਦਾ ਸੀਗਾ। ਹਾਂ ਵੀ ਤੁਹਾਨੂੰ ਮਿਲਣ ਆਉਂਦੇ ਹੋਣਗੇ। ਮਿਲਣ ਆਉਂਦੇ ਸੀ। ਫਿਰ ਉਹ ਮੈਨੂੰ ਪੁੱਛਦੇ ਸੀ ਵੀ ਤੇਰੇ ਨਾਲ ਧੋਖਾ ਹੋਇਆ, ਕਈ ਆਫੀਸਰਸ ਜਦੋਂ ਆ ਕੇ ਮੇਰੇ ਤੋਂ ਪੁੱਛਗਿੱਛ ਕਰਦੇ ਸੀ, ਉਹਨਾਂ ਕਹਿਣਾ ਤੇਰੇ ਨਾਲ ਧੋਖਾ ਹੋਇਆ, ਤੂੰ ਛੱਡ ਦੇ। ਹਾਂਜੀ। ਤੇ ਮੈਂ ਉਹਨਾਂ ਕਹਿੰਦੇ ਸੀ ਵੀ ਮੇਰੇ ਨਾਲ ਕੋਈ ਧੋਖਾ ਨਹੀਂ ਹੋਇਆ। ਠੀਕ ਹੈ ਜੀ। ਠੀਕ ਹੈ। ਫਿਰ ਪੁੱਛੇ ਤੈਨੂੰ ਦੱਸਿਆ? ਮੈਂ ਕਿਹਾ ਵੀ ਨਹੀਂ। ਤੇ ਉਹ ਇੱਦਾਂ ਦੀਆਂ ਗੱਲਾਂ ਕਰਕੇ, ਤੇ ਜੇ ਤੈਨੂੰ ਦੱਸਿਆ ਨਹੀਂ ਸੀ ਤੇਰੇ ਨਾਲ ਧੋਖਾ ਹੈਗਾ, ਤੇ ਮੈਂ ਕਹਿੰਦੀ ਸੀ ਵੀ ਨਹੀਂ, ਵੀ ਉਹ ਸਿੱਖੀ ਦੀ ਰਾਹ 'ਤੇ ਹੈ, ਮੂਵਮੈਂਟ ਦੀ ਰਾਹ 'ਤੇ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਮੇਰੇ ਨਾਲ ਧੋਖਾ ਹੋਇਆ। ਜੇ ਨਹੀਂ ਦੱਸਿਆ ਤੇ ਮੈਨੂੰ ਉਸ ਚੀਜ਼ ਦਾ ਵੀ ਕੋਈ ਇਤਰਾਜ਼ ਨਹੀਂ ਸੀ। ਮੇਨ ਜੋ ਮਕਸਦ ਸਿੱਖੀ ਦਾ, ਜਿਸ ਤਰ੍ਹਾਂ ਸਤਸੰਗਤ ਜੀ ਦੱਸਿਆ ਹੈ, ਭੈਣ ਜੀ ਉਹਨਾਂ ਨੇ ਵੀ ਆਪ ਵੀ ਪੜ੍ਹੇ ਲਿਖੇ, ਇਹਨਾਂ ਦੇ ਘਰ ਵਾਲੇ ਵੀ ਡਾਕਟਰ ਬਿਰਖ ਹੋਣੀ ਵੀ ਪੜ੍ਹੇ ਲਿਖੇ, ਇੱਕ ਕਿਸ ਤਰ੍ਹਾਂ ਦਾ ਜੋੜਾ ਸੀਗਾ, ਪਰ ਇਹਨਾਂ ਨੇ ਜਿਸ ਤਰ੍ਹਾਂ ਪੁਲਿਸ ਨੇ ਉਹਨਾਂ ਦੇ ਉੱਤੇ ਰੇਡ ਮਾਰਿਆ, ਪਰ ਇਹਨਾਂ 'ਤੇ ਵੀ ਦਬਾਅ ਪਾਇਆ ਗਿਆ ਵੀ ਤੁਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਛੱਡ ਦਿਓ ਕਿਉਂਕਿ ਤੁਹਾਡੇ ਨਾਲ ਧੋਖਾ ਹੋਇਆ, ਪਰ ਇਹਨਾਂ ਦਾ ਇੰਨਾ ਸਿਰੜ ਹੈ ਕਿ ਇਹਨਾਂ ਨੇ ਇਹ ਦੱਸਿਆ ਵੀ ਕਿਉਂਕਿ ਉਹ ਸਿੱਖੀ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ, ਸਾਰੀ ਕੌਮ ਵਾਸਤੇ ਲੜ ਰਹੇ ਨੇ, ਅਤੇ ਜੇ ਉਹ ਕੌਮ ਵਾਸਤੇ ਲੜ ਰਹੇ ਤਾਂ ਮੈਂ ਉਹਨਾਂ ਨੂੰ ਕਿਸ ਤਰ੍ਹਾਂ ਛੱਡ ਸਕਦੀ ਹਾਂ। ਇਹਨਾਂ ਨੇ ਆਪਣਾ ਵਚਨ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਨਿਭਾਇਆ। ਜਦੋਂ ਭੈਣ ਜੀ ਉਹ ਰੇਡ ਪਿਆ ਘਰੋਂ ਚੱਲ ਗਏ, ਤੁਸੀਂ ਉਸ ਤੋਂ ਬਾਅਦ ਵੀ ਮਿਲੇ ਉਹਨਾਂ ਨੂੰ, ਰਾਬਤਾ ਹੋਇਆ ਤੁਹਾਡਾ ਕੋਈ? ਜੀ ਹਾਂਜੀ, ਰਾਬਤਾ ਹੁੰਦਾ ਰਿਹਾ ਵਿੱਚ ਵਿੱਚ। ਠੀਕ ਹੈ ਜੀ। ਅਤੇ ਮੇਰੇ ਜਿਹੜੇ ਪੇਰੈਂਟਸ ਨੇ ਉਹ ਵੀ ਸ਼ੁਰੂ ਤੋਂ ਮਤਲਬ ਮੂਵਮੈਂਟ ਵਾਲਿਆਂ ਨੂੰ ਬਹੁਤ ਪਸੰਦ ਕਰਦੇ ਸੀਗੇ। ਸੋ ਖਿਆਲ ਤੁਹਾਡੀ ਵਿਚਾਰਧਾਰਾ ਸੀ, ਤੁਹਾਡੇ ਪੇਰੈਂਟਸ ਸੀ ਤਾਂ ਉਹਨਾਂ ਦੀ ਇੱਕ ਸੀ। ਹਾਂਜੀ, ਇੱਕ ਸੀ, ਪਰ ਚਾਹੇ ਸਾਨੂੰ ਵਿਆਹ ਤੱਕ ਜਿਸ ਦਿਨ ਰੇਡ ਹੋਇਆ ਉਦੋਂ ਤੱਕ ਨਹੀਂ ਸੀ ਪਤਾ ਕਿ ਉਹ ਮੂਵਮੈਂਟ 'ਚ ਨੇ। ਠੀਕ ਹੈ ਜੀ। ਪਰ ਸਾਨੂੰ ਚੰਗਾ ਲੱਗਦਾ ਸੀ ਵੀ ਜੇ ਇੱਦਾਂ ਅਸੀਂ ਕੋਈ ਮੂਵਮੈਂਟ ਦਾ ਹੈਗਾ ਜਾਂ ਗੱਲ ਕਰ, ਸਾਡੇ ਘਰ 'ਚ ਆਮ ਗੱਲ ਹੁੰਦੀ ਸੀ ਔਰ ਪੋਜ਼ਿਟਿਵ ਵੇ ਨਾਲ ਇਸ ਮੈਟਰ ਨੂੰ ਲਿਆ ਜਾਂਦਾ ਸੀ। ਠੀਕ। ਆਖਰੀ ਵਾਰੀ ਤੁਸੀਂ ਡਾਕਟਰ ਸਾਹਿਬ ਨੂੰ ਕਦੋਂ ਮਿਲੇ? ਵਿਆਹ ਤੋਂ ਤੁਸੀਂ ਕੀ ਦੱਸਿਆ, ਵਿਆਹ ਤੋਂ 2 ਮਹੀਨੇ ਦਾ ਹੀ ਜਿਹੜਾ ਸੀ, ਆਖਰੀ ਵਾਰੀ ਤੁਸੀਂ ਕਦੋਂ ਮਿਲੇ ਉਹਨਾਂ ਨੂੰ? ਵਿੱਚ ਵਿੱਚ ਮਿਲਦੀ ਰਹੀ ਜੀ, ਫਿਰ ਮੈਂ ਸਾਡਾ ਅਕਤੂਬਰ ਦੇ ਵਿੱਚ ਜਿਸ ਤਰ੍ਹਾਂ ਮੈਰਿਜ ਹੋਈ, ਸੋਰੀ ਅਗਸਤ ਵਿੱਚ ਮੈਰਿਜ ਹੋਈ, ਅਕਤੂਬਰ 'ਚ ਹੋ ਗਏ ਸੀ ਅੰਡਰਗਰਾਊਂਡ ਹੋ ਗਏ, ਅਤੇ ਮਹੀਨੇ ਬਾਅਦ ਹੀ ਅਤੇ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਵੀ ਤੂੰ ਸੈਕਿੰਡ ਮੈਰਿਜ ਕਰ ਲੈ ਵੀ ਮੈਂ ਕਹਿਣਾ ਵਾ, ਅਤੇ ਜਦੋਂ ਮੈਂ ਡਿਨਾਈ ਕਰਤਾ ਤੇ ਫਿਰ ਮੈਂ ਉਹਨਾਂ ਦੇ ਨਾਲ ਹੀ ਮੈਂ ਵੀ ਅੰਡਰਗਰਾਊਂਡ ਹੋ ਗਈ। ਅੱਛਾ, ਤੁਸੀਂ ਵੀ ਉਹਨਾਂ ਦੇ ਨਾਲ, ਤੁਸੀਂ ਪੰਜਾਬ 'ਚ ਰਹੇ ਜਾਂ ਪੰਜਾਬੋਂ ਬਾਹਰ ਚਲੇ ਗਏ? ਪੰਜਾਬ ਤੋਂ ਬਾਹਰ ਰਹੇ ਨੇ ਔਰ ਸਾਨੂੰ ਪੂਰਾ ਡਿਸਗਾਈਜ਼ 'ਚ ਰਹਿਣਾ ਪਿਆ। ਹਾਂਜੀ, ਤੇ ਉਹ ਜਿਹੜੇ ਹਾਲਾਤ ਤੁਹਾਨੂੰ ਪਤਾ ਹੀ ਹੈ, ਬਿਲਕੁਲ, ਉਹ ਜਿਹੜਾ ਸਫ਼ਰ ਹੈਗਾ ਪੰਜਾਬ ਤੋਂ ਸਾਰਾ ਕੁਛ
ਕਿਉਂਕਿ ਉਹਨਾਂ ਨੂੰ ਇਹ ਸ਼ੋਰ ਹੋ ਗਿਆ ਵੀ ਬੇਟੀ ਹੈ ਹੀ ਨਹੀਂ ਹੈ, ਵੀ ਉਹ ਨਾਲ ਹੀ ਆ, ਵੀ ਉਹ ਨਾਲ ਆ, ਔਰ ਪੇਰੈਂਟਸ ਨੂੰ ਪਤਾ, ਜਦਕਿ ਰਿਐਲਿਟੀ ਇਹ ਸੀ ਮੇਰੇ ਪੇਰੈਂਟਸ ਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਕਿੱਥੇ, ਨਾ ਮੇਰਿਆਂ ਨੂੰ ਅਤੇ ਨਾ ਉਧਰ ਡਾਕਟਰ ਸਾਹਿਬ ਦੇ ਨੂੰ। ਠੀਕ ਹੈ, ਰੇਡ ਹੁੰਦੇ ਗਏ ਸੀ ਅਤੇ ਉਹਨਾਂ ਨੂੰ ਇਸ ਕਰਕੇ ਫਾਈਨੈਂਸ਼ਲੀ ਲੋਸ ਵੀ ਕਾਫੀ ਸਹਿਣਾ ਪਿਆ। ਠੀਕ ਜੀ। ਉਸ ਟਾਈਮ ਸਾਡੀ ਜਿਹੜੀ ਫੈਮਿਲੀ ਸੀ ਮੇਰੇ ਪੇਰੈਂਟਸ ਦੀ, ਬੜੀ ਰੋਇਲ ਫੈਮਿਲੀ ਸੀ, ਰਿਚ ਫੈਮਿਲੀ ਸੀ, ਤੁਹਾਨੂੰ ਪਤਾ ਜੱਟਾਂ ਦੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਸੈਕੰਡਲੀ ਮੇਰੇ ਮਦਰ ਆਪਣੇ ਪੇਰੈਂਟਸ ਦੀ ਇਕੱਲੀ ਇਕੱਲੀ ਡੋਟਰ ਸੀ ਅਤੇ ਉਸ ਨਾਤੇ ਸਾਡੀ ਜ਼ਮੀਨ ਬਹੁਤ ਜ਼ਿਆਦਾ ਸੀ, ਕਾਫੀ ਸੀਗੀ। ਠੀਕ ਹੈ ਜੀ। ਬਟ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਇੰਨਾ ਕੁ ਕਈ ਵਾਰੀ ਪੇਵ ਕਰਨਾ ਪਿਆ ਅਤੇ ਉਹ ਅੱਜ ਜਿਹੜੀ ਸਥਿਤੀ ਹੈ ਕਿ ਵੀ ਅਸੀਂ ਇੱਕ ਘਰ ਜੋਗੇ ਹੀ ਰਹਿ ਗਏ ਸੀ, ਬਾਕੀ ਸਾਰਾ ਕੁਛ ਸੇਲ ਹੋ ਗਿਆ। ਬ੍ਰਦਰਸ ਨੂੰ ਟੋਰਚਰ ਕਰਦੇ ਸੀ, ਉਹਨਾਂ ਨੂੰ ਇਲੀਗਲ ਵੇਸ ਦੇ ਨਾਲ ਜਿਹੜੀ ਰਹਿੰਦੀ ਖੁੰਦੀ ਪ੍ਰੋਪਰਟੀ ਸੀ ਉਹ ਸੇਲ ਕਰਕੇ ਉਹਨਾਂ ਨੇ ਬਾਹਰ ਕੱਢ ਦਿੱਤਾ। ਠੀਕ ਜੀ। ਉਹਨਾਂ ਨੂੰ ਬਹੁਤ ਜ਼ਿਆਦਾ ਟੋਰਚਰ। ਭਾਈ ਸਾਹਿਬ ਕਿਹੜੇ ਮਹੀਨੇ 'ਚ ਕਿਹੜੇ ਸੰਨ 'ਚ ਸ਼ਹੀਦ ਹੋਏ? ਫਿਰ ਜੀ ਅਸੀਂ ਜਦੋਂ ਬਾਹਰੋਂ ਜਨਵਰੀ 89 ਦੇ ਵਿੱਚ ਅਸੀਂ ਲੁਧਿਆਣਾ ਆਏ ਸੀਗੇ। ਹਾਂਜੀ। ਅਤੇ ਉੱਥੋਂ ਕੁਝ ਦਿਨਾਂ ਲਈ ਕਹਿ ਕੇ ਉਹ ਕਿਤੇ ਚਲੇ ਗਏ ਸੀਗੇ, ਮੈਂ ਕੁਝ ਦਿਨਾਂ ਬਾਅਦ ਆ ਕੇ ਮਿਲਾਂਗੇ ਤੇ ਆਪਾਂ ਵਾਪਸ ਚਲੇ ਜਾਵਾਂਗੇ। ਠੀਕ ਜੀ। ਉਸ ਟਾਈਮ ਮੈਂ ਪ੍ਰੈਗਨੈਂਟ ਸੀਗੀ। ਠੀਕ ਹੈ ਜੀ। ਤੇ ਉਹ ਮੁੜ ਕੇ ਆਏ ਨਹੀਂ ਗਏ, ਮੁੜ ਕੇ ਨਹੀਂ ਆਏ। ਜਾਨੂੰ ਫਿਰ 26 ਜੈਨ ਸੀਗੀ। ਹਾਂਜੀ। ਤੇ ਉਦੋਂ ਪੇਪਰਸ ਦੇ ਵਿੱਚ ਨਿਊਜ਼ ਆ ਗਈ ਸੀ ਅਜੀਤ ਦੇ ਵਿੱਚ ਵੀ ਡਾਕਟਰ ਸਾਹਿਬ, ਪ੍ਰੋਫੈਸਰ ਬੁਲਾਰਾ ਤੇ ਹੋਰ ਜਿਹੜੇ ਸਾਥੀ ਨੇ ਉਹ ਗ੍ਰਿਫਤਾਰ ਹੋ ਗਏ, ਗ੍ਰਿਫਤਾਰ ਕੀਤੇ ਆ। ਹਾਂਜੀ। ਅਸੀਂ ਉਸ ਟਾਈਮ ਬੜਾ ਲੱਭਿਆ, ਕੋਈ ਸਾਨੂੰ ਸਮਝ ਨਾ ਲੱਗ ਰਿਹਾ ਸੀਗਾ, ਕੋਈ ਕਿਤੇ ਕੋਈ ਸੁਨੇਹਾ ਵੀ ਨਹੀਂ ਸੀ ਭੇਜ ਸਕਦੇ ਕਿਸੇ ਨੂੰ, ਕੋਈ ਪਤਾ ਨਹੀਂ ਸੀ ਲੱਗ ਰਿਹਾ ਕੀ ਹੈ। ਅਤੇ ਉਸ ਟਾਈਮ ਅਪਰੋਚ ਕੀਤਾ ਲੁਧਿਆਣੇ ਦੇ ਬੜੇ ਅਕਾਲੀ ਲੀਡਰਾਂ ਨੂੰ, ਕਿਸੇ ਨੇ ਸਾਡੀ ਸਾਰ ਨਹੀਂ ਜਾਣੀ। ਠੀਕ ਜੀ। ਸਿਰਫ ਠੇਕੇਦਾਰ ਸੁਰਜਨ ਸਿੰਘ ਜੀ ਸੀਗੇ ਜਿਹੜੇ ਸਾਡੇ ਨਾਲ ਤੁਰੇ ਉਸ, ਬਿਲਕੁਲ ਉਦੋਂ ਲੁਧਿਆਣੇ ਸੁਰਜਨ ਸਿੰਘ ਹੁਣੀ ਹੁੰਦੇ ਸੀ। ਹਾਂਜੀ। ਉਹ ਸਾਡੇ ਨਾਲ ਤੁਰੇ, ਮਤਲਬ SSP ਸਾਹਿਬ ਤੱਕ ਉੱਥੋਂ ਤੱਕ ਪਹੁੰਚ ਕੀਤੀ, ਪਰ ਉਹਨਾਂ ਨੇ ਵੀ ਕੋਈ ਸਾਨੂੰ ਪੋਜ਼ਿਟਿਵ ਰਾਹ ਰਸਤਾ ਨਹੀਂ ਦਿੱਤਾ। ਠੀਕ ਹੈ। ਉਸ ਤੋਂ ਬਾਅਦ ਕੋਸ਼ਿਸ਼ ਅਸੀਂ ਬੜੀ ਜਾਰੀ ਰੱਖੀਏ, ਕੁਛ ਵੀ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਕੀ ਉਹਨਾਂ ਨਾਲ ਵਾਪਰਿਆ ਕੀ ਨਹੀਂ। ਫਿਰ ਇਹ ਹੋਣ ਲੱਗ ਗਿਆ ਕਿ ਜਿਹੜੀ ਅੱਗੇ ਸਾਡੇ ਰੋਜ਼ ਹੀ ਮਤਲਬ ਘੰਟੇ ਬਾਅਦ, ਦੋ ਘੰਟੇ ਬਾਅਦ ਜਾਂ ਦਿਨ 'ਚ ਤਿੰਨ ਤਿੰਨ ਚਾਰ ਚਾਰ ਗੱਡੀਆਂ ਭਰ ਭਰ ਕੇ ਪੁਲਿਸ ਆਉਂਦੀ ਸੀਗੀ, ਉਹ ਜਿਹੜੀ ਪੁਲਿਸ ਦੇ ਰੇਡ ਘੱਟ ਗਏ। ਹਾਂਜੀ, ਘੱਟ ਗਏ ਵੀ ਅੱਗੇ ਨਾਲੋਂ ਕਦੇ ਵੀਕਲੀ 1 ਜਾਂ 2 ਜਾਣੇ ਆ ਜਾਂਦੇ ਆ ਤੇ ਉਹ ਘੱਟ ਗਏ, ਤਾਂ ਸਾਨੂੰ ਇਹ ਕਨਫਰਮ ਹੋ ਗਿਆ ਕਿ ਵੀ ਕੁਛ ਨਾ ਕੁਛ ਤਾਂ ਹੋ ਚੁੱਕਿਆ ਵਾ। ਠੀਕ ਹੈ ਜੀ। ਪਰ ਸਾਨੂੰ ਹੋਰ ਕੋਈ ਇੱਦਾਂ ਦੀ ਖਬਰ ਨਹੀਂ ਸੀ ਮਿਲ ਰਹੀ। ਠੀਕ ਜੀ। ਅਸੀਂ ਬੜਾ ਜ਼ੋਰ ਲਾਇਆ, ਤਾਰਾਂ ਵੀ ਦਿੱਤੀਆਂ ਆਫੀਸਰਸ ਨੂੰ, ਇਹਨਾਂ ਦੇ ਮਹਿਕਮੇ ਨੂੰ ਵੀ ਮੈਂ ਟੈਲੀਗ੍ਰਾਮਾਂ ਵਗੈਰਾ ਕੀਤੀਆਂ, ਕਿਉਂਕਿ ਉਹ ਸਰਕਾਰੀ ਜੋਬਸ ਸੀਗੇ ਤੇ ਸਾਨੂੰ ਕੁਛ ਨਹੀਂ ਪਤਾ ਲੱਗਿਆ। ਤੇ ਹਾਰ ਕੇ ਫਿਰ ਉਸ ਤੋਂ ਬਾਅਦ ਜੂਨ 89 ਦੇ ਵਿੱਚ ਮੇਰੇ ਬੇਟੀ ਹੋ ਗਈ ਸੀ। ਠੀਕ ਹੈ ਜੀ। ਤੇ ਮੇਰੇ ਫਾਦਰ ਨੂੰ ਅਟੈਕ ਹੋ ਗਿਆ। ਠੀਕ ਜੀ। ਤੇ ਬ੍ਰਦਰ ਮੇਰੇ ਛੋਟੇ ਸੀ, ਤੇ ਉਸ ਤੋਂ ਬਾਅਦ ਜਿਹੜੇ ਪਹਿਲਾਂ ਨਾਲ ਤੁਰਦੇ ਸੀਗੇ ਉਹਨਾਂ ਨੇ ਵੀ ਤੁਰਨਾ ਜਦੋਂ ਦੇਖਿਆ। ਹਾਂਜੀ। ਅਸੀਂ ਇਕੱਲੀ ਫੀਲ ਕਰਨ ਲੱਗ ਗਈ ਸਾਡੀ ਫੈਮਿਲੀ। ਹਾਂਜੀ। ਤੇ ਅਸੀਂ ਘਰੇ ਬਹਿ ਗਏ, ਫਿਰ ਮੈਂ ਜੀ BEd ਕੀਤੀ। ਠੀਕ ਹੈ ਜੀ। ਚਲੋ ਆਪਾਂ ਉਸ ਗੱਲ ਤੇ ਆਉਂਦੇ ਆ। ਸਤਸੰਗ ਜੀ, ਤੁਸੀਂ ਇਸ ਜਿਹੜੀ ਸਾਰੀ, ਕਿਉਂਕਿ ਆਪਾਂ ਇਹ ਕਹਿੰਦੇ ਵੀ 84 ਦਾ ਇਤਿਹਾਸ ਹੈ, ਉਸਨੂੰ ਲਿਖਿਆ ਜਾਵੇਗਾ, ਯਾਦਗਾਰ ਬਣੇਗੀ, ਹਰਿਮੰਦਰ ਸਾਹਿਬ ਦੇ ਵਿੱਚ ਬਣ ਰਹੀ ਹੈ ਸ਼ਹੀਦਾਂ ਦੀ, ਪਰ ਆਪਣੇ ਕੋਲ 84 ਤੋਂ ਲੈ ਕੇ ਉਸ ਤੋਂ ਵੀ ਆਪਾਂ ਪਹਿਲਾਂ ਦਾ ਕਹਿ ਲਈਏ, ਭੈਣ ਜੀ ਹੁਣੀ ਜਿਉਂਦਾ ਇਤਿਹਾਸ ਹੈ, ਜਿਹਨੇ ਸਾਰਾ ਕੁਛ ਜੋ ਹੱਡੀ ਆਪਣੇ ਹੱਡ ਬੀਤੀ ਹੈ ਉਸਨੂੰ ਆਪ ਜੀ ਦੇ ਸਾਹਮਣੇ ਰੱਖਿਆ ਹੈ। ਇੱਕ ਹੱਸਦਾ ਵੱਸਦਾ ਪਰਿਵਾਰ, ਕਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਆਖਿਆ ਹੈ ਵੀ ਲੱਖਾਂ ਤੋਂ ਕੱਖਾਂ ਦਾ ਹੋ ਗਿਆ। ਇੰਗਲਿਸ਼ ਦੀ MA 1986-87 ਵਿੱਚ 88 ਵਿੱਚ ਕਰਨੀ, ਇੱਕ ਕਿਸਮ ਦਾ ਇਹ ਮਿਹਨੇ ਰਖਾਉਂਦਾ ਆਪਣੀਆਂ ਲੜਕੀਆਂ ਨੂੰ ਪੰਜਾਬ ਦੇ ਵਿੱਚ। ਉਹਨਾਂ ਦਿਨਾਂ 'ਚ ਤਾਂ ਲੜਕੀਆਂ ਮਸੀਂ ਗ੍ਰੈਜੂਏਸ਼ਨ ਉਹ ਵੀ ਆਰਟਸ ਦੀਆਂ ਹੀ ਕਰ ਲੈਂਦੀਆਂ ਸੀ, ਅਤੇ ਪੈਂਦੇ ਹੁਣੀ ਇੰਗਲਿਸ਼ MA ਦੀ MA ਕੀਤੀ ਲੁਧਿਆਣੇ ਤੋਂ, ਅਤੇ ਫਿਰ ਸਰਕਾਰੀ ਕੇਂਦਰ ਦੀ ਨੌਕਰੀ ਦੇ ਉੱਪਰ ਅਫਸਰ ਸਨ। ਇਹ ਸੀ ਉਹਨਾਂ ਦਾ ਦਿਖਾਂਤ। ਪਰ ਆਪਾਂ ਪੈਂਜੀ ਹੁਣੀ ਜੋ ਕਿਹਾ ਵੀ ਕੌਮ ਦੀ ਖਾਤਰ ਸਾਰਾ ਕੁਛ ਕੀਤਾ, ਕੌਮ ਨੇ ਉਹਨਾਂ ਦੀ ਬਾਅਦ ਵਿੱਚ ਬਾਤ ਨਹੀਂ ਪੁੱਛੀ। ਹੁਣ ਆਪਾਂ ਇਸ ਗੱਲ ਵੱਲ ਵੀ ਆਵਾਂਗੇ। ਡੱਲੇਵਾਲ ਸਾਹਿਬ, ਤੁਸੀਂ ਜੋ ਪੈਂਜੀ ਨੇ ਸਾਰੀ ਆਪਣੀ ਸਟੋਰੀ ਦੱਸੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਇਸ ਬਾਰੇ? ਜਿੱਦਾਂ ਆਪਾਂ ਗੱਲ ਕਰਦੇ ਸੀ ਨਾ ਭਾਈ, ਡਾਕਟਰ ਗੁਰਪ੍ਰੀਤ ਸਿੰਘ ਹੁਣੇ ਭਗੌੜੇ ਸੀਗੇ ਨਾ, ਪੁਲਿਸ ਲੱਭ ਰਹੀ ਸੀ ਇਹਨਾਂ ਨੂੰ, ਕਿਉਂ ਫੜ ਕੇ ਲਿਜਾਂਦੇ ਸੀ, ਇਹਨਾਂ ਦੇ ਪਰਿਵਾਰ ਨੂੰ ਕਿਉਂ ਫੜ ਕੇ ਲਿਜਾਂਦੇ ਸੀ ਸੰਘਾ ਸਾਹਿਬ? ਉੱਥੇ ਜਿੱਦਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ ਤਾਂ ਲਿਜਾਣਾ, ਉਹ ਤਾਂ ਘਰਾਂ ਦੇ ਪਸ਼ੂ ਵੀ ਫੜ ਕੇ ਲੈ ਜਾਂਦੇ ਸੀਗੇ, ਘਰਾਂ ਦੇ ਭਾਂਡੇ ਵੀ ਚੱਕ ਕੇ ਲੈ ਜਾਂਦੇ ਸੀਗੇ ਥਾਣੇ, ਵੀ ਆਪਣਾ ਬੰਦਾ ਪੇਸ਼ ਕਰ ਦਿਓ ਚਾਹ ਸਾਰਾ ਕੁਛ ਵਾਪਸ ਲੈ ਜਿਓ। ਇਹੋ ਜਿਹਾ ਜ਼ੁਲਮ ਦੁਨੀਆਂ ਦੇ ਕਿਸੇ ਦੇਸ਼ ਵਿੱਚ ਹੁੰਦਾ ਆਪਾਂ ਅੱਜ ਤੱਕ ਤਾਂ ਸੁਣਿਆ ਨਹੀਂ ਸਵਾਈ ਹਿੰਦੁਸਤਾਨ ਤੋਂ, ਕਿ ਬੰਦਾ ਇੱਕ ਚਾਹੀਦਾ ਹੋਵੇ ਪੁਲਿਸ ਨੂੰ ਅਤੇ ਸਾਰਾ ਟੱਬਰ ਉਹਦੀਆਂ ਰੈਸਟ ਨਾਨਕੇ, ਦਾਦਕੇ, ਭੂਆ, ਮਾਮੇ ਸਾਰਿਆਂ ਨੂੰ ਚੱਕ ਕੇ ਠਾਣੇ ਬੰਦ ਕਰ ਦਿੰਦੇ ਹੁੰਦੇ ਸੀ। ਹੁਣ ਮੈਨੂੰ ਯਾਦ ਹੈ ਇੱਕ ਵਾਰੀ ਮੇਰੇ ਨਾਲ ਦਾ ਸਿੰਘ ਮੇਰੇ ਨਾਲ ਸੀਗਾ ਭਗੌੜਾ, ਉਹਦੇ 17 GO ਦੇ
ਅੰਦਰ ਸੀਗੇ ਭਾਈ ਗੁਰਦੀਪ ਸਿੰਘ ਦੀਪਾ ਹੀਰਾ ਵਾਲਾ ਉਹਦੇ ਨਾਲ ਦੇ ਇੱਕ ਵਾਰੀ 25 ਬੰਦੇ ਰਿਸ਼ਤੇਦਾਰ ਉਹਦੇ ਥਾਣੇ 'ਚ ਬੰਦ ਕੀਤੇ ਹੁੰਦੇ ਸੀ ਤੇ ਇਹੋ ਜਿਹਾ ਜ਼ੁਲਮ ਉੱਥੇ ਦੀ ਸਰਕਾਰ ਨੇ ਕੀਤਾ ਉਹਨਾਂ ਦੇ ਨਾਲ ਬਹੁਤ ਜ਼ੁਲਮ ਹੋਇਆ ਪੰਜੇ ਹੁਣ ਆਪਾਂ ਆਉਂਦੇ ਆ ਤੁਹਾਡੇ ਕਿਉਂਕਿ ਉਹਨੀ ਸ਼ਹਾਦਤ ਪਾਈ ਭਾਈ ਸਾਹਿਬ ਨੇ ਕਿਉਂਕਿ ਫਿਰ ਤੁਸੀਂ ਇਕੱਲੇ ਹੋ ਗਏ ਜਿਸ ਤਰ੍ਹਾਂ ਤੁਸੀਂ ਉਹਨੂੰ ਕਿਹਾ ਸੀ ਵੀ ਤੁਹਾਨੂੰ ਵੀ ਦੁਬਾਰਾ ਮੈਰਿਜ ਲਈ ਪਰ ਤੁਸੀਂ ਨਹੀਂ ਮੰਨੇ ਉਸ ਤੋਂ ਬਾਅਦ ਤੁਸੀਂ ਬਹੁਤ ਹੀ ਆਪਾਂ ਇਹਨੂੰ ਕਹਿ ਲਈਏ ਵੀ ਇੱਕ ਤਾਂ ਪੱਥਰ ਰੱਖ ਕੇ ਸਾਰਾ ਜ਼ਿੰਦਗੀ ਜਿਹੜੀ ਨਿਭਾਉਣੀ ਸ਼ੁਰੂ ਕੀਤੀ ਹੈਗੀ ਆ ਅਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਰੁਜ਼ਗਾਰ ਦਾ ਸਾਧਨ ਕੀ ਹੋਇਆ ਫਿਰ ਜੀ ਮੈਂ ਬੀ ਐਡ ਕੀਤੀ ਸੀ ਅੱਛਾ ਜੀ ਉਹ ਵੀ ਲੁਧਿਆਣੇ ਤੋਂ ਕੀਤੀ ਬੀ ਐਡ ਨਹੀਂ ਉਹ ਮੈਂ ਰੋਹਤਕ ਯੂਨੀਵਰਸਿਟੀ 'ਚੋਂ ਬੀ ਐਡ ਕੀਤੀ ਠੀਕ ਹੈ ਜੀ ਅਤੇ ਬੀ ਐਡ ਕਰਕੇ ਸਾਡੇ ਲੁਧਿਆਣੇ ਦੇ ਵਿੱਚ ਹੀ ਨਨਕਾਣਾ ਸਾਹਿਬ ਪਬਲਿਕ ਸਕੂਲ ਹੈ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਜੀ ਇਹ ਨਨਕਾਣਾ ਸਾਹਿਬ ਪਬਲਿਕ ਸਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੈ ਹਾਂਜੀ ਉੱਥੇ ਵੈਕੈਂਸੀ ਨਿਕਲੀ ਮੈਂ ਅਪਲਾਈ ਕੀਤਾ ਐਂਡ ਆਈ ਵਾਸ ਸਿਲੈਕਟਡ ਠੀਕ ਹੈ ਜੀ ਸਿਲੈਕਟ ਹੋ ਗਈ ਸਿਲੈਕਟ ਮੈਂ ਪ੍ਰਾਇਮਰੀ ਟੀਚਰ ਹੋਈ ਸੀਗੀ ਹਾਂਜੀ ਤੇ 17 ਇਅਰਸ ਦੇ ਵਿੱਚ ਮੇਰੀ ਉੱਥੇ ਜੌਬ ਰਹੀ ਅਪ ਟੂ 2007 ਦੇ ਤੱਕ ਠੀਕ ਹੈ ਜੀ ਤੇ ਬਹੁਤ ਵਧੀਆ ਸੀ ਪ੍ਰਾਇਮਰੀ ਟੀਚਰ ਤੋਂ ਮੇਰੇ ਰਿਜ਼ਲਟਸ ਵਗੈਰਾ ਦੇਖ ਕੇ ਮੈਨੂੰ ਪ੍ਰਮੋਸ਼ਨਾਂ ਮਿਲ ਗਈਆਂ ਮੈਂ ਸੈਕੰਡਰੀ ਟੀਚਰ ਬਣ ਗਈ ਸੀਗੀ ਠੀਕ ਹੈ ਉਸੇ ਸਕੂਲ ਦੇ ਵਿੱਚ ਉਸੇ ਸਕੂਲ ਦੇ ਵਿੱਚ ਹਾਂ ਠੀਕ ਹੈ ਜੀ ਤੇ ਬਟ ਜਿਹੜੇ ਸੈਕੰਡਰੀ ਟੀਚਰ ਬਣ ਜਾਂਦੇ ਉੱਥੇ ਉਹਨਾਂ ਨੂੰ ਲੈਕਚਰਰ ਦਾ ਰੁਤਬਾ ਮਿਲ ਜਾਂਦਾ ਰੁਤਬਾ ਮਿਲ ਜਾਂਦਾ ਹਾਂਜੀ ਸੋ ਤੁਸੀਂ ਲੈਕਚਰਰ ਦੀ ਜੋ ਤੁਹਾਨੂੰ ਜੌਬ ਆ ਉੱਥੇ ਤੁਸੀਂ ਪਹੁੰਚ ਗਏ ਹਾਂ ਜੀ ਹਾਂਜੀ ਹਾਂਜੀ ਤੇ ਉਸ ਦੇ ਦੌਰਾਨ ਹੀ ਬ੍ਰਿਟਿਸ਼ ਕਾਉਂਸਲ ਦਾ ਸੈਮੀਨਾਰ ਹੋਇਆ ਸੀ ਠੀਕ ਹੈ ਜੀ ਇਹ ਲੁਧਿਆਣੇ ਹੋਇਆ ਸੀ ਜਾਂ ਇਹ ਦਿੱਲੀ ਹੋਇਆ ਦਿੱਲੀ ਵਿੱਚ ਹੋਇਆ ਠੀਕ ਹੈ ਬ੍ਰਿਟਿਸ਼ ਕਾਉਂਸਲ ਦੇ ਆਫਿਸ 'ਚ ਹੋਏ ਸੀਗੇ ਅੱਛਾ ਜੀ ਤੇ ਪੂਰੇ ਨਾਰਥ ਜ਼ੋਨ 'ਚੋਂ ਇੱਕ ਮੈਂ ਹੀ ਸੀਗੀ ਗੱਲ ਹਾਲਾਂਕਿ ਮੇਰੀ ਜਿਹੜੀ ਬੈਕਗ੍ਰਾਉਂਡ ਸਕੂਲਿੰਗ ਸੀ ਉਹ ਵੀ ਖਾਲਸਾ ਸਕੂਲ ਦੀ ਸੀਗੀ ਬਿਲਕੁਲ ਹਾਂਜੀ ਤੇ ਬੈਸਟ ਇੰਗਲਿਸ਼ ਗ੍ਰਾਮਰ ਟੀਚਰ ਦਾ ਮੈਨੂੰ ਉੱਥੋਂ ਅਵਾਰਡ ਮਿਲਿਆ ਸੀਗਾ ਠੀਕ ਹੈ ਜੀ ਬ੍ਰਿਟਿਸ਼ ਕਾਉਂਸਲ ਵੱਲੋਂ ਬ੍ਰਿਟਿਸ਼ ਕਾਉਂਸਲ ਵੱਲੋਂ ਠੀਕ ਹੈ ਹਾਂਜੀ ਉਹਨਾਂ ਨੇ ਤੁਹਾਨੂੰ ਕੋਈ ਜੌਬ ਉਦੋਂ ਆਫਰ ਨਹੀਂ ਕੀਤੀ ਜਿਸ ਤਰ੍ਹਾਂ ਬ੍ਰਿਟਿਸ਼ ਕਾਉਂਸਲ ਵਾਲਿਆਂ ਨੇ ਕਿਉਂਕਿ ਤੁਹਾਡੀ ਇੰਗਲਿਸ਼ ਬੜੀ ਹਾਈ ਦੀ ਸੀ ਉਹ ਇਦਾਂ ਦੇ ਲੋਕ ਦੇਖਦੇ ਆ ਜਿਹਨਾਂ ਦੀ ਇੰਗਲਿਸ਼ ਬੜੀ ਹਾਈ ਹੋਵੇ ਤੇ ਤਾਂ ਕਿ ਉਹਨਾਂ ਦੀ ਗੱਲ ਉਹਨਾਂ ਦੀ ਭਾਸ਼ਾ ਵਿੱਚ ਕੀਤੀ ਜਾਵੇ ਤੇ ਇਸ ਤਰ੍ਹਾਂ ਦਾ ਕੋਈ ਆਫਰ ਜੌਬ ਦਾ ਹਾਂਜੀ ਉਹਨਾਂ ਨੇ ਮੈਨੂੰ ਇੰਗਲੈਂਡ ਲਈ ਬੁਲਾਵਾ ਵੀ ਭੇਜਿਆ ਸੀਗਾ ਹਾਂਜੀ ਤੇ ਉਹਦਾ ਫਸਟ ਸਟੈਪ ਸੀਗਾ ਕਿ ਮੈਨੂੰ ਇੰਟਰਨੈਸ਼ਨਲ ਪ੍ਰੈਸ ਕਾਨਫਰੰਸ ਲਈ ਬੁਲਾਇਆ ਗਿਆ ਸੀਗਾ ਤੇ ਆਈ ਹੈਵ ਟੂ ਅਟੈਂਡ ਦੈਟ ਇੰਟਰਵਿਊ ਠੀਕ ਜੀ ਬਟ ਮੇਰੀ ਬੇਟੀ ਬਹੁਤ ਛੋਟੀ ਸੀ ਮਦਰ ਮੇਰੇ 올ਡ ਸੀ ਫਾਦਰ ਮੇਰੇ ਹਾਰਟ ਪੇਸ਼ੈਂਟ ਘਰੇਲੂ ਕਾਰਨਾ ਕਰਕੇ ਤੁਸੀਂ ਨਹੀਂ ਜਾ ਸਕੇ ਤੇ ਮੈਂ ਉੱਥੇ ਫਿਰ ਜਾ ਨਹੀਂ ਸੀ ਸਕੀ ਠੀਕ ਹੈ ਜੀ ਸੋ ਸਾਧ ਸੰਗਤ ਜੀ ਭੈਂਦੀ ਹੁਣੀ ਤਾਂ ਆਪਣੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਦੇ ਘਰ ਬੇਟੀ ਨੇ ਜਨਮ ਲਿਆ ਸਿੱਖ ਧਰਮ ਆਪਣੀ ਕੌਮ ਦੀ ਆਨ ਅਤੇ ਸ਼ਾਨ ਰੱਖਣ ਦੇ ਨਾਲ ਨਾਲ ਆਪਣੇ ਪਰਿਵਾਰ ਨੂੰ ਵੀ ਨਾਲ ਸਾਂਭੀ ਰੱਖਿਆ ਇਹੋ ਜਿਹੀਆਂ ਜਿਹੜੀਆਂ ਮਿਸਾਲਾਂ ਉਹ ਬਹੁਤ ਘੱਟ ਮਿਲਦੀਆਂ ਨੇ ਆਪਣੇ ਭਾਈਚਾਰੇ ਦੇ ਵਿੱਚ ਅਤੇ ਬ੍ਰਿਟਿਸ਼ ਕੌਂਸਲ ਤੋਂ ਇੰਗਲਿਸ਼ ਦੇ ਵਿੱਚ ਇਹ ਫਸਟ ਆਏ ਅਤੇ ਇਹ ਵੀ ਬੜੀ ਮਾਣ ਵਾਲੀ ਗੱਲ ਸੀ ਉਸ ਤੋਂ ਬਾਅਦ ਭੈਣ ਜੀ ਜਦੋਂ ਤੁਸੀਂ ਉੱਥੇ ਲੁਧਿਆਣੇ ਜੌਬ ਕਰਦੇ ਰਹੇ ਅਤੇ ਹਾਲੇ ਵੀ ਤੁਸੀਂ ਉੱਥੇ ਉਹ ਜੌਬ 'ਤੇ ਜਾਂ ਕਿਸ ਤਰ੍ਹਾਂ ਹੁਣ ਔਰ ਦੇਖੋ ਮੈਂ 94 ਦੇ ਵਿੱਚ ਲਾਅ ਵੀ ਕਰ ਲਿਆ ਸੀਗਾ LLB ਵੀ ਮੈਂ ਕਰ ਲਿਆ LLB ਉਹ ਕਿਹੜੀ ਯੂਨੀਵਰਸਿਟੀ ਤੋਂ ਕੀਤੀ ਉਹ ਕਾਨਪੁਰ ਯੂਨੀਵਰਸਿਟੀ ਕਾਨਪੁਰ ਯੂਨੀਵਰਸਿਟੀ ਠੀਕ ਹੈ ਜੀ ਤੇ ਸੋ ਭੈਣ ਜੀ ਤੁਸੀਂ ਤਾਂ ਬਹੁਤ ਕੁਆਲੀਫਾਈ ਇੱਕ ਸਭ ਪਰਸਨੈਲਿਟੀ ਹੋ ਹੈ ਜੀ ਇੰਗਲਿਸ਼ ਦੀ ਐਮ ਏ ਹੋ ਬੀ ਐਡ ਹੈ ਉਸ ਤੋਂ ਬਾਅਦ ਤੁਸੀਂ LLB ਕੀਤੀ ਹੈਗੀ ਆ ਬੜੀ ਕੁਆਲੀ ਤੁਹਾਡੇ ਵਰਗੇ ਆ ਮੇਰਾ ਖਿਆਲ ਬਹੁਤ ਘੱਟ ਸ਼ਖਸੀਅਤਾਂ ਹੋਣਗੀਆਂ ਇੰਨੀਆਂ ਮਤਲਬ ਇੰਨੇ ਦਿਖਾਂਤ ਵਿੱਚ ਹੀ ਵਿਚਰਦੀਆਂ ਹੋਈਆਂ ਵੀ ਉਹ ਜਿਹੜੇ ਰਸਤੇ ਸੀ ਉਹਨਾਂ ਵਿੱਚ ਔਖਿਆਂ ਰਸਤਿਆਂ 'ਤੇ ਚੱਲਦਿਆਂ ਜਿਹੜਾ ਵਿੱਦਿਆ ਵਿਚਾਰੀ ਅਤੇ ਪਰਉਪਕਾਰੀ ਵਾਲਾ ਜਿਹੜਾ ਤੁਸੀਂ ਜਿਹੜਾ ਲੜ ਪੱਲਾ ਨਹੀਂ ਛੱਡਿਆ ਇਹ ਕੌਮ ਦੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਅਤੇ ਫਿਰ ਤੁਸੀਂ ਭੈਣ ਜੀ ਉੱਥੇ ਮੈਂ ਜੀ ਉੱਥੇ ਫਿਰ 17 ਸਾਲ ਤੋਂ ਜੌਬ ਕਰਦੀ ਸੀਗੀ ਹਾਂਜੀ ਬੜਾ ਮਾਨ ਸਨਮਾਨ ਦਿੱਤਾ ਸੀ ਮਿਲਿਆ ਪੇਰੈਂਟਸ ਵੱਲੋਂ ਬੱਚਿਆਂ ਵੱਲੋਂ ਠੀਕ ਜੀ ਅਤੇ ਵੱਖ ਵੱਖ ਉਹ ਪ੍ਰਿੰਸੀਪਲ ਸਾਹਿਬਾਨ ਵੱਲੋਂ ਹਾਂਜੀ ਉਸ ਟਾਈਮ ਸਾਡੇ ਜਿਹੜੇ 2006 ਦੇ ਵਿੱਚ ਸੀਗੇ ਮੈਡਮ ਪੀ ਕੇ ਸੇਖੋਂ ਸੀ ਜਿਹੜੇ ਏਅਰ ਮਾਰਸ਼ਲ ਮਿਸਟਰ ਮਨਜੀਤ ਸਿੰਘ ਸੇਖੋਂ ਸੀ ਉਹਨਾਂ ਦੇ ਵਾਈਫ ਸੀ ਠੀਕ ਹੈ ਹਾਂਜੀ ਉਹ ਬੜੇ ਗੁਰਮੁਖ ਲੇਡੀ ਸਨ ਹਾਂਜੀ ਤੇ ਉਹਨਾਂ ਨਾਲ ਰਲ ਕੇ ਫਿਰ ਮੈਂ ਅਸੀਂ ਸ਼ੁਰੂ ਕਰ ਦਿੱਤਾ ਦਸਤਾਰਬੰਦੀ ਮੁਕਾਬਲੇ ਸਕੂਲ ਦੇ ਵਿੱਚ ਸ਼ਬਦ ਗਾਇਨ ਕੰਪੀਟੀਸ਼ਨ ਕਰਵਾਉਂਦੇ ਸੀ ਉਹ ਮੈਨੂੰ ਹੱਲਾ ਸ਼ੇਰੀ ਦਿੰਦੇ ਸੀਗੇ ਹਾਂਜੀ ਤੇ ਮੈਂ ਅਰੇਂਜ ਕਰਵਾਉਂਦੀ ਹੁੰਦੀ ਠੀਕ ਸੋ ਧਾਰਮਿਕ ਜਿਹੜੇ ਕੰਮ ਆ ਉਹ ਵੀ ਤੁਸੀਂ ਕਾਲਜ ਦੇ ਵਿੱਚ ਹੁਣ ਨਨਕਾਣਾ ਸਾਹਿਬ ਹਾਂਜੀ ਸਕੂਲ ਦਾ ਨਾਂ ਸੀ ਤੇ ਕੁਦਰਤੀ ਹੈ ਵੀ ਧਾਰਮਿਕ ਜਿਹੜੇ ਕੰਮ ਉਹ ਤਾਂ ਕੁਦਰਤੀ ਹੋਣੇ ਹਾਂਜੀ ਅਕੈਡਮਿਕ ਤੋਂ ਬਿਨਾ ਕਰਿਕੂਲਰ ਐਕਟੀਵਿਟੀਜ਼ ਸੀ ਇਹ ਸਾਰੀਆਂ ਚੱਲਦੀਆਂ ਸੀ ਇਹ ਮੇਰੀ ਰਿਸਪੌਂਸਿਬਿਲਟੀ ਸੀਗੀ ਤੇ ਮੈਂ ਹੀ ਆਰਗੇਨਾਈਜ਼ ਕਰਵਾਉਂਦੀ ਹੁੰਦੀ ਸੀ ਹਾਂਜੀ ਇਸ ਤੋਂ ਬਾਅਦ ਜਦੋਂ ਮੱਕੜ ਸਾਹਿਬ ਪ੍ਰਧਾਨ ਬਣ ਗਏ ਨੇ ਸ਼੍ਰੋਮਣੀ ਕਮੇਟੀ ਦੇ ਹਾਂਜੀ ਇਹ 2006 ਦੀ ਗੱਲ ਹੈ ਠੀਕ ਜੀ ਤੇ ਇਹਨਾਂ ਨੇ ਫਿਰ 2007 ਦੇ ਵਿੱਚ ਜਿਹੜੇ ਉੱਥੋਂ ਦੇ ਪ੍ਰਿੰਸੀਪਲ ਮੈਡਮ ਸੀਗੇ ਹਾਂਜੀ ਉਹਨਾਂ ਨੂੰ ਜਬਰੀ ਹਟਾ ਕੇ ਨਾ ਐਡੀਸ਼ਨਲ ਡਾਇਰੈਕਟਰ ਦੀ ਪੋਸਟ ਤੇ ਲਗਾ ਦਿੱਤਾ ਠੀਕ ਜੀ ਉਹਦਾ ਰੀਜ਼ਨ ਬਿਹਾਈਂਡ ਸੀ ਕਿ ਇਹ ਜਿਹੜੇ ਮੌਜੂਦਾ ਪ੍ਰਿੰਸੀਪਲ ਹੈਗੇ ਨੇ ਉਹਨਾਂ ਨੂੰ ਉੱਥੇ ਐਡਜਸਟ ਕਰਨਾ ਚਾਹੁੰਦੇ ਠੀਕ ਹੈ ਜੀ ਕਿਉਂਕਿ ਪਾਵਰ ਸੀਗੀ ਹੁਣ ਹਾਂਜੀ
ਤੇ ਉਹ ਜਿਹੜੇ ਪ੍ਰਿੰਸੀਪਲ ਨੂੰ ਐਡਜਸਟ ਕੀਤਾ ਹੈ ਉਹ ਕਿਸੇ ਤਰ੍ਹਾਂ ਵੀ ਉਸ ਪੋਸਟ ਲਈ ਐਲੀਜੀਬਲ ਨਹੀਂ ਸੀ ਬਿਕੋਜ਼ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਸੀ ਦੈਟ ਵਾਜ਼ ਆਫ 9 ਈਅਰਸ ਠੀਕ ਹੈ ਇਨ 9 ਈਅਰਸ ਸ਼ੀ ਵਾਜ਼ ਥਰੋਨ ਆਊਟ ਫਰੋਮ 5 ਸਕੂਲਸ ਅਕੈਡਮਿਕ ਰਿਕਾਰਡ ਉਹਨਾਂ ਦਾ 3rd ਡਿਵੀਜ਼ਨ ਸੋ ਇਸ ਦੀ ਕਾਬਲੀਅਤ ਨਹੀਂ ਸੀ ਉਹਨਾਂ ਕੋਲ ਹਾਂਜੀ 3rd ਡਿਵੀਜ਼ਨ ਸੀ ਜਦਕਿ ਜਿਹੜੇ ਪ੍ਰਿੰਸੀਪਲ ਉਸ ਟਾਈਮ ਸੀਗੇ ਉਹ 1st ਡਿਵੀਜ਼ਨਰ ਸੀ ਸਕੂਲ ਦੇ ਫਾਊਂਡਰ ਟੀਚਰ ਸੀ ਇੱਕ ਬੱਚੇ ਤੋਂ ਉਹਨਾਂ ਨੇ ਸਕੂਲ ਸ਼ੁਰੂ ਕੀਤਾ ਸੀ ਠੀਕ ਜੀ ਸਾਰੇ ਸਟਾਫ ਨੇ ਮਤਲਬ ਇਹ ਕਿਹਾ ਕਿ ਇਹੀ ਸਾਡੇ ਜਿਹੜੇ ਪ੍ਰਿੰਸੀਪਲ ਸੀ ਕਨਫਰਮ ਰਹਿਣੇ ਚਾਹੀਦੇ ਸੀ ਠੀਕ ਜੀ ਚਲੋ ਨਹੀਂ ਹੋਇਆ ਐਨੀਵੇ ਦੈਟ ਵਾਸ ਨਾਟ ਆਵਰ ਰਾਈਟ ਟੂ ਆਸਕ ਦ ਕੁਐਸਚਨਸ ਹੈ ਨਾ ਉਸ ਤੋਂ ਬਾਅਦ ਉਹਨਾਂ ਨੇ ਆਉਂਦੀ ਜਿਹੜੀ ਪ੍ਰਿੰਸੀਪਲ ਹਰਮੀਤ ਕੌਰ ਲਗਾਈ ਸੀਗੀ ਉਹਨਾਂ ਨੇ ਇਹ ਜਿਹੜੇ ਸ਼ਬਦ ਗਾਇਨ ਕੰਪੀਟੀਸ਼ਨ ਸੀ ਦਸਤਾਰਬੰਦੀ ਮੁਕਾਬਲੇ ਸੀ ਇਹ ਖਤਮ ਕਰਤੇ ਠੀਕ ਹੈ ਜੀ ਵਿਚਾਰਧਾਰਾ ਉੱਥੇ ਵੱਖਰੀ ਹੋ ਗਈ ਹਾਂਜੀ ਕ੍ਰਾਸ ਕਰ ਦਿੱਤੇ ਤੇ ਇਨਸਟੈਡ ਉਹਦੇ ਚ ਮਹਿੰਦੀ ਲਗਾਣੀਆਂ ਕੁੜੀਆਂ ਨੂੰ ਸ਼ਹਿਰੀ ਕੰਮ ਸ਼ੁਰੂ ਕਰ ਦਿੱਤੇ ਹਾਂਜੀ ਮਹਿੰਦੀ ਲਗਾਓ ਆਪਾਂ ਸਿੱਧੀ ਬਾਤ ਕਰੀਏ ਫਿਰ ਰੈਂਪ ਤੇ ਮਿਸ ਪੰਜਾਬਨ ਦੇ ਮੁਕਾਬਲੇ ਸ਼ੁਰੂ ਕਰਤੇ ਇਸ ਮਿਸ ਪੰਜਾਬਨ ਦੀ ਜਿਹੜੀ ਨਿਊਜ਼ ਹੈ ਉਹ ਅਜੀਤ ਨੇ ਵੀ ਲਗਾਈ ਸੀਗੀ ਠੀਕ ਜੀ ਕਾਫੀ ਕਿਉਂਕਿ ਰੋਸ ਹੋਇਆ ਸੀਗਾ ਹਾਂਜੀ ਔਰ ਇਸ ਸਕੂਲ ਚ ਮੋਸਟਲੀ ਜਿਹੜੇ ਬੱਚੇ ਸੀਗੇ ਰੂਰਲ ਏਰੀਆਸ ਦੇ ਆਉਂਦੇ ਸੀ ਠੀਕ ਹੈ ਜੀ 70% ਮਤਲਬ ਰੂਰਲ ਦੇ ਕਿਉਂਕਿ ਸਕੂਲ ਦਾ ਨਾਂ ਨਨਕਾਣਾ ਸਾਹਿਬ ਜਿਹੜੇ ਉਹ ਰੂਰਲ ਦੇ ਕੁਦਰਤੀ ਤੌਰ ਤੇ ਆਪਣੇ ਸਕੂਲ ਹੈ ਗਿੱਲ ਪਿੰਡ ਦੇ ਵਿੱਚ ਗਿੱਲ ਪਿੰਡ ਦੇ ਵਿੱਚ ਠੀਕ ਹੈ ਜੀ ਹਾਂਜੀ ਤੇ ਇਸ ਤੋਂ ਬਾਅਦ ਜਿਹੜੀ ਸੀ ਮੈਡਮ ਮਤਲਬ ਇੱਦਾਂ ਦੀ ਐਕਟੀਵਿਟੀਜ਼ ਹੁੰਦੀਆਂ ਸੀ ਜਿਹੜੀਆਂ ਕਿ ਬੰਦਾ ਦੇਖ ਨਹੀਂ ਸਕਦਾ ਟੀਚਰਾਂ ਨੇ ਵੀ ਇੰਨਾ ਕੁ ਚਾਹ ਹੋ ਗਿਆ ਸੀਗਾ ਕਿ ਲੇਡੀ ਟੀਚਰਾਂ ਨੇ ਵਾਲ ਕਟਾਉਣੇ ਸ਼ੁਰੂ ਕਰਤੇ ਜੈਂਟਸ ਨੇ ਦਾੜੀਆਂ ਕਟਾਉਣੀਆਂ ਸ਼ੁਰੂ ਕਰਤੀਆਂ ਤੇ ਮੇਰੇ ਤੋਂ ਇਹ ਸਭ ਕੁਛ ਬਰਦਾਸ਼ਤ ਨਹੀਂ ਹੁੰਦਾ ਮੈਂ ਪ੍ਰਧਾਨ ਸਾਹਿਬ ਨੂੰ ਵੀ ਜਾ ਕੇ ਦੱਸਦੀ ਰਹੀ ਤੇ ਉਹਨਾਂ ਨੇ ਕਹਿ ਦੇਣਾ ਵੀ ਮੇਰੀ ਮਜਬੂਰੀ ਹੈ ਤੂੰ ਚੁੱਪ ਰਹਿ ਮੱਕੜ ਸਾਹਿਬ ਨੂੰ ਚਲੋ ਉਹ ਜਦੋਂ ਇਹ ਗੱਲਾਂ ਹੁੰਦੀਆਂ ਤੇ ਮੇਰੇ ਨਾਲ ਸਕੂਲ ਲੈਵਲ ਤੇ ਪਾਰਸ਼ੈਲਿਟੀਜ਼ ਸ਼ੁਰੂ ਹੋ ਗਈਆਂ ਬਿਲਕੁਲ ਕੁਦਰਤੀ ਸੀ ਨੈਚੁਰਲੀ ਸੀਗੀਆਂ ਉਹ ਪਾਰਸ਼ੈਲਿਟੀ ਤੁਸੀਂ ਹੈ ਤਾਂ ਕਹਿਣ ਨੂੰ ਤਾਂ ਬੜੀਆਂ ਨਿੱਕੀਆਂ ਨਿੱਕੀਆਂ ਸੀ ਪਰ ਮੈਂਟਲੀ ਤੁਹਾਨੂੰ ਟੌਰਚਰ ਕਰਨ ਬਿਲਕੁਲ ਬਿਲਕੁਲ ਕਿਉਂਕਿ ਸਾਰੀ ਦਿਹਾੜੀ ਤੁਸੀਂ ਬੱਚਿਆਂ ਨੂੰ ਪੜਾਉਣਾ ਫਿਰ ਘੈਂਟ ਦਾ ਕੰਮ ਕਰਨਾ ਮਨ ਤੇ ਪ੍ਰੈਸ਼ਰ ਵੀ ਤੁਹਾਨੂੰ ਜੋ ਮੈਨੇਜਮੈਂਟ ਕਮੇਟੀ ਆ ਜਾਂ ਟਰਸਟੀ ਆ ਉਹਨਾਂ ਦਾ ਪ੍ਰੈਸ਼ਰ ਜਿਹੜਾ ਉਹ ਤੁਹਾਨੂੰ ਕਾਫੀ ਤੰਗ ਕਰਦਾ ਹੈਗਾ ਮਨ ਹਾਂਜੀ ਹਾਂਜੀ ਫਿਰ ਇੱਕ ਹੋਰ ਸੀਗਾ ਵੀ ਬੱਚਿਆਂ ਦੀਆਂ ਜਿਹੜੀਆਂ ਬੁੱਕਸ ਹੁੰਦੀਆਂ ਸੀ ਇਸ ਤੋਂ ਪਹਿਲਾਂ ਟੈਂਡਰ ਜਿਹੜੇ ਲਏ ਜਾਂਦੇ ਸੀਗੇ ਉਹ ਜਿਹੜਾ ਕਿ ਬੱਚਿਆਂ ਨੂੰ ਡਿਸਕਾਊਂਟ ਜ਼ਿਆਦਾ ਹੁੰਦਾ ਸੀ ਉਹਨੂੰ ਟੈਂਡਰ ਦਿੱਤਾ ਜਾਂਦਾ ਸੀ ਠੀਕ ਜੀ ਬਟ ਹੁਣ ਕਿ ਉਲਟ ਹੋ ਗਿਆ ਬੱਚਿਆਂ ਨੂੰ ਟੈਂਡਰ ਘੱਟ ਸਕੂਲ ਨੂੰ ਟੈਂਡਰ ਘੱਟ ਵੀ ਜਿਹੜਾ ਇਹਨਾਂ ਨੂੰ ਜਿਹੜੇ ਅਥਾਰਟੀ ਨੂੰ ਜਿਹੜਾ ਪੈਸਾ ਦਊਂਗੇ ਉਹਨੂੰ ਕਮਿਸ਼ਨ ਮਿਲਦਾ ਸੀ ਠੀਕ ਜੀ ਇਹ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਕਿਸ ਤਰ੍ਹਾਂ ਚੱਲਦਾ ਹੈ ਕਰਪਸ਼ਨ ਕਿਸ ਤਰ੍ਹਾਂ ਚੱਲਦੀ ਹੈ ਰਿਸ਼ਵਤਖੋਰੀ ਸਕੂਲ ਦੇ ਬੱਚਿਆਂ ਦਾ ਜੋ ਉਹਨਾਂ ਦਾ ਹੱਕ ਖੋਹ ਕੇ ਜੋ ਖਰੀਦਦਾਰ ਹੈ ਪੰਜਾਬ ਦੇ ਵਿੱਚ ਉਹ ਆਪਣੇ ਢਿੱਡ ਪਾਲ ਰਹੇ ਨੇ ਪੈਂਦੇ ਹੁਣੀ ਨਨਕਾਣਾ ਸਾਹਿਬ ਜੋ ਸਕੂਲ ਹੈ ਗਿੱਲਾਂ ਪਿੰਡ ਦੇ ਵਿੱਚ ਉੱਥੇ ਜਿਸ ਤਰ੍ਹਾਂ ਆਪ ਜੀ ਨੇ ਸੁਣਿਆ ਸੀਨੀਅਰ ਲੈਕਚਰਾਰ ਸਨ ਵਿਚਾਰਧਾਰਾ ਬਿਖਰ ਗਈ ਪ੍ਰਿੰਸੀਪਲ ਬਦਲੇ ਧਾਰਮਿਕ ਪ੍ਰੋਗਰਾਮਾਂ ਦੀ ਥਾਂ ਮਿਸ ਪੰਜਾਬਨ ਪ੍ਰੋਗਰਾਮ ਸਟੇਜਾਂ 'ਤੇ ਹੋਣ ਲੱਗੇ ਅਤੇ ਪੈਂਦੀ ਹੁਣੀ ਕੁਦਰਤੀ ਸੀ ਕਿਉਂਕਿ ਸਿੱਖ ਵਿਚਾਰਧਾਰਾ ਵਾਲੇ ਨੇ ਇਹਨਾਂ ਵੱਲੋਂ ਸਿਹਾ ਨਾ ਗਿਆ ਅਤੇ ਜ਼ਰੂਰੀ ਸੀ ਰੋਸ ਤੁਸੀਂ ਉਹਨਾਂ ਕੋਲ ਕੀਤਾ ਪਾਸ ਹੋਇਆ ਮੱਕੜ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਸੀ ਸਟੇਟਮੈਂਟਸ ਆਉਂਦੀਆਂ ਸੀ ਘੇਰੇ ਤੋਂ ਬਾਹਰ ਹੋਣੀ ਚਾਹੀਦੀ ਘੇਰੇ ਤੋਂ ਬਾਹਰ ਤੇ ਮੈਂ ਇੱਕ ਕੁਐਸਚਨ ਪੁੱਛਦੀ ਹਾਂ ਇਸ ਚੈਨਲ ਦੇ ਥਰੂ ਜੇ ਕੋਈ ਮੱਕੜ ਸਾਹਿਬ ਤੱਕ ਪਹੁੰਚਾਉਂਦਾ ਵੀ ਇਫ ਯੂ ਆਰ ਸਿੰਸੀਅਰ ਓਨੈਸਟ ਤੁਹਾਨੂੰ ਕਿਸ ਚੀਜ਼ ਦਾ ਡਰ ਹੈ ਬਿਲਕੁਲ ਜੇ ਤਾਂ ਸੱਚ ਸੱਚੇ ਹੋ ਕੋਈ ਸਕੈਮ ਨਹੀਂ ਹੈ ਨਾ ਹਾਂਜੀ ਕਿਸ ਚੀਜ਼ ਦਾ ਡਰ ਮੈਂ ਇੰਡੀਵਿਜੂਅਲੀ ਹਾਂ ਮੈਂ ਕਹਿੰਦੀ ਹਾਂ ਵੀ ਮੈਨੂੰ ਲਓ ਆਰਟੀਆਈ ਐਕਟ ਦੇ ਘੇਰੇ ਚ ਮੇਰੇ ਤੋਂ ਲੋਕਾਂ ਦੀ ਇਨਫੋਰਮੇਸ਼ਨ ਲੈਣੀ ਹੈ ਹਨਾ ਬਿਲਕੁਲ ਤੇ ਜੇ ਅਸੀਂ ਫੇਅਰ ਹਾਂ ਤਾਂ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ ਠੀਕ ਹੈ ਜੀ ਬਟ ਜੋ ਉੱਥੇ ਸਕੈਮਸ ਹੁੰਦੇ ਆ ਨਾ ਤੇ ਅੱਜ ਦੇਖ ਕੇ ਮਨ ਇੰਨਾ ਕੁ ਸ਼ਰਮ ਹੁੰਦੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਚਲੋ ਗੋਲਕਾਂ ਚ ਚੋਰੀਆਂ ਹੁੰਦੀਆਂ ਸੀ ਹੋਰ ਕਪੜੇ ਹੁੰਦੇ ਸੀ ਤਾਂ ਵਿਦਿਆ ਨੂੰ ਵੀ ਨਹੀਂ ਛੱਡਿਆ ਵਿਦਿਆ ਨੂੰ ਨਹੀਂ ਛੱਡਿਆ ਬੱਚਿਆਂ ਦੇ ਬਸਤਿਆਂ ਚੋਂ ਚੋਰੀਆਂ ਹੋ ਰਹੀਆਂ ਨੇ ਵਿਦਿਅਕ ਅਦਾਰਿਆਂ ਚ ਅਨੈਤਿਕਾਂ ਦੇ ਅੱਡੇ ਬਣ ਗਏ ਨੇ ਜਿਹੜੀਆਂ ਤਾਂ ਇਹਨਾਂ ਦੇ ਨਾਲ ਟੀਚਰਾਂ ਚੱਲ ਜਾਂਦੀਆਂ ਨੇ ਉਹਨਾਂ ਨੂੰ ਤੁਸੀਂ ਗੱਫੇ ਦੇ ਦਿੰਦੇ ਨੇ ਪ੍ਰਮੋਸ਼ਨਾਂ ਦੀ ਪ੍ਰਿੰਸੀਪਲ ਬਣ ਜਾਓ ਡਾਇਰੈਕਟਰ ਬਣ ਜਾਓ ਮਨਮਰਜ਼ੀ ਦੀਆਂ ਗੱਡੀਆਂ ਲਓ ਜਦਕਿ ਇਹ ਲਾਅ ਨਹੀਂ ਹੈ ਨਹੀਂ ਗਾ ਬਿਲਕੁਲ ਜਾਂ ਫਿਰ ਤੁਸੀਂ ਚੁੱਪਚਾਪ ਦੇਖੀ ਜਾਓ
ਮੈਂ ਇੱਕ ਰੂਟੀਨ ਸੀ ਲਾ ਜੋ ਕੀਤਾ ਹੋਇਆ ਸੀ ਮੈਨੂੰ ਪਤਾ ਸੀ ਮੈਂ ਜੋ ਮੇਰੇ ਨਾਲ ਹੁੰਦਾ ਸੀ ਉਹਦੇ ਨਾਲ ਪ੍ਰੂਫ ਲਾ ਕੇ ਤੁਸੀਂ ਕੋਰਟ ਤੱਕ ਵੀ ਗਏ ਕਿਉਂਕਿ ਤੁਸੀਂ ਵਕੀਲ ਹੋ ਇੰਡੀਆ 'ਚ ਠੀਕ ਹੈ ਨਾ ਕਿਉਂਕਿ ਕੋਰਟ ਤੱਕ ਦਾ ਦਰਵਾਜ਼ਾ ਵੀ ਖੜਕਾਇਆ ਵੀ ਮੈਂ ਨਾ ਦੇਖੋ ਆਹ ਜਸਟਿਸ ਨਹੀਂ ਹੋ ਰਿਹਾ ਉਹ ਮੈਂ ਤੁਹਾਨੂੰ ਦੱਸਦੀ ਹਾਂ ਥੋੜ੍ਹਾ ਜਿਹਾ ਠੀਕ ਹੈ ਜੀ ਦੋ ਮਿੰਟ ਮੈਨੂੰ ਜੇ ਦਿਓਗੇ ਹਾਂਜੀ ਅਤੇ ਮੈਂ ਚਿੱਠੀ ਲਿਖ ਦਿੰਦੀ ਸੀ ਔਰ ਕਾਪੀ ਟੂ ਆਲ ਟਰੱਸਟੀਜ਼ ਕਰ ਦਿੰਦੀ ਸੀ ਨਾਲ ਡਾਕੂਮੈਂਟ ਅਟੈਚ ਕਰ ਦਿੰਦੀ ਸੀ ਪ੍ਰੂਫ ਕਿ ਇਹ ਮੇਰੇ ਨਾਲ ਧੱਕਾ ਹੋ ਰਿਹਾ ਫਿਰ ਮੈਂ ਜਾ ਕੇ ਬਰਬਲੀ ਮੱਕੜ ਸਾਹਿਬ ਨੂੰ ਵੀ ਦੱਸਦੀ ਸੀ ਘਰੇ ਵੀ ਪਹੁੰਚਦੀ ਸੀ ਤੇ ਮੱਕੜ ਸਾਹਿਬ ਨੇ ਇੱਕੋ ਕਹਿ ਦਿੰਦੇ ਸੀ ਮੇਰੀ ਮਜਬੂਰੀ ਹੈ ਤੂੰ ਚੁੱਪ ਕਰ ਠੀਕ ਜੀ ਚਲੋ ਐ ਨਹੀਂ ਹੋ ਮੇਰੇ ਕੋਲ 17 ਚਿੱਠੀਆਂ ਦੇ ਰਿਕਾਰਡ ਸੀ ਮੈਨੂੰ ਪਤਾ ਨਹੀਂ ਸੀ ਕਿ ਮੈਂ ਇੱਥੇ ਆਉਣਾ ਅਦਰਵਾਈਜ਼ ਮੈਂ ਲੈ ਕੇ ਆਉਂਦੀ ਠੀਕ ਜੀ ਉਸ ਤੋਂ ਬਾਅਦ ਇਹਨਾਂ ਨੇ ਜੀ ਇੱਕ ਬੜੀ ਚਾਲ ਖੇਡੀ ਮੇਰੇ ਅਤੇ ਆਸੇ ਪਾਸੇ ਦੇ ਕਾਂਗਰਸ ਦੇ ਜਿਹੜੇ ਸਰਪੰਚ ਸੀ ਜਾਂ ਹਿੰਦੂ ਸੀਗੀਆਂ ਔਰਗੇਨਾਈਜੇਸ਼ਨ 'ਚ ਉਹ ਤੋਂ ਚਿੱਠੀ ਲਿਖਾਈ ਕਿ ਸਾਨੂੰ ਸ਼ਿਕਾਇਤਾਂ ਮਿਲੀਆਂ ਨੇ ਪਰਮਿੰਦਰਪਾਲ ਕੌਰ ਖਾਲਿਸਤਾਨ ਦਾ ਪ੍ਰਚਾਰ ਕਰਦੀ ਹੈ ਇਸ ਕਰਕੇ ਨੂੰ ਸਕੂਲ 'ਚੋਂ ਕੱਢਿਆ ਜਾਵੇ ਸਕੂਲ 'ਚੋਂ ਕੱਢਿਆ ਜਾਵੇ ਹਾਂਜੀ ਅਤੇ ਉਹ ਐਨੀ ਹੋ ਵਿੱਚੋਂ ਹੀ ਕਿਸੇ ਨੇ ਮੈਨੂੰ ਦੱਸਿਆ ਕਿ ਤੇਰੇ ਅਗੇਂਸਟ ਆਹ ਹੋ ਰਿਹਾ ਅਤੇ ਉਹਨਾਂ ਨੇ ਮੈਨੂੰ ਕਾਪੀ ਦੇ ਦਿੱਤੀ ਅਤੇ ਜਦੋਂ ਮੈਂ ਆਪਣੇ ਨਾਲ ਦੇ ਟੀਚਰਾਂ ਨੂੰ ਦਿਖਾਇਆ ਤਾਂ ਮੇਰੇ ਸਾਰੇ ਜਿੰਨੇ ਸਟਾਫ ਮੈਂਬਰ ਸੀ ਉਹਨਾਂ ਨੇ ਸਾਰਿਆਂ ਨੇ ਮੈਨੂੰ ਲਿਖ ਕੇ ਦਿੱਤਾ ਮੇਰੇ ਬੱਚਿਆਂ ਨੇ ਲਿਖ ਕੇ ਦਿੱਤਾ ਵੀ ਇੱਦਾਂ ਦੀ ਤਾਂ ਕਦੇ ਕੋਈ ਗੱਲ ਹੀ ਨਹੀਂ ਗੱਲ ਹਾਂ ਮੇਰਾ ਇਹ ਜ਼ਰੂਰ ਸੀ ਮੈਂ ਪ੍ਰਚਾਰ ਕਰਦੀ ਸੀ ਜਦੋਂ ਮੇਰਾ ਕੋਈ ਫ੍ਰੀ ਪੀਰੀਅਡ ਹੁੰਦਾ ਸੀ ਜਾਂ ਰਿਸੈਸ ਹੁੰਦੀ ਸੀ ਮੈਂ ਸੀਨੀਅਰ ਬੱਚਿਆਂ ਨੂੰ ਬੁਲਾ ਲੈਂਦੀ ਸੀ ਮੈਂ ਉਹਨਾਂ ਨੂੰ ਕਹਿਣਾ ਬੇਟੇ ਤੁਸੀਂ ਬਾਲ ਕਿਉਂ ਕਟਾਏ ਤੁਸੀਂ ਤਾਂ ਸਰਕਾਰ ਹਾਂ ਪੱਗ ਕਿੰਨੀ ਸੋਹਣੀ ਲੱਗਦੀ ਹੈ ਮੈਂ ਇੱਦਾਂ ਦੀ ਗੱਲ ਕਰਨੀ ਹੈ ਨਾ ਠੀਕ ਜੀ ਅਤੇ ਉਹਨਾਂ ਨੇ ਕਹਿਣਾ ਸਾਨੂੰ ਬੰਨਣੀ ਨਹੀਂ ਆਉਣੀ ਮੈਂ ਕਹੂੰਗੀ ਕਹਿਣਾ ਤੇ ਚੰਗਾ ਸੰਡੇ ਵਾਲੇ ਦਿਨ ਮੇਰੇ ਘਰ ਆ ਜਾਇਆ ਕਰੋ ਮੈਂ ਅਰੇਂਜ ਕਰ ਦੂੰ ਠੀਕ ਹੈ ਜੀ ਇਹ ਮੇਰਾ ਕਸੂਰ ਜੇ ਹੈਗਾ ਤੇ ਇਹ ਮੈਂ ਕਿਉਂਕਿ ਟੀਚਰ ਜਿਹੜੇ ਹੁੰਦੇ ਗੁਰੂਆਂ ਦੀ ਤਰ੍ਹਾਂ ਹੁੰਦੇ ਬੱਚਿਆਂ ਨੂੰ ਹਾਂਜੀ ਸਹੀ ਸੇਧ ਦੇਣੀ ਟੀਚਰ ਦਾ ਫਰਜ਼ ਆ ਹਾਂਜੀ ਤੇ ਔਰ ਬੱਚਿਆਂ 'ਚ ਮੇਰਾ ਬੜਾ ਮਾਣ ਸਤਿਕਾਰ ਸੀਗਾ ਠੀਕ ਜੀ ਤੇ ਕਿਉਂਕਿ ਮੈਂ ਦਸਵੰਧ ਫਾਈਨੈਂਸ਼ਲੀ ਤੌਰ ਤੇ ਤਾਂ ਕੱਢ ਨਹੀਂ ਸਕਦੀ ਸੀ ਬਿਲਕੁਲ ਟਾਈਮ ਦਾ ਬੱਚੇ ਮੈਂ ਘਰੇ ਪੜਾਉਂਦੀ ਸੀ ਉਹਨਾਂ ਤੋਂ ਕਦੇ ਮੈਂ ਕੋਈ ਫੀਸ ਨਹੀਂ ਸੀ ਲਈ ਠੀਕ ਹੈ ਜੀ ਕਿਉਂਕਿ ਮੈਨੂੰ ਲੱਗਦਾ ਸੀ ਪਿੰਡਾਂ ਦੇ ਬੱਚਿਆਂ ਨੂੰ ਇੰਗਲਿਸ਼ ਬੜੀ ਔਖੀ ਲੱਗਦੀ ਸੀ ਬਿਲਕੁਲ ਬਿਲਕੁਲ ਤੇ ਉਹ ਮੈਂ ਘਰੇ ਪੜਾ ਦਿੰਦੀ ਸੀਗੀ ਠੀਕ ਜੀ ਤੇ ਜਦੋਂ ਉਹ ਵੀ ਚਾਲ ਨਾ ਇਹਨਾਂ ਦੀ ਚੱਲੀ ਇਹਨਾਂ ਨੇ ਤੇ ਫਿਰ ਇੱਕ SGPC ਜਿਹੜਾ ਡਾਇਰੈਕਟੋਰੇਟ ਬਣਾਇਆ ਹੋਇਆ ਐਜੂਕੇਸ਼ਨ ਦਾ ਐਜੂਕੇਸ਼ਨ ਹਾਂਜੀ ਉਹਦੇ ਡਾਇਰੈਕਟਰ ਨੇ ਡਾਕਟਰ ਗੁਰਮੋਹਨ ਸਿੰਘ ਵਾਲੀਆ ਉਹ ਵੀ ਲੁਧਿਆਣੇ ਦੇ ਰਹਿਣ ਵਾਲੇ ਸੀ ਨਹੀਂ ਜੋ ਫਤਿਹਗੜ੍ਹ ਦੇ ਨੇ ਫਤਿਹਗੜ੍ਹ ਦੇ ਨੇ ਹਾਂਜੀ ਉਹ April 9 ਦੇ ਵਿੱਚ ਸਕੂਲ ਆਏ ਸੀਗੇ ਅੱਛਾ ਜੀ ਸਕੂਲ ਆ ਕੇ ਪ੍ਰਿੰਸੀਪਲ ਨੂੰ ਆਫਿਸ ਤੋਂ ਬਾਹਰ ਕੱਢਤਾ ਤੇ ਮੈਨੂੰ PM ਦੇ ਹੱਥ ਬੁਲਾਇਆ ਵੀ ਤੁਹਾਨੂੰ ਜੀ ਕੋਈ ਬੁਲਾ ਰਿਹਾ ਠੀਕ ਹੈ ਜੀ ਤੇ ਮੈਨੂੰ ਨਹੀਂ ਸੀ ਪਤਾ ਕਿ ਉਸ ਟਾਈਮ ਕਿ ਹੀ ਇਜ਼ ਡਾਇਰੈਕਟਰ ਹਾਂਜੀ ਮੈਨੂੰ ਤਾਂ ਆਪਣੇ ਜਿਹੜੇ ਟਰੱਸਟ ਦੇ ਲਾਜ਼ ਪਤਾ ਸੀਗਾ ਠੀਕ ਹੈ ਤੇ ਜਦੋਂ ਉਹ ਆਏ ਉਹਨਾਂ ਨੇ ਮੈਨੂੰ ਆ ਕੇ ਕਿਹਾ ਜੀ ਮੈਂ ਤੇਰੀ ਇਨਕੁਆਇਰੀ ਕਰਨੀ ਹੈ ਅੱਛਾ ਜੀ ਤੇ ਮੈਂ ਸਿੰਪਲੀ ਪੈਂਦੀ ਮੈਂ ਕਿਹਾ ਵੀ ਸਰ ਹਾਊ ਆਰ ਯੂ ਆਥੋਰਾਈਜ਼ਡ ਯੂ ਆਰ ਨੀਦਰ ਆ ਟਰੱਸਟੀ ਨੋਰ ਆ ਮੈਨੇਜਮੈਂਟ ਮੈਂਬਰ ਅਬੇ ਜਾਣਦੇ ਨਹੀਂ ਮੈਂ ਤਾਂ ਤੁਸੀਂ ਕੌਣ ਹੋ ਹਾਂਜੀ ਹਾਂਜੀ ਕਿਉਂਕਿ ਜਿਹੜਾ ਬਾਈ ਲਾਜ਼ ਆ ਉਹਦੇ ਵਿੱਚ ਜਾਂ ਟਰੱਸਟੀਜ਼ ਇਨਕੁਆਇਰੀ ਕਮੇਟੀ ਬਣ ਸਕਦੀ ਹੈ ਜਾਂ ਮੈਨੇਜਮੈਂਟ ਹੈ ਨਾ ਠੀਕ ਹੈ ਜੀ ਈਵਨ ਮੱਕੜ ਸਾਹਿਬ ਨੂੰ ਵੀ ਆਥੋਰਾਈਜ਼ ਨਹੀਂ ਹੈ ਕਿ ਉਹ ਮੇਰੇ ਅਗੇਂਸਟ ਇਨਕੁਆਇਰੀ ਕਰਨ ਜਾਂ ਮੈਨੂੰ ਕੋਈ ਲੈਟਰ ਦੇਣ ਬਾਈ ਲਾਜ਼ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਹੋਵੇ ਹਾਂਜੀ ਉਹਦੇ ਕੋਲ ਨਹੀਂ ਪਾਵਰਸ ਇਹ ਹਾਂਜੀ ਠੀਕ ਜੀ ਤੇ ਇਸ ਸਾਡੇ ਸਕੂਲ ਦੇ ਵਿੱਚ ਫੁੱਲ ਕੰਟਰੋਲ ਹੈ 15 ਮੈਂਬਰਸ ਨੇ 9 ਸ਼੍ਰੋਮਣੀ ਕਮੇਟੀ ਦੇ ਨੇ ਠੀਕ ਜੀ ਤੇ ਜਿਹੜੇ ਜਿਹੜੇ 9 ਸ਼੍ਰੋਮਣੀ ਕਮੇਟੀ ਨੇ ਉਹ ਪ੍ਰਧਾਨ ਸਾਹਿਬ ਦੀ ਮਰਜ਼ੀ ਤੇ ਨੇ ਆਹ ਤਾਂ ਉਹਨਾਂ ਦੀ ਮਰਜ਼ੀ ਦੇ ਕੁਦਰਤੀ ਉਹ ਨਾਮੀਨੇਟ ਜੇ ਉਹਨਾਂ ਦੀ ਹਾਂ ਚ ਹਾਂ ਬੁਲਾਉਣਗੇ ਨਾਮੀਨੇਟ ਹੋਣਗੇ ਅਦਰਵਾਈਜ਼ ਉਹ ਥਰੋਣ ਬਾਕੀ ਜਿਹੜੇ 5 ਮੈਂਬਰ ਨੇ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੋਈ ਹੈ ਗਿੱਲਾਂ ਪਿੰਡ ਨੂੰ ਉਹ ਹੈ ਹਾਂ ਠੀਕ ਹੈ ਜੀ ਉਹ ਵੀ ਬੋਲਦੇ ਸੀ ਤੇ ਉਹ ਵੀ ਸਸਪੈਂਡ ਕੀਤੇ ਹੋਏ ਨੇ ਐਂਡ ਉਹਨਾਂ ਦਾ ਹਾਈ ਕੋਰਟ ਕੇਸ ਚੱਲ ਰਿਹਾ ਠੀਕ ਜੀ ਮਤਲਬ ਐਡੀ ਕਨੇਰਗਰਦੀ ਸੀ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਹਾਲ ਹੈ ਵੀ ਜਿਹੜੇ ਉਹਨਾਂ ਦੇ ਵਿਦਿਅਕ ਅਦਾਰੇ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਕਰਪਸ਼ਨ ਹੈ ਅਤੇ ਜੋ ਲੋਕ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਨੇ ਬੱਚਿਆਂ ਨੂੰ ਸੇਧ ਦੇਣ ਵਾਲੇ ਨੇ ਉਹਨਾਂ ਨੂੰ ਦੋਸ਼ ਲਾ ਕੇ ਬਲੀ ਦਾ ਬੱਕਰਾ ਜਿਹਨੂੰ ਆਪਾਂ ਸਿੱਧੀ ਭਾਸ਼ਾ 'ਚ ਕਹੀਏ ਬਣਾਇਆ ਜਾਂਦਾ ਹੈਗਾ ਅਤੇ ਇਹ ਅੱਜ ਭੈਣ ਜੀ ਹੋਣੀ ਜਿਸ ਤਰ੍ਹਾਂ ਆ ਚੈਨਲ 'ਤੇ ਆਖਿਆ ਹੈ ਸੰਗਤ ਟੈਲੀਵਿਜ਼ਨ 'ਤੇ ਬਹੁਤ ਸਾਰੇ ਸਾਧ ਸੰਗਤ ਦਾ ਜੋ ਸੰਪਰਕ ਹੈ ਪੰਜਾਬ ਦੇ ਵਿੱਚ ਲੁਧਿਆਣੇ ਜਾਂ ਕਿਸ ਤਰ੍ਹਾਂ ਇਹੋ ਜਿਹੀਆਂ ਗੱਲਾਂ ਉੱਥੇ ਜਾ ਕੇ ਪੁੱਛੀਆਂ ਜਾ ਸਕਦੀਆਂ ਲੀਡਰਾਂ ਨੂੰ ਵੀ ਜਿਹੜੇ ਭੈਣ ਜੀ ਹੁਣੀ ਇੰਨੇ ਪੜ੍ਹੇ ਲਿਖੇ ਨੇ ਸਾਡੀ ਕੌਮ ਦਾ ਬੜਾ ਮਾਣ ਨੇ ਇਹ ਇਹਨਾਂ ਨੂੰ ਨੌਕਰੀ ਤੋਂ ਕਿਉਂ ਬਰਖਾਸਤ ਕੀਤਾ ਹੋਇਆ ਹੈ ਅਤੇ ਇਹਨਾਂ ਦੀ ਜੋ ਕਮਾਈ ਦਾ ਸਾਧਨ ਹੈ ਉਹ ਵੀ ਇਹਨਾਂ ਦੇ ਕੋਲ ਨੇ ਤੁਸੀਂ ਭੈਣ ਜੀ ਜੋ ਹੁਣ ਅੱਜ ਕੱਲ੍ਹ ਜੋ ਤੁਹਾਡੇ ਦਿਨ ਕਿਉਂਕਿ ਤੁਸੀਂ ਨੌਕਰੀ 'ਤੇ ਨਹੀਂ ਹੋ ਜਿਸ ਤਰ੍ਹਾਂ ਤੁਸੀਂ ਦੱਸਿਆ ਅਤੇ ਰੋਜ਼ੀ ਦਾ ਸਾਧਨ ਕੀ ਹੈ
ਰੋਜ਼ੀ ਵਿੱਚ ਜਦੋਂ ਇਹਨਾਂ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਸਸਪੈਂਡ, ਇੱਕ ਗੱਲ ਜ਼ਰੂਰ ਦੱਸਣਾ ਚਾਹੂੰਗੀ, ਹਾਂਜੀ ਬਿਲਕੁਲ, ਹਾਂਜੀ ਉਹ ਜਿਹੜੇ ਗੁਰਮੋਹਨ ਸਿੰਘ ਵਾਲੀਆ ਮੇਨ ਪ੍ਰੋਬਲਮ ਫਿਰ ਕਿੱਥੋਂ ਅਰਾਈਜ਼ ਹੋਈ, ਠੀਕ ਹੈ ਜੀ, ਜਿਹੜਾ ਇਹਨਾਂ ਨੇ ਮੈਨੂੰ ਕੱਢਣ ਦਾ ਸਸਪੈਂਡ ਲਿਆ ਉਹ ਇਹ ਹੋਈ ਕਿ ਗੁਰਮੋਹਨ ਸਿੰਘ ਵਾਲੀਆ ਮੈਨੂੰ ਕਹਿੰਦਾ ਜੀ ਤੁਹਾਨੂੰ ਫਤਿਹਗੜ੍ਹ ਆਉਣਾ ਪਊਗਾ, ਠੀਕ ਹੈ ਜੀ, ਟ੍ਰਾਂਸਫਰ ਉੱਥੇ ਦੀ ਕਰਦੇ ਆ, ਟ੍ਰਾਂਸਫਰ ਨਹੀਂ ਜੀ ਮੈਂ ਤੈਨੂੰ ਫਤਿਹਗੜ੍ਹ ਬੁਲਾਉਣਾ ਤੇ ਤੈਨੂੰ ਫਤਿਹਗੜ੍ਹ ਆਉਣਾ ਪਊਗਾ, ਅੱਛਾ ਜੀ, ਤੁਸੀਂ ਸਮਝ ਸਕਦੇ ਹੋ ਵੀ ਮੈਂ ਕੀ ਕਹਿਣਾ ਚਾਹੁੰਦੀ, ਹਾਂਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਹਾਂਜੀ, ਤੇ ਮੈਂ ਉਹਨੂੰ ਬਲੰਟਰੀ ਨਾ ਕਰਤਾ ਜੀ ਮੈਂ ਨਹੀਂ ਆਉਣਾ, ਠੀਕ ਜੀ, ਫਿਰ ਕਹਿੰਦਾ ਜੀ ਚਾਹ ਦਾ ਕੱਪ ਪੀਓ ਬੈਠ ਕੇ, ਅੱਛਾ ਜੀ, ਮੈਂ ਕਿਹਾ ਜੀ ਸਰ ਮੈਂ ਨਹੀਂ ਪੀਂਦੀ, ਠੀਕ ਜੀ, ਮੈਂ ਉਹਨੂੰ ਨਾ ਕੋਈ ਵੇਸ਼ ਕੀਤੀ ਨਾ ਉਹ ਤੋਂ ਕੋਈ ਪਰਮਿਸ਼ਨ ਲਈ, ਆਈ ਵੈਂਟ ਆਊਟਸਾਈਡ, ਠੀਕ ਜੀ, ਤੇ ਮੈਂ ਕਿਹਾ ਜੀ ਤੁਸੀਂ ਮੈਨੂੰ ਡਾਕੂਮੈਂਟ ਭੇਜੋ ਮੈਂ ਤੁਹਾਨੂੰ ਜਵਾਬ ਦੇਵਾਂਗੀ, ਬਿਲਕੁਲ, ਉਹਨੇ ਮੈਨੂੰ ਨੋਟਿਸ ਭੇਜੇ, ਮੈਂ ਉਹਦੀ ਅਥਾਰਟੀ ਪੁੱਛਦੀ ਰਹੀ ਜਦ ਤੱਕ ਬੰਦੇ ਦੀ ਅਥਾਰਟੀ ਨਹੀਂ ਉਹ ਮੈਨੂੰ ਕੀ ਭੇਜੇਗਾ, ਪੁੱਛ ਸਕਦਾ, ਬਿਲਕੁਲ, ਮੱਕੜ ਸਾਹਿਬ ਨੂੰ ਵੀ ਕਿਹਾ ਉਹਨਾਂ ਨੇ ਮੈਨੂੰ ਕੋਈ ਮਤਲਬ ਕਿ ਸਾਰਾ ਕੁਛ ਪ੍ਰੀ ਪਲੈਨਡ ਸੀ, ਮੱਕੜ ਸਾਹਿਬ ਇਨਵੋਲਵਡ ਸੀ, ਔਰ ਜਿਹੜਾ ਗੁਰਮੋਹਨ ਵਾਲੀ ਹੈ ਕਹਿਣ ਨੂੰ ਤਾਂ ਇਹ ਡਾਇਰੈਕਟੋਰੇਟ ਆਫ ਐਸਸੀਪੀਸੀ ਹੈ, ਬਟ ਇਨਡਾਇਰੈਕਟਲੀ ਵੇ ਹੀ ਇਜ਼ ਅ ਏਜੰਟ ਟੂ ਮੱਕੜ ਸਾਹਿਬ, ਠੀਕ ਹੈ, ਮੈਨੂੰ ਕੋਈ ਇਸ ਗੱਲ ਤੇ ਨਹੀਂ, ਠੀਕ ਹੈ, ਆਈ ਕੈਨ ਪ੍ਰੂਵ, ਹਾਂਜੀ ਹਾਂਜੀ, ਤੇ ਮੇਨ ਪਵਾੜੇ ਦੀ ਜੜ ਜਿਹੜੀ ਇਹ ਹੋਈ ਕਿ ਇਹ ਤਾਂ ਉੱਥੇ ਆਈ ਨਹੀਂ ਗਈ, ਬਿਲਕੁਲ, ਹਾਂਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਸਪੈਂਡ ਕਰ ਦਿੱਤਾ, ਕਿੰਨੇ ਸਾਲ ਹੋ ਗਏ ਇਹ ਹੁਣ ਮੈਨੂੰ 26 ਅਗਸਤ ਨੂੰ 3 ਸਾਲ ਹੋ ਗਏ, 3 ਸਾਲ ਹੋ ਗਏ, ਹਾਂਜੀ 3 ਸਾਲ ਹੋ ਗਏ, ਜਿਹੜੀ ਪੂਰੀ ਇਨਕੁਆਇਰੀ ਕੰਪਲੀਟ ਹੋ ਗਈ ਹੈ, ਹੁਣ ਮੇਰੀ ਇਨਕੁਆਇਰੀ ਮੁਕਤਸਰ ਤੋਂ ਪ੍ਰਿੰਸੀਪਲ ਨੇ ਡਾਕਟਰ ਤੇਜਿੰਦਰ ਕੌਰ ਉਹਨਾਂ ਨੇ ਕੀਤੀ ਹੈ, ਉਹ ਕਹਿੰਦੇ ਮੈਨੂੰ ਨਹੀਂ ਪਤਾ ਇਹ ਗੱਲ ਸਹੀ ਹੈ ਕਿ ਨਹੀਂ, ਉਹਨਾਂ ਨੇ ਕਹਿੰਦੇ ਵੀ ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਜਿਹੜੇ ਜਿੰਨੇ ਪ੍ਰੂਫਸ ਨੇ ਇਹਨਾਂ ਨੇ ਮੈਨੂੰ ਦਿੱਤੇ ਹੋਏ ਨੇ ਵੀ ਉਹ ਤੁਹਾਡੇ ਅਗੇਂਸਟ ਜਾ ਰਹੇ ਆ, ਠੀਕ ਜੀ, ਤੇ ਪ੍ਰਧਾਨ ਸਾਹਿਬ ਕਹਿੰਦਾ ਕਿ ਮੈਂ ਮਜਬੂਰ ਹਾਂ, ਤੁਹਾਡੀ ਕੋਈ ਵੀ ਜਾਤੀ ਜਾਂ ਸਿਆਸੀ ਮਜਬੂਰੀ ਹੋਗੀ ਮੈਨੂੰ ਨੀ ਪਤਾ, ਤੁਸੀਂ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਨੇ ਤੁਸੀਂ ਅਕਾਲ ਤਖ਼ਤ ਸਾਹਿਬ ਤੇ ਆ ਜਾਓ, ਤੁਸੀਂ ਬੱਚੇ ਲਿਆਓ, ਠੀਕ ਹੈ, ਮੈਂ ਵੀ ਲਿਆਉਣੀ ਆ, ਤੇ ਕਿਸੇ ਧਾਰਮਿਕ ਸ਼ਖਸੀਅਤ ਜਿਹਨੂੰ ਵੀ ਤੁਸੀਂ ਠੀਕ ਸਮਝਦੇ ਆ ਕਿ ਮੇਰੇ ਦੋਸ਼ ਪੜ੍ਹ ਦਿਓ, ਆਪਾਂ ਨੂੰ ਇਨਕੁਆਇਰੀਆਂ ਕਰਨ ਦੀ ਲੋੜ ਨਹੀਂ, ਨਾ ਮੈਨੂੰ ਕਰਵਾਉਣ, ਬਿਲਕੁਲ, ਮੈਂ ਖਾਲੀ ਕਾਗਜ਼ ਤੇ ਸਾਈਨ ਕਰ ਦੂੰਗੀ, ਤੁਸੀਂ ਜੋ ਲਿਖਣਾ ਲਿਖ ਲਿਓ, ਠੀਕ ਹੈ, ਐਡਾ ਚੈਲੰਜ ਕੀਤਾ ਹੋਇਆ, ਤੇ ਅੱਜ ਤੱਕ ਤੁਸੀਂ ਦੇਖੋ ਮੈਨੂੰ 3 ਸਾਲ ਹੋ ਗਏ ਉਹ ਚਿੱਠੀ ਦਾ ਜਵਾਬ ਨਹੀਂ ਮਿਲਿਆ, ਤੇ ਬਲਕਿ ਇਨਕੁਆਇਰੀ ਕਮੇਟੀ ਨੂੰ ਪ੍ਰਧਾਨ ਸਾਹਿਬ ਜਿਹੜੇ ਮੇਰੀ ਪ੍ਰਿੰਸੀਪਲ ਸੀਗੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਕੁੜੀ ਝੁਕਦੀ ਨੀ ਗੀ, ਠੀਕ ਹੈ, ਝੁਕਦੀ ਨਹੀਂ, ਹਾਂਜੀ, ਜੇ ਕੁੜੀ ਝੁਕਦੀ ਨੀ ਗੀ ਤੇ ਨਾਲੇ ਉਹ ਮੈਨੂੰ ਦੱਸ ਦਿੰਦੇ ਜੀ, ਨਾਲੇ ਪ੍ਰਧਾਨ ਸਾਹਿਬ ਹੱਸ ਪੈਂਦੇ ਆ, ਹੁਣ ਇਨਕੁਆਇਰੀ ਕਮੇਟੀ ਮੇਰੀ ਜਿਹੜੀ ਸੀ ਇਨਕੁਆਇਰੀ ਟੋਟਲੀ ਖਤਮ ਹੋ ਗਈ ਆ, ਮੇਰੇ ਰਿਪਲਾਈ ਸਬਮਿਟ ਕੀਤੇ ਨੂੰ ਵੀ 1 ਮਹੀਨਾ ਹੋ ਗਿਆ, ਚਾਹੇ ਕਿ ਜਿਹੜੀ ਜਿੰਨੀ ਹੋਲ ਇਨਕੁਆਇਰੀ ਹੈ ਮੇਰਾ ਸਸਪੈਂਸ਼ਨ ਜਿਹੜੀ ਮੈਨੂੰ ਕੀਤੀ ਗਈ ਹੈ ਨਾ ਦੈਟ ਇਜ਼ ਇਲੀਗਲ ਅਗੇਂਸਟ ਦਾ ਮੈਨੇਜਮੈਂਟ ਰੂਲਸ ਹੈ, ਬਿਲਕੁਲ, ਸਾਰਾ ਕੁਝ, ਤੁਸੀਂ ਇਸ ਤੋਂ ਵੀ ਵੱਧ ਜਿਹੜਾ ਸਸਪੈਂਸ਼ਨ ਤੁਹਾਡੀ ਵਿਦ ਬੇਜਿਸ ਜਾਂ ਵਿਦਆਊਟ ਬੇਜਿਸ ਹੈ ਇਹ ਦੱਸ ਲੱਗੀ ਸੀ, ਇਸ ਤੋਂ ਬਾਅਦ ਜਿਹੜਾ ਤਸ਼ੱਦਦ ਹੈ ਜਿਨ੍ਹਾਂ ਟੀਚਰਾਂ ਦੀ ਇਨਕੁਆਇਰੀ ਐਜ਼ ਪਰ ਰੂਲਸ ਵੀ ਹੁੰਦੀ ਸੀ ਉਹਨਾਂ ਨੂੰ ਵੀ ਸਸਪੈਂਸ਼ਨ ਅਲਾਊਂਸ ਦਿੱਤਾ ਜਾਂਦਾ ਸੀ, ਠੀਕ ਹੈ, ਮੈਂ ਬਾਰ ਬਾਰ ਚਿੱਠੀਆਂ ਲਿਖਦੀ ਹਾਂ ਤੇ ਮੈਨੂੰ ਸਸਪੈਂਸ਼ਨ ਅਲਾਊਂਸ ਵੀ ਨਹੀਂ ਦਿੱਤਾ ਜਾਂਦਾ, ਤੇ ਜਦੋਂ ਮੈਂ ਸਸਪੈਂਡ ਹੋਈ ਜਿਹੜੀ ਇੱਕ ਹੋਰ ਟ੍ਰੈਜਿਕ ਪਾਰਟ ਹੈ ਇਸ ਸਟੋਰੀ ਓ ਕਹਿ ਸਕਦੀ ਹਾਂ, ਬਿਲਕੁਲ, ਹਾਂਜੀ, ਕਿ ਜਦੋਂ ਮੈਂ ਸਸਪੈਂਡ ਹੋਈ ਹਾਂ ਜੀ ਅਗਸਤ 9 ਦੇ ਵਿੱਚ ਮੈਨੂੰ ਸਸਪੈਂਡ ਕੀਤਾ, ਦਸੰਬਰ 9 ਦੇ ਵਿੱਚ ਮੈਂ ਅਕਾਲ ਤਖ਼ਤ ਸਾਹਿਬ ਤੇ ਗਈ ਹਾਂ, ਠੀਕ ਜੀ, ਪੰਚ ਪ੍ਰਧਾਨੀ ਦੇ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਸੀਗੇ, ਹਾਂਜੀ, ਉਹਨਾਂ ਨੂੰ ਨਾਲ ਲੈ ਕੇ ਅਕਾਲ ਸਾਹਿਬ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ, ਬੀਂਗ ਆ ਸਿੱਖ ਔਰਤ ਸਿੱਖਾਂ ਦਾ ਸਕੂਲ ਹੈ ਵੀ ਮੇਰੇ ਨਾਲ ਆਹ ਬੇਇਨਸਾਫੀ ਹੋਈ ਹੈ, ਹਾਂਜੀ, ਪਹਿਲਾਂ ਤਾਂ ਉਹਨਾਂ ਨੇ ਜਵਾਬ ਨਹੀਂ ਦਿੱਤਾ, ਫਿਰ ਕਹਿੰਦੇ ਬੀਬਾ ਥੋੜ੍ਹੇ ਦਿਨਾਂ ਬਾਅਦ ਆਈ, ਠੀਕ ਜੀ, ਦੁਬਾਰਾ ਫਿਰ ਗਈ ਉੱਥੇ, ਮੈਨੂੰ ਲੱਗਦਾ 10 to 20 ਲੋਕ ਸੀਗੇ ਸੰਗਤ ਦੇ ਜਿਹੜੇ ਉੱਥੇ ਸੀ, ਅਤੇ ਮੈਨੂੰ ਬੜੀ ਸ਼ਰਮ ਆਉਂਦੀ ਹੈ ਕਿ ਸਿੰਘ ਸਾਹਿਬ ਦੇ ਮੂੰਹੋਂ ਇਹ ਕਹਿੰਦੇ ਮੈਨੂੰ, ਕਹਿੰਦੇ ਬੇਟਾ ਮੱਕੜ ਸਾਹਿਬ ਦੇ ਘਰੇ ਚਲੀ ਜਾਈ ਤੈਨੂੰ ਨੌਕਰੀ ਵਾਪਸ ਮਿਲ ਜੂ, ਤੇ ਉੱਥੇ ਮੈਂ ਜ਼ਿੰਦਗੀ ਦਾ ਪਹਿਲਾ ਦਿਨ ਸੀ ਮੈਂ ਇੰਨੀਆਂ ਤਸ਼ੱਦਦਾਂ ਹਨੇਰੀਆਂ 'ਚੋਂ ਮਤਲਬ ਲੰਘੀ ਹੈ, ਮੈਨੂੰ ਕਦੇ ਰੋਣਾ ਨਹੀਂ ਆਇਆ, ਉਸ ਦਿਨ ਮੈਂ ਮਤਲਬ ਜਿਵੇਂ ਕਹਿੰਦੇ ਵੀ ਭੁੱਬਾ ਮਾਰ ਕੇ ਮੈਂ ਰੋ ਕੇ ਆਈ ਹਾਂ, ਵੀ ਇੱਕ ਸਿੰਘ ਸਾਹਿਬ ਮੈਨੂੰ ਇਹ ਕਹਿ ਰਹੇ ਆ ਕਿ ਇੱਕ ਨੌਕਰੀ ਦੀ ਖਾਤਰ ਮੱਕੜ ਸਾਹਿਬ ਦੇ ਘਰੇ ਜਾਇਆ, ਤੇ ਮੈਂ ਕਿਹਾ ਵੀ ਸਿੰਘ ਸਾਹਿਬ ਗੱਲ ਸੁਣੋ, ਮੈਂ ਐਸ ਡੀ ਦੀ ਨੌਕਰੀ ਨੂੰ ਲੱਤ ਮਾਰ ਕੇ ਆਈ ਹਾਂ, ਮੈਂ ਭੁੱਖੀ ਰਹਿ ਲੂੰਗੀ, ਮੈਂ ਮੱਕੜ ਦੇ ਘਰੇ ਨਹੀਂ ਜਾਣਾ, ਮੈਂ ਮੱਕੜ ਬੋਲੀ ਹੈ ਨਾ ਕਿ ਮੱਕੜ ਸਾਹਿਬ, ਉਸ ਦਿਨ ਤੋਂ ਬਾਅਦ ਮੈਂ ਜਿਹੜਾ ਸ਼ਬਦ ਲਗਾਉਣਾ ਬੰਦ ਕਰਤਾ, ਔਰ ਮੈਨੂੰ ਲੱਗਦਾ ਕਿ ਉਹ ਇਸ ਰਿਸਪੈਕਟ ਦੇ ਕਾਬਲ ਨਹੀਂ ਹੈ, ਠੀਕ ਹੈ, ਤੇ ਮੈਂ ਹੁਣ ਮੈਨੂੰ ਇਹ ਨਹੀਂ ਸਮਝ ਆਉਂਦਾ ਮੱਕੜ ਸਾਹਿਬ ਬੜੇ ਸਟੇਜਾਂ 'ਤੇ ਭਾਸ਼ਣ ਦਿੰਦੇ ਆ ਵੀ ਮੈਂ ਜੀ ਵਿੱਦਿਆ ਦੇ ਲਈ ਆਹ ਕਰ ਰਿਹਾ, ਮੈਂ ਆਹ ਕਰ ਰਿਹਾ, ਸ਼ਹੀਦਾਂ ਲਈ ਮੈਂ ਆਹ ਕਰ ਰਿਹਾ, ਅਸੀਂ ਯਾਦਗਾਰ ਬਣਾ ਰਹੇ ਹਾਂ, ਜਦੋਂ ਕਿ ਜਿਹੜਾ ਇੰਟਰਨਲ ਉਹਦੀ ਜਿਹੜਾ ਸਾਈਡ ਆ, ਜਿਸ ਤਰ੍ਹਾਂ ਕਹਿੰਦੇ ਨਾ ਐਵਰੀ ਕੋਇਨ ਹੈਜ਼ 2 ਸਾਈਡਸ, ਹੈ ਨਾ, ਜਿਹੜੀ ਅਦਰ ਸਾਈਡ ਆ ਰੀਅਲ ਸਾਈਡ ਆ ਨਾ ਦੈਟ ਇਜ਼ ਟੋਟਲੀ ਡਿਫਰੈਂਟ, ਇੱਕ ਕ੍ਰੋਕੋਡਾਈਲ ਟੀਅਰਸ ਇਹਨਾਂ ਦੇ ਹੈਗੇ ਨੇ,
ਇਹ ਤਾਂ ਮੁਗਲਾਂ ਨੂੰ ਵੀ ਮਾਤ ਪਾ ਰਹੇ ਨੇ, ਦਿਲ ਕਾਲੇ ਨੇ, ਦਿਲ ਕਾਲੇ ਨੇ। ਹਾਂਜੀ, ਤੇ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨ ਸਿਰਫ ਮੇਰੇ ਨਾਲ ਨਹੀਂ, ਕਿਉਂਕਿ ਸਾਰੀ ਜਿਹੜੀ ਸਟੋਰੀ ਬੜੀ ਇੱਕ ਦਿਖਾਂਤ ਭਰੀ ਹੈ। ਇਹਨੇ ਆਪਾਂ ਦੋ ਪੱਖ ਦੇਖਦੇ ਹਾਂ, ਇੱਕ ਦਿਖਾਂਤ ਭਰੀ ਵੀ ਹੈ ਪਰ ਬੜੀ ਆਪਾਂ ਕਹਿੰਦੇ ਸਿਰੜ ਭਰੀ, ਬੜੀ ਮਾਣ ਵਾਲੀ ਵੀ ਹੈ ਵੀ ਆਪਾਂ ਸੱਚਾਈ ਦੀ ਖਾਤਰ, ਧਰਮ ਦੀ ਖਾਤਰ ਕਿਸੇ ਦੇ ਅੱਗੇ ਝੁਕੇ ਨਹੀਂ। ਜਿਹੜੇ ਸਾਡੇ ਧਰਮ ਦੇ ਲੀਡਰ ਜਿਹੜੇ ਬਣੇ ਆ ਉਹੀ ਸਾਨੂੰ ਘਰੋਂ ਬੇਕਾਰ ਕਰ ਰਹੇ ਨੇ, ਆਪਣੇ ਘਰ 'ਚ ਸਾਡੀ ਸਾਰ ਨਹੀਂ ਲਿਆ ਹੋ ਰਹੀ। ਅਤੇ ਕਿਸ ਤਰ੍ਹਾਂ ਸਟੇਜਾਂ ਦੇ ਉੱਪਰ ਇਹ ਲੀਡਰ ਕਹਿੰਦੇ ਨੇ, ਗੁਰਦੁਆਰਿਆਂ ਵਿੱਚ ਜਾ ਕੇ ਕਹਿੰਦੇ ਨੇ ਵਿੱਦਿਆ ਦਾ ਪ੍ਰਸਾਰ ਹੋਣਾ ਚਾਹੀਦਾ ਹੈ, ਸਾਡੇ ਜਿਹੜੇ ਬੱਚੇ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚਣੀ ਚਾਹੀਦੀ ਹੈ, ਬੱਚੇ ਪੜ੍ਹ ਕੇ ਚੰਗੀਆਂ ਨੌਕਰੀਆਂ 'ਤੇ ਲੱਗਣੇ ਚਾਹੀਦੇ ਹੈ। ਤੁਹਾਡੀ ਮਿਸਾਲ ਸਾਹਮਣੇ ਹੈ, ਤੁਸੀਂ ਪੋਸਟ ਗ੍ਰੈਜੂਏਟ ਇੰਗਲਿਸ਼ ਵਿੱਚ ਹੋ, LLB ਹੋ, BEd ਹੋ, ਮੇਰੇ ਹਿਸਾਬ ਨਾਲ ਜੋ 3 ਟੌਪ ਦੀਆਂ ਡਿਗਰੀਆਂ ਤੁਹਾਡੇ ਕੋਲ ਹਨ, ਜੇ ਤੁਹਾਡੀ ਸਾਰ ਨਹੀਂ ਇਹ ਕੌਮ ਦੇ ਲੀਡਰ ਲੈ ਰਹੇ ਤਾਂ ਬਾਕੀਆਂ ਦੀ ਸਾਰੇ ਕਿਸ ਤਰ੍ਹਾਂ ਲੈਣਗੇ। ਇਹ ਬੜਾ ਵੱਡਾ ਦੁਖਾਂਤ ਹੈ ਕੌਮ ਦੇ ਸਾਹਮਣੇ, ਔਰ ਇਹ ਸੱਚਾਈ ਵੀ ਹੈ। ਭੈਣ ਜੀ ਤੁਹਾਡੀ ਜਦੋਂ, ਕਿਉਂਕਿ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ ਕਿਉਂਕਿ ਤੁਸੀਂ ਬੜੇ ਹੀ ਸੰਘਰਸ਼ ਵਿੱਚੋਂ ਨਿਕਲੇ, ਤੁਹਾਡੀ ਕੋਈ ਮਾਲੀ ਸਹਾਇਤਾ ਕਿਸੇ ਜਥੇਬੰਦੀ ਨੇ ਜਾਂ ਰਾਜਨੀਤਿਕ ਪਾਰਟੀ ਨੇ ਇੱਧਰੋਂ ਜਾਂ ਉੱਧਰੋਂ ਵੀ ਕਿਸੇ ਨੇ ਕੀਤੀ ਹੈ ਜਾਂ? ਹਾਂਜੀ, ਵਿੱਚ ਜਦੋਂ ਮੈਂ ਸਸਪੈਂਡ ਹੋ ਗਈ ਹਾਂ ਉਸ ਤੋਂ ਬਾਅਦ ਮੇਰੀ ਬੇਟੀ ਸੀ, BTech ਕਰਦੀ ਸੀ। ਠੀਕ ਹੈ ਜੀ। ਔਰ ਤੁਹਾਨੂੰ ਪਤਾ BTech ਦੀ ਇੱਕ ਸਮੈਸਟਰ ਦੀ 40,000 ਫੀਸ। ਬਿਲਕੁਲ ਹਾਂਜੀ। ਤੇ ਮੇਰੇ ਲਈ ਬਹੁਤ ਔਖਾ ਸੀ। ਠੀਕ ਜੀ। ਉਸ ਟਾਈਮ ਭਾਈ ਦਲਜੀਤ ਸਿੰਘ ਨੇ ਮੇਰੀ ਬਾਂਹ ਫੜੀ ਹੈ। ਠੀਕ ਹੈ ਜੀ। ਤੇ ਜਿਹੜੇ ਭਾਈ ਦਲਜੀਤ ਸਿੰਘ ਉਹ ਮੇਰੇ ਲਈ ਨਾ ਇੱਕ ਫਾਦਰ ਲਾਈਕ ਫਿਗਰ ਨੇ। ਠੀਕ ਹੈ ਜੀ, ਭਾਈ ਦਲਜੀਤ ਸਿੰਘ ਬਿੱਟੂ। ਹਾਂ ਠੀਕ ਹੈ। ਜਿਵੇਂ ਕਿ ਕਹਿੰਦੇ ਨੇ ਵੀ ਪਿਓ ਸਿਰ ਤੇ ਹੱਥ ਰੱਖਦਾ ਹੁੰਦਾ ਹੈ, ਉਵੇਂ ਉਹ ਮੇਰੇ ਪਿਓ ਟਾਈਪ ਨੇ। ਠੀਕ ਜੀ। ਤੇ ਇੱਥੋਂ ਬਾਹਰੋਂ ਮੇਰੇ ਆ ਲਵਛਿੰਦਰ ਸਿੰਘ ਵੀਰ ਜੀ, ਇੱਕ ਬਾਸੀ ਵੀਰ ਜੀ ਹੈ। ਹਾਂਜੀ। ਤੇ ਕੈਨੇਡਾ ਤੋਂ ਵੀ ਇੱਕ ਲਖਵਿੰਦਰ ਸਿੰਘ ਵੀਰ ਜੀ ਹੈ। ਠੀਕ ਹੈ ਜੀ। ਤੇ ਉਹਨਾਂ ਨੇ ਮੈਨੂੰ ਹੌਸਲਾ ਵੀ ਦਿੱਤਾ ਤੇ ਮੈਨੂੰ ਕਿਹਾ ਕਿ ਵੀ ਤੂੰ ਭੈਣ ਆ ਸਾਡੀ, ਆਪਾਂ ਵੰਡ ਕੇ ਖਾਵਾਂਗੇ, ਕਦੇ ਸ਼ਰਮ ਨਾ ਕਰੀ। ਠੀਕ ਹੈ ਜੀ। ਤੇ ਉਹਨਾਂ ਨੇ ਮੈਨੂੰ ਬੜਾ ਸਹਾਰਾ, ਤੇ ਹੁਣ ਮੈਂ ਇੱਥੇ ਵੀ ਆਈ ਹਾਂ ਤੇ ਮੈਨੂੰ ਮਹਿਸੂਸ ਨਹੀਂ ਹੋਇਆ ਕਿ ਮੈਂ ਪਹਿਲੀ ਵਾਰੀ ਇਹਨਾਂ ਕੋਲ। ਤੁਸੀਂ ਇੰਗਲੈਂਡ 'ਚ ਪਹਿਲੀ ਵਾਰੀ ਆਏ ਹੋ, ਇਹਨਾਂ ਸੱਦਿਆ ਜਾਂ ਕਿਸੇ ਸਮਾਗਮ 'ਤੇ ਆਏ ਹੋ ਤੁਸੀਂ? ਹਾਂਜੀ, ਇਹ ਲਵਛਿੰਦਰ ਵੀਰ ਜੀ ਦੇ ਬੇਟੇ ਦੀ ਮੈਰਿਜ ਸੀਗੀ। ਠੀਕ ਹੈ ਜੀ। ਬਟ ਉਹ ਜਿਹੜਾ ਪਾਸਪੋਰਟ ਸੀਗਾ ਮੈਨੂੰ ਬਾਅਦ 'ਚ ਮਿਲਿਆ ਵੀਜ਼ਾ ਲੱਗ ਕੇ, ਇਸ ਕਰਕੇ ਮੈਂ ਉਦੋਂ ਨਹੀਂ ਆ ਸਕੀ। ਲੇਟ ਹੋ ਗਿਆ ਤੁਸੀਂ। ਹਾਂਜੀ ਹਾਂਜੀ। ਤੇ ਹੁਣ ਤਾਂ ਇੱਥੇ ਆ ਕਿਉਂਕਿ ਆਪਣੀਆਂ ਹੋਰ ਵੀ ਧਾਰਮਿਕ ਪਾਰਟੀਆਂ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬ ਬੜੇ ਪੈਸੇ ਧੇਲੇ ਵਾਲੇ ਕਮੇਟੀਆਂ ਨੇ, ਤੇ ਕਿਸੇ ਗੁਰਦੁਆਰਾ ਕਮੇਟੀ ਤੋਂ ਵੀ ਜਾਂ ਤੁਹਾਨੂੰ ਕੋਈ ਸੱਦਾ ਪੱਤਰ ਆਇਆ ਹੈ ਗੁਰਦੁਆਰੇ ਵਿੱਚ ਆਉਣ ਵਾਸਤੇ ਜਾਂ ਨਹੀਂ? ਇੱਥੇ ਜੀ। ਹਾਂਜੀ, ਇੰਗਲੈਂਡ ਦੇ ਵਿੱਚ। ਹਾਂਜੀ, ਸੰਡੇ ਨੂੰ ਲੈਸੈਸਟਰ ਜਾਣਾ, ਬਾਕੀ ਮੇਰੇ ਕੋਲ ਟਾਈਮ ਬਹੁਤ ਘੱਟ ਸੀ, ਸੱਦੇ ਪੱਤਰ ਤਾਂ ਆਏ ਸੀਗੇ, ਹੁਣ ਆ ਰਹੇ ਨੇ। ਸੋ ਤੁਹਾਨੂੰ ਇਹ ਆਸ ਹੈ ਵੀ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਅਤੇ ਭਾਈ ਦਲਜੀਤ ਸਿੰਘ ਬਿੱਟੂ ਹੁਣੀ ਤੁਹਾਡੀ ਹਰ ਤਰ੍ਹਾਂ ਦੀ ਸਹਾਇਤਾ, ਜਿਹੜੇ ਜੋ ਇੱਕ ਭਰਾਵਾਂ ਨੂੰ ਕਰਨਾ ਚਾਹੀਦਾ ਭੈਣ ਵਾਸਤੇ, ਉਹ ਹਰ ਤਰ੍ਹਾਂ ਦੀ ਸਹਾਇਤਾ ਤੁਹਾਡੀ ਇਹ ਕਰ ਰਿਹਾ। ਸੋ ਤੁਹਾਨੂੰ ਇਹ ਆਸ ਦੀ ਕਹਿਣਤਾ ਹੈ, ਅਤੇ ਆਪਣੀ ਵੀ ਇਹੀ ਆਸ ਹੈ ਵੀ ਤੁਹਾਡੀ ਜਿਹੜੀ ਨੌਕਰੀ ਹੈ ਸੱਚਾਈ ਦੀ ਤਾਂ ਜਿੱਤ ਜ਼ਰੂਰ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਇਹ ਬੜੀ ਦਿਖਾਂਤਕ ਸਟੋਰੀ ਸੀ ਜਿਹੜੀ ਆਪਨੇ ਸੁਣੀ ਹੈਗੀ ਆ, ਕਿਉਂਕਿ ਆਪਾਂ ਫਿਲਮਾਂ ਦੇਖਦੇ ਹਾਂ, ਕਿਤਾਬਾਂ ਪੜ੍ਹਦੇ ਹਾਂ, ਕਹਾਣੀਆਂ ਪੜ੍ਹਦੇ ਹਾਂ, ਆਪਣੇ ਸਾਹਮਣੇ ਜੋ ਹੱਡ ਬੀਤੀ ਭੈਣ ਜੀ ਉਹਨਾਂ ਨੇ ਬੜੀ ਕਿਸ ਤਰ੍ਹਾਂ ਦੀ ਸਟੋਰੀ ਸਾਰੀ ਆਪਾਂ ਦੇਖੀ ਹੈ। ਇਹ ਆਪਣਾ ਸਾਰੀ ਕੌਮ ਦਾ ਫਰਜ਼ ਬਣਦਾ ਹੈ ਜੋ ਇਹੋ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੀ ਦੇਖਭਾਲ ਕਰਨੀ, ਕਿਉਂਕਿ ਉਹ ਪੜ੍ਹੇ ਲਿਖੇ ਨੇ। ਆਪਾਂ ਵੀ ਇਹੀ ਕੋਸ਼ਿਸ਼ ਕਰਨੀ ਆਪਣੇ ਬੱਚੇ ਵੀ ਇਸੇ ਤਰ੍ਹਾਂ ਭੈਣ ਜੀ ਉਹਨਾਂ ਵਾਂਗ ਪੜ੍ਹ ਕੇ ਔਰ ਸੱਚਾਈ 'ਤੇ ਚੱਲਣ, ਕਿਉਂਕਿ ਪੜ੍ਹਾਈ ਵੀ ਕਈਆਂ ਕੋਲ ਹੈ ਪਰ ਸੱਚਾਈ ਨਹੀਂ ਹੈ। ਉਹ ਆਪਣੀਆਂ ਡਿਗਰੀ, ਆਪਣੀਆਂ ਨੌਕਰੀਆਂ ਦੀ ਖਾਤਰ, ਆਪਣੇ ਖਾਤਰ, ਪਰਿਵਾਰ ਦੀ ਖਾਤਰ ਕਈ ਵਾਰੀ ਬਹੁਤ ਸਾਰੇ ਗਲਤ ਕੰਮਾਂ ਵਿੱਚ ਵੀ ਪੈ ਜਾਂਦੇ। ਕਰਪਸ਼ਨ ਜਿਸ ਤਰ੍ਹਾਂ ਇਹਨੇ ਦੱਸਿਆ ਬੋਲਬਾਲਾ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ, ਔਰ ਸਾਡੇ ਜੋ ਜਥੇਦਾਰ ਸਾਹਿਬਾਨ ਉਹਨਾਂ ਦਾ ਆਮ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਹੈ। ਭੈਣ ਜੀ ਹੁਣੀ ਤਾਂ ਫਿਰ ਵੀ ਆਮ ਨਹੀਂ ਸਨ, ਇੱਕ ਆਪਾਂ ਕਹਿ ਲਈਏ ਕੌਮ ਦੇ ਹੀਰੇ ਸ਼ਹੀਦ ਦੀ ਧਰਮ ਪਤਨੀ ਸਨ। ਅਤੇ ਭੈਣ ਜੀ ਹੁਣ ਆਪਾਂ ਥੋੜ੍ਹਾ ਜਿਹਾ ਆਉਂਦੇ ਹੈਗੇ ਹਾਂ ਜੋ ਅੱਜ ਦਾ ਪੰਜਾਬ ਹੈ, ਕਿਉਂਕਿ ਜੋ ਤੁਹਾਡਾ ਦਿਖਾਂਤ ਹੈ ਸਾਰੀ ਕੌਮ ਦਾ ਦਿਖਾਂਤ ਆਪਾਂ ਇਹਨੂੰ ਕਹਿੰਦੇ ਹੈਗੇ ਹਾਂ, ਕਿਉਂਕਿ ਤੁਹਾਡੇ ਵਰਗੇ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੇ ਵੀ ਉਹਨਾਂ ਨੇ ਹੀ ਸੇਧ ਦੇਣੀ ਹੈ। ਅਤੇ ਤੁਹਾਡਾ ਸੰਘਰਸ਼ ਚੱਲਦਾ ਹੈਗਾ ਵੀ ਤੁਸੀਂ ਦੁਬਾਰਾ ਨੌਕਰੀ 'ਤੇ ਚਲੇ ਜਾਓ, ਅਤੇ ਜੇ ਫੋਰ ਐਗਜ਼ਾਮਪਲ ਨੌਕਰੀ ਨਹੀਂ ਮਿਲਦੀ ਤਾਂ ਤੁਸੀਂ ਹੋਰ ਨੌਕਰੀ ਲਈ ਵੀ ਤਿਆਰ ਹੋਵੋਗੇ ਕਿਸੇ ਪਾਸਿਓਂ, ਕੋਈ ਔਫਰ ਜਾਂ ਕਿਸ ਤਰ੍ਹਾਂ ਦੀ ਹੋਰ ਨੌਕਰੀ ਦੀ? ਇਸ ਤਰ੍ਹਾਂ ਜੀ, ਇੱਕ ਤਾਂ ਮੇਰੀ ਏਜ ਜਿਹੜੀ ਹੈ 44 ਦੀ ਹੋ ਚੁੱਕੀ ਹੈ। ਠੀਕ ਹੈ ਜੀ। ਹਾਂਜੀ। ਤੇ ਜੇ ਮੈਂ ਫਰੈਸ਼ਰ ਲਿਖ ਕੇ ਅਪਲਾਈ ਕਰਦੇ ਹਾਂ ਤਾਂ ਮੈਨੂੰ ਕੁਐਸਚਨ ਪੁੱਟ ਕੀਤਾ ਜਾਂਦਾ ਕਿ ਇੰਨੀ ਦੇਰ ਤੇਰੇ ਕੋਲ ਐਕਸਪੀਰੀਅੰਸ, ਯੂ ਆਰ ਨਾਟ ਐਲੀਜੀਬਲ, ਹੈ ਨਾ, ਕਿਉਂ ਅੱਜ ਦਾ ਜੋ ਸਿਸਟਮ ਆ, ਸਿਲੇਬਸ ਆ, ਹਾਊ ਵਿਲ ਯੂ ਕਮ ਟੂ ਨੋ। ਠੀਕ ਹੈ ਜੀ। ਤੇ ਅਗਰ ਮੈਂ ਐਕਸਪੀਰੀਅੰਸ ਸ਼ੋ ਕਰਦੀ ਹਾਂ ਤਾਂ ਮੈਨੂੰ ਮੇਰਾ ਐਕਸਪੀਰੀਅੰਸ ਵੀ ਨਹੀਂ ਦਿੱਤਾ ਗਿਆ। ਠੀਕ ਹੈ ਜੀ। ਉਹ ਨਹੀਂ ਦਿੱਤਾ ਗਿਆ, ਉਹ ਵੀ ਨਹੀਂ ਦਿੱਤਾ, ਮਤਲਬ ਉਹਨਾਂ ਨੇ ਹਰ ਉਹ ਮੀਨਸ ਅਡੋਪਟ ਕੀਤਾ ਕਿ
ਇਹ ਰੋਟੀ ਰੋਜ਼ੀ ਲਈ ਭੁੱਖੀ ਮਰ ਕੇ ਸਾਡੇ ਪਾਸ ਆਵੇ ਹੀ ਤੇ ਫਿਰ ਦੁਬਾਰਾ ਹੀ ਠੀਕ ਹੈ ਈਨ ਮਨਾਉਂਦੇ ਆ ਜਿਹਨੂੰ ਆਪਾਂ ਈਨ ਮਨਾਉਂਦੇ ਆ ਮੇਰੇ ਸਾਹਿਬ ਨਾਲ ਜਿੰਨਾ ਹਨਾ ਡਾਕਟਰ ਗੁਰਪ੍ਰੀਤ ਸਿੰਘ ਵਿਰਕ ਨੂੰ ਸ਼ਹੀਦ ਕਰਨ ਲਈ ਹਾਂਜੀ ਪੁਲਿਸ ਜ਼ਿੰਮੇਵਾਰ ਆ ਸਰਕਾਰ ਜ਼ਿੰਮੇਵਾਰ ਆ ਇਹ ਜਿਹੜੇ ਧਾਰਮਿਕ ਪਦਵੀਆਂ ਤੇ ਬੈਠੇ ਜਿਹੜੇ ਦੁਸ਼ਟ ਆ ਇਹ ਵੀ ਉਹਨੇ ਜ਼ਿੰਮੇਵਾਰ ਆ ਜੇ ਆਪਾਂ ਆ ਸਟੋਰੀ ਨੂੰ ਆਪਾਂ ਮੂਹਰੇ ਰੱਖੀਏ ਤਾਂ ਨਹੀਂ ਕਿਉਂ ਪੈਂਦੇ ਉਹਨਾਂ ਦੀ ਬੜੀ ਸੱਚੀ ਸਟੋਰੀ ਆ ਸਾਡੇ ਵਿੱਚ ਇਹ ਹੁਣ ਸਾਰੀ ਸਿੱਖ ਕੌਮ ਦਾ ਫਰਜ਼ ਬਣਦਾ ਕਿ ਜਿਹੜੇ ਸ਼ਹੀਦ ਪਰਿਵਾਰ ਆ ਨਾ ਉਹ ਕੌਮ ਦਾ ਸਰਮਾਇਆ ਹੈ ਨਾ ਉਹਨਾਂ ਨੂੰ ਸਾਂਭਣਾ ਸਾਰੀ ਕੌਮ ਦਾ ਫਰਜ਼ ਬਣਦਾ ਸੋ ਇਸ ਕਰਕੇ ਮੇਰੀ ਤਾਂ ਬੇਨਤੀ ਆ ਕੌਮ ਨੂੰ ਭਈ ਜਿਹੜੇ ਲੋੜਵੰਦ ਸ਼ਹੀਦ ਪਰਿਵਾਰ ਆ ਉਹਨਾਂ ਦੀ ਆਪੋ ਆਪਣੇ ਇਲਾਕਿਆਂ ਵਿੱਚ ਸਿੱਧੀ ਮਦਦ ਕਰਨ ਅਸਲੀ ਯਾਦਗਾਰ ਇਹੀ ਆ ਕਿ ਸ਼ਹੀਦ ਪਰਿਵਾਰਾਂ ਦੀ ਮਦਦ ਕਰਨੀ ਜ਼ਿਲ੍ਹਾ ਵਿੱਚ ਬੰਦ ਸਿੰਘਾਂ ਦੀ ਮਦਦ ਕਰਨੀ ਅਤੇ ਜਿਹੜੇ ਕੌਮ ਨੂੰ ਆਜ਼ਾਦ ਕਰਵਾਉਣ ਲਈ ਸੰਸੀਅਰਟੀ ਦੇ ਨਾਲ ਦਿਲੋਂ ਜਿਹੜੇ ਤੁਰੇ ਆ ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਮਰਨਾ ਜੋ ਉਹ ਇਹ ਕੁਛ ਕਰ ਰਹੇ ਹਨ ਉਹ ਤਾਂ ਆਪਣੇ ਸਾਰਿਆਂ ਦੇ ਸਾਹਮਣੇ ਆ ਲੁਧਿਆਣੇ ਰਹਿ ਰਹੇ ਹੋ ਇਸ ਵੇਲੇ ਹਾਂਜੀ ਮੈਂ ਲੁਧਿਆਣੇ ਆਪਣੇ ਮਦਰ ਕੋਲੇ ਰਹਿ ਰਹੀ ਹਾਂ ਫਾਦਰ ਮੇਰੇ ਐਕਸਪਾਇਰ ਹੋ ਗਏ ਠੀਕ ਹੈ ਤੁਸੀਂ ਕੋਈ ਕਿਉਂਕਿ ਤੁਹਾਡੇ ਕੋਲ ਗੁਣ ਹੈ ਇਹ ਚੀਜ਼ ਤੁਹਾਡੇ ਕੋਲੋਂ ਕੋਈ ਖੋ ਨਹੀਂ ਸਕਦਾ ਜਿਹੜੀ ਤੁਹਾਡੀ ਲਿਆਕਤ ਹੈ ਤੁਹਾਡੀ ਵਿੱਦਿਅਕ ਜਿਹੜੀ ਯੋਗਤਾ ਹੈ ਤੁਸੀਂ ਪ੍ਰਾਈਵੇਟ ਬੱਚਿਆਂ ਨੂੰ ਇਸ ਵੇਲੇ ਟਿਊਸ਼ਨ ਦਾ ਕੰਮ ਜਾਂ ਇੰਗਲਿਸ਼ ਦਾ ਐਸਾ ਵੀ ਚੱਲਦਾ ਹੈ ਕੋਈ ਹਾਂਜੀ ਅਗਰ ਤਾਂ ਮੈਂ ਫੁੱਲ ਫਲੈਜਡ ਅਕੈਡਮੀ ਖੋਲਦੀ ਹਾਂ ਉਹਦੇ ਵਿੱਚੋਂ ਵਧੀਆ ਇਨਕਮ ਮੈਨੂੰ ਹੋ ਸਕਦੀ ਹੈ ਹਾਂਜੀ ਬਟ ਉਹਦੇ ਲਈ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਜਿਹੜਾ ਸੋਰਸਿਸ ਨੇ ਜਿਹੜੀਆਂ ਉਹਨਾਂ ਲਈ ਉੱਥੇ ਏਡਸ ਯੂਜ਼ ਕਰਨੀ ਹੁੰਦੀ ਹੈ ਲਾਈਕ ਉਸ ਟਾਈਮ 2004 ਦੇ ਵਿੱਚ ਮੈਂ ਆਇਲਸ ਕੀਤਾ ਸੀਗਾ ਠੀਕ ਹੈ ਜੀ ਤੇ ਐਂਡ ਆਈ ਗੋਟ 7 ਬੈਂਡ ਹਾਂਜੀ ਮੈਂ ਫ੍ਰੈਂਚ ਵੀ ਜਾਣਦੀ ਹਾਂ ਬੇਸਿਕਸ ਠੀਕ ਹੈ ਜੀ ਤੇ ਚਲਾ ਸਕਦੀ ਉਹਦੇ ਲਈ ਤੁਹਾਨੂੰ ਪਤਾ ਕਿ ਫਾਈਨਾਂਸ ਕਾਫੀ ਜ਼ਰੂਰਤ ਲੋੜੀਂਦਾ ਹੈ ਕਾਫੀ ਹਾਂਜੀ ਉਹ ਇਸ ਕਰਕੇ ਮੈਂ ਅਫੋਰਡ ਨਹੀਂ ਕਰ ਸਕਦੀ ਤੇ ਮੈਨੂੰ ਨਹੀਂ ਮਿਲਦਾ ਸੋ ਇਹਦਾ ਮਤਲਬ ਡੱਲੇਵਾਲ ਸਾਹਿਬ ਜਿਸ ਤਰ੍ਹਾਂ ਸਾਧ ਸੰਗਤ ਸੁਣਦੇ ਆ ਕਿਉਂਕਿ ਸਾਰੇ ਪੰਜਾਬ ਤੋਂ ਹੀ ਆਪਾਂ ਇੱਥੇ ਲੋਕੀ ਬੈਠੇ ਆ ਪੰਜਾਬੀ ਸਿੱਖ ਚ ਕਹਿ ਲਈਏ ਲੁਧਿਆਣੇ ਏਰੀਏ ਦੇ ਬਹੁਤ ਧਨਾਟ ਨੇ ਇੰਗਲੈਂਡ ਦੇ ਵਿੱਚ ਲੁਧਿਆਣੇ ਵਿੱਚ ਅਗਰ ਕੋਈ ਵੀ ਅਜਿਹਾ ਸਕੂਲ ਜਾਂ ਅਕੈਡਮੀ ਖੋਲਣੀ ਚਾਹੁੰਦਾ ਤੇ ਪੈਂਦੇ ਹੁਣੀ ਉੱਥੇ ਵਧੀਆ ਉਹਨਾਂ ਦੀ ਮਦਦ ਪੂਰੀ ਜ਼ਿੰਮੇਵਾਰੀ ਨਿਭਾ ਸਕਦੇ ਜਿਸ ਦੇ ਨਾਲ ਸਾਡੇ ਜਿਹੜੇ ਬੱਚੇ ਆ ਉਹ ਬਹੁਤ ਵਧੀਆ ਸਿੱਧ ਲੈ ਸਕਦੇ ਆ ਜਿਸ ਤਰ੍ਹਾਂ ਉਹ ਇੰਗਲਿਸ਼ ਦੇ ਮਾਹਰ ਨੇ ਲਾਅ ਦੇ ਮਾਹਰ ਨੇ ਉਸ ਤੋਂ ਬਾਅਦ ਟੀਚਰ ਉਹਨੇ ਬੀ ਐਡ ਕੀਤੀ ਹੋਈ ਹੈ ਲੁਧਿਆਣੇ ਵਿੱਚ ਇਹ ਆਪ ਜੀ ਲਈ ਵੀ ਸਾਧ ਸੰਗਤ ਜੀ ਲੁਧਿਆਣੇ ਵਿੱਚ ਕੋਈ ਪਰਪਕਾਰ ਦਾ ਕੰਮ ਕਰਨਾ ਵਿਦਿਆ ਵਿਚਾਰੀ ਅਤੇ ਪਰਉਪਕਾਰੀ ਅਤੇ ਆਪ ਜੀ ਵਾਸਤੇ ਵੀ ਸੁਨਹਿਰੀ ਮੌਕਾ ਹੈ ਦਾਨ ਪੁੰਨ ਜਿਹੜਾ ਵਿੱਦਿਆ ਦਾ ਇਹਦੇ ਨਾਲ ਦਾ ਦਾਨ ਪੁੰਨ ਹੈ ਨਹੀਂ ਇਹ ਆਪਾਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਅਤੇ ਇਹਦੇ ਵਿੱਚ ਸ਼ਾਇਦ ਕੋਈ ਚੰਗਾ ਕਦਮ ਉਠਾਵੇ ਅਤੇ ਕੰਮ ਹੋ ਸਕਦਾ ਅੱਜ ਦਾ ਪੰਜਾਬ 'ਤੇ ਆਪਾਂ ਗੱਲ ਕਰਦੇ ਪੈਂਦੇ ਜਿਹੜਾ ਅੱਜ ਦਾ ਪੰਜਾਬ ਹੈ ਅੱਜ ਪੰਜਾਬ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਨੌਜਵਾਨ ਫਿਰ ਨਸ਼ਿਆਂ ਵੱਲ ਬੜਾ ਵਧਿਆ ਹੋਇਆ ਕੀ ਕਾਰਨ ਕਿਵੇਂ ਹਟ ਸਕਦਾ ਕਿਉਂਕਿ ਤੁਸੀਂ ਬੜਾ ਤਜਰਬਾ ਤੁਹਾਡੇ ਕੋਲ ਇਸ ਚੀਜ਼ ਦਾ ਹਾਂਜੀ ਜੇ ਮੈਂ ਸਰਵੇ ਕੀਤਾ ਜਾਂ ਆਮ ਜੋ ਬੀਂਗ ਆ ਟੀਚਰ ਇੰਨੇ ਸਾਲ ਦਾ ਐਕਸਪੀਰੀਅੰਸ ਹੈ ਨਨਕਾਣਾ ਸਾਹਿਬ ਸਕੂਲ ਹੈ ਅਤੇ ਜਿਹੜਾ ਜੀ ਐਨ ਈ ਕਾਲਜ ਇੰਜੀਨੀਅਰਿੰਗ ਕਾਲਜ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਆਪਣਾ ਵਰਲਡ ਫੇਮਸ ਬਿਲਕੁਲ ਕਾਲਜ ਹੈ ਹਨਾ ਅਤੇ ਸਭ ਤੋਂ ਸ਼ਾਇਦ ਜਿਹੜਾ ਫਸਟ ਇੰਜੀਨੀਅਰਿੰਗ ਕਾਲਜ ਸੀਗਾ ਹਾਂਜੀ ਇਹ ਅਤੇ ਉੱਥੋਂ ਦੇ ਬੱਚਿਆਂ ਦੇ ਉਹ ਕਿਉਂਕਿ ਸਾਡੇ ਸਕੂਲ ਦੇ ਬੱਚੇ ਉੱਧਰ ਜਾਂਦੇ ਆ ਔਰ ਨਾਲ ਹੈ ਅਤੇ ਬੀਇੰਗ ਇੰਗਲਿਸ਼ ਟੀਚਰ ਮੇਰੀ ਉੱਥੇ ਰੈਪੂਟੇਸ਼ਨ ਆ ਅਤੇ ਈਵਨ ਜੀ ਐਨ ਈ ਕਾਲਜ ਤੋਂ ਬੱਚੇ ਮੈਨੂੰ ਆ ਕੇ ਮਿਲ ਜਾਂਦੇ ਸੀਗੇ ਠੀਕ ਜੀ ਅਤੇ ਬਟ ਜੋ ਮੈਂ ਦੇਖਣ ਆਇਆ ਲੱਗੀ ਹਾਂ ਕਿ ਉੱਥੇ ਜਿਹੜੇ ਪਿੰਡਾਂ ਦੇ ਬੱਚੇ ਨੇ ਹਾਂਜੀ ਉਹ ਨਸ਼ਿਆਂ ਵੱਲ ਜ਼ਿਆਦਾ ਜਾ ਰਹੇ ਨੇ ਇਹਦਾ ਕੀ ਕਾਰਨ ਹੋ ਸਕਦਾ ਕਿ ਪਿੰਡਾਂ ਦੇ ਬੱਚੇ ਨਸ਼ਿਆਂ ਵੱਲ ਜਾ ਰਹੇ ਹਾਂਜੀ ਉਹਦਾ ਤਾਂ ਇੱਕ ਚਲੋ ਵੀ ਪਿੰਡਾਂ ਦੇ ਵਿੱਚ ਜਿਹੜੇ ਹੁੰਦੇ ਨੇ ਪੇਰੈਂਟਸ ਉਹ ਉਹਨਾਂ ਨੂੰ ਕੋਈ ਪੜ੍ਹੇ ਲਿਖੇ ਨਹੀਂ ਸੁਣਦਾ ਉਹਨਾਂ ਨੂੰ ਬੱਚਿਆਂ ਦਾ ਪਤਾ ਨਹੀਂ ਲੱਗਦਾ ਜਦੋਂ ਸਕੂਲਾਂ ਕਾਲਜਾਂ 'ਚ ਜਾਂਦੇ ਨੇ ਉਹਨਾਂ ਨੂੰ ਕਿਵੇਂ ਲੁੱਕ ਆਫਟ ਕਰਨਾ ਕਿਵੇਂ ਉਹਨਾਂ ਦਾ ਧਿਆਨ ਰੱਖਣਾ ਹਾਂਜੀ ਦੂਸਰੀ ਗੱਲ ਹੈ ਜਦੋਂ ਸਕੂਲਾਂ ਦੇ ਵਿੱਚ ਜਾਂ ਕਾਲਜਸ ਲਾਈਕ ਸ਼੍ਰੋਮਣੀ ਕਮੇਟੀ ਦੀ ਆਪਾਂ ਸਕੂਲ ਦੀ ਗੱਲ ਲੈ ਲਓ ਸਾਡੇ 'ਚ ਵੀ ਜਦੋਂ ਅਸੀਂ ਇੱਥੇ ਬੱਚਿਆਂ ਨੂੰ ਕੋਈ ਸਿੱਖੀ ਦੀ ਗੱਲ ਹੀ ਨਹੀਂ ਕਰਨੀ ਅਤੇ ਉਹਨਾਂ ਨੂੰ ਦੱਸਣਾ ਹੀ ਨਹੀਂ ਉਹ ਜਿਹੜੇ ਉਹਨਾਂ ਦੇ ਜਿਹੜੇ ਵੇਸ ਸੀਗੇ ਸਾਰੇ ਕੱਟ ਆਫ ਕਰ ਦੇਣੇ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸ਼ਬਦ ਗਾਇਨ ਕੰਪੀਟੀਸ਼ਨ ਸੀ ਦਸਤਾਰਬੰਦੀ ਮੁਕਾਬਲੇ ਜਦੋਂ ਇਹ ਮੁਕਾਬਲੇ ਹੁੰਦੇ ਆ ਅਤੇ ਨਾਲ ਆਪਾਂ ਨੈਚੁਰਲੀ ਹੈ ਕਿ ਸਟਾਰਟਿੰਗ ਆਪਣਾ ਸਿੱਖੀ ਦੀਆਂ ਦੋ ਗੱਲਾਂ ਕਰਦੇ ਹਾਂ ਜ਼ਰੂਰ ਹੈ ਨਾ ਅਤੇ ਉਹਨਾਂ ਨੂੰ ਦੱਸਦੇ ਹਾਂ ਅਤੇ ਉਹਨਾਂ ਨੂੰ ਕੋਈ ਦੱਸਣ ਵਾਲਾ ਹੀ ਨਹੀਂ ਹੁੰਦਾ ਅਤੇ ਫਸਟ ਸਟੈਪ ਉਹ ਵੀ ਧੜਾ ਧੜ ਬਾਲ ਕਟਾ ਰਹੇ ਨੇ ਠੀਕ ਜੀ ਇੱਕ ਉਹਨਾਂ ਦਾ ਪੱਗ ਰੱਖਣ ਨੂੰ ਆਪਣੀ ਉਸ ਕੋਈ ਚੰਗੀ ਗੱਲ ਨਹੀਂ ਸਕਦੇ ਉਹ ਬਾਲੀਵੁੱਡ ਦੀ ਨਕਲ ਕਰਦੇ ਨੇ ਠੀਕ ਜੀ ਵੀ ਅਸੀਂ ਐਕਟਰ ਬਣਦੇ ਹਾਂ ਹੈ ਨਾ ਵਾਲ ਕੱਟੇ ਨੇ ਉੱਦਾਂ ਦੇ ਸਟਾਈਲ ਰੱਖਦੇ ਹਾਂ ਉਹ ਕਿਉਂ ਮੈਂ ਕੁਛ ਬੱਚਿਆਂ ਨੂੰ ਜੇ ਗੱਲ ਕਹਿੰਦੀ ਸੀ ਤਾਂ ਮੈਨੂੰ ਬੱਚੇ ਪੁੱਛਦੇ ਸੀ ਜਾਂ ਜਿਹੜੇ ਮੈਡਮਾਂ ਦੇ ਵਾਲ ਕੱਟੇ ਹੋਏ ਅਪਾਇੰਟਮੈਂਟ ਇੰਟਰਵਿਊ ਦੇਣੀ ਹੈ ਜਾਂ ਤਾਂ ਸਿਰ ਢੱਕ ਲਓ ਜਾਂ ਉਹ ਜੂੜਾ ਕਰ ਲਓ ਬਾਅਦ ਚ ਤੁਸੀਂ ਅੱਜ ਵੀ ਤੁਸੀਂ ਪਰਸਨਲੀ ਜਾ ਕੇ ਸਰਵੇ ਕਰ ਸਕਦੇ ਹੋ ਕਿ ਉਹਨਾਂ ਚ ਜਿਨ੍ਹਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ
ਮੈਨੂੰ ਲੱਗਦਾ ਕਿ 99% ਨੇ ਉਹਨਾਂ ਦੇ ਵਾਲ ਕੱਟੇ ਹੋਏ, ਹਾਂਜੀ, ਜਾਂ ਸਿੱਖੀ ਦੀ ਕੋਈ ਗੱਲ ਹੀ ਨਹੀਂ ਹੋਣੀ, ਕੁਛ ਨਹੀਂ ਹੋਣਾ, ਅਤੇ ਨਸ਼ਿਆਂ ਦੇ ਤਾਂ ਜਿਹੜੇ ਵਪਾਰੀ ਨੇ ਉਹ ਬੈਠੇ ਨੇ, ਉਹ ਤਾਂ ਲੱਭਦੇ ਫਿਰਦੇ ਨੇ, ਜਿਹੜਾ ਕੋਈ ਉਹਨਾਂ ਤੱਕ ਅਪਰੋਚ ਕਰੂਗਾ, ਬੱਚਾ ਮਾਇੰਡ ਹੈ, ਯੰਗ ਬਲੱਡ ਹੈ, ਆਪਾਂ ਕੋਰਾ ਕਾਗਜ਼ ਕਹਿੰਦੇ ਹਾਂ ਬੱਚੇ ਨੂੰ, ਹਾਂਜੀ ਹਾਂਜੀ, ਬੱਚੇ ਨੇ ਤਾਂ ਉੱਧਰ ਹੀ ਜਾਣਾ, ਠੀਕ ਹੈ ਜੀ, ਅਤੇ ਬਾਕੀ ਜਿਹੜੀਆਂ ਪੋਲੀਟੀਕਲੀ ਹੈਗੀਆਂ ਨੇ ਆਪਣੀਆਂ ਤਾਕਤਾਂ ਨੇ ਜਾਂ ਵਿਰੋਧੀ ਨੇ, ਤਾਂ ਉਹ ਚਾਹੁੰਦੇ ਨੇ ਕਿ ਪੰਜਾਬ ਦਾ ਖਤਮ ਕੀਤਾ ਜਾਵੇ, ਠੀਕ, ਪੰਜਾਬ 'ਚ ਸਿੱਖ ਜਿਹੜੀ ਆਪਾਂ ਮਾਇਨੋਰਿਟੀ ਨਹੀਂ ਕਹਿ ਸਕਦੇ, ਸਿੱਖ ਆਪਣੀ ਬਹੁ ਗਿਣਤੀ 'ਚ ਹੈਗੇ ਨੇ, ਹਾਂਜੀ, ਅਤੇ ਪੰਜਾਬ ਨੂੰ ਖਤਮ ਕਰਨਾ ਮੀਨਸ ਕਿ ਸਿੱਖੀ ਨੂੰ ਖਤਮ ਕਰਨਾ, ਸਿੱਖਾਂ ਨੂੰ ਖਤਮ ਕਰਨਾ, ਪੰਜਾਬੀਅਤ ਨੂੰ ਖਤਮ ਕਰਨਾ, ਇਹ ਗੱਲ ਹੈਗੀ। ਤੁਸੀਂ ਇਹ ਗੱਲ ਕੀਤੀ ਲੁਧਿਆਣੇ ਦੇ, ਕਿਉਂਕਿ ਆਮ ਅਸੀਂ ਜਦੋਂ ਅਖਬਾਰਾਂ ਪੜ੍ਹਦੇ ਹਾਂ, ਇੱਥੇ ਵੀ ਕਈ ਵਾਰੀ ਬੜੇ ਬਾਬਾ ਜੀ ਆਉਂਦੇ ਆ, ਡੇਰਿਆਂ ਵਾਲੇ ਬਾਬਾ ਜੀ, ਚੰਗਾ ਕੰਮ ਵੀ ਬਹੁਤ ਕਰਦੇ ਆ ਉਹ, ਬਹੁਤ ਸਾਰੇ ਕੋਲ ਵਿੱਦਿਅਕ ਅਦਾਰੇ ਨੇ, ਕਿਸੇ ਕੋਲ 10 ਸਕੂਲ ਆ, ਕਿਸੇ ਕੋਲ 5 ਸਕੂਲ ਆ, ਕਦੀ ਉਹਨਾਂ ਸਕੂਲਾਂ ਵੱਲੋਂ ਔਰ ਬਾਬਿਆਂ ਵੱਲੋਂ ਔਫਰ ਨਹੀਂ ਆਈ ਤੁਹਾਡੇ ਕੋਲ, ਬਈ ਤੁਸੀਂ ਬੇਟਾ ਇੰਨੇ ਤੁਸੀਂ ਪੜ੍ਹੇ ਲਿਖੇ ਹੋ, ਇੰਗਲਿਸ਼ ਦੇ ਮਾਹਰ ਹੋ, ਤੁਸੀਂ ਸਾਡੇ ਸਕੂਲ ਦੇ ਵਿੱਚ ਆ ਕੇ ਪਾਰਟ ਟਾਈਮ ਹੀ ਲੈਕਚਰ ਦਿਓ, ਜਾਂ ਤੁਸੀਂ ਅਸੀਂ ਤੁਹਾਨੂੰ ਲੁਧਿਆਣੇ 'ਚ ਜੋਬ ਔਫਰ ਕਰਦੇ ਹਾਂ, ਕੋਈ ਇਹੋ ਜਿਹਾ ਉਹਨਾਂ ਦੇ ਨਹੀਂ ਦਿਮਾਗ 'ਚ, ਜਾਂ ਉਹਨਾਂ ਦੀ ਮੈਨੇਜਮੈਂਟ ਕਮੇਟੀ ਦੀ ਕੋਈ ਜੀ? ਲੁਧਿਆਣੇ ਦੇ ਸਾਰੇ ਪੋਲੀਟਿਕਸ 'ਚ ਜਿਹੜੇ ਹਲਕੇ 'ਚ ਨੇ, ਐਵਰੀ ਪੋਲੀਟੀਸ਼ੀਅਨ, ਐਵਰੀ ਬਾਬਾਜ਼, ਹੈ ਨਾ, ਹਾਂਜੀ, ਦੇ ਨੋ ਅਬਾਊਟ ਮੀ। ਅੱਛਾ ਜੀ। ਉਹਨਾਂ ਨੂੰ ਜੇ ਕਹਿੰਦੇ ਹਾਂ ਕਿ ਹਾਂਜੀ ਜੀ ਤੁਹਾਨੂੰ ਧੱਕਾ ਹੋਇਆ, ਸਾਨੂੰ ਪਤਾ ਵੀ ਤੇਰੇ ਨਾਲ ਧੱਕਾ ਹੋਇਆ, ਹੈ ਨਾ, ਪਰ ਅਸੀਂ ਕਰਨੀ, ਕਿਸੇ ਨੇ ਮੈਨੂੰ ਇਹ ਗੱਲ ਨਹੀਂ ਕਹੀ। ਦੂਸਰੀ ਗੱਲ, ਮੈਂ ਠੀਕ ਹੈ, ਰਿਸਪੈਕਟੇਬਲ ਹੋਣਗੇ, ਬਾਣੀ ਦਾ ਪ੍ਰਚਾਰ ਕਰਦੇ ਆ, ਪਰ ਮੇਰੇ ਲਈ ਤਾਂ ਮੇਰਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਹੈ, ਅਤੇ ਮੈਂ ਜਿਹੜੇ ਦੇਹਧਾਰੀ ਬਾਬਿਆਂ ਅੱਗੇ ਜਾ ਕੇ ਸਿਰ ਨਹੀਂ ਝੁਕਾਉਂਦੀ, ਅਤੇ ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਗੀ ਵੀ ਮੈਂ ਉੱਥੇ ਆਵਾਂ, ਕਿ ਉਹਨਾਂ ਨੂੰ ਪਤਾ ਵੀ ਜੇ ਇਹ ਨਹੀਂ ਝੁਕਾਉਂਦੀ, ਇਹ ਦਸਾਂ ਨੂੰ ਹੋਰ ਕਹੂਗੀ, ਉਹਨਾਂ ਦੇ ਸਿਸਟਮ 'ਚ ਸੂਟ ਨਹੀਂ ਕਰਦੀ ਜਿਹੜੀ ਮੇਨ ਪ੍ਰੋਬਲਮ। ਸ਼ੁਰੂ ਤੋਂ ਤੁਹਾਡੀ ਜਿਹੜਾ ਟਕਰਾਓ ਹੈ ਵਿਚਾਰਧਾਰਾ ਦਾ ਹੈ, ਤੁਹਾਡੀ ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਵਾਲੀ ਬੜੀ ਸਪਸ਼ਟ ਵਿਚਾਰਧਾਰਾ ਹੈ, ਕੋਈ ਡੇਰਾਬਾਦ ਵਾਲੀ ਨਹੀਂ, ਕੋਈ ਹੇਰਾ ਫੇਰੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਆਪਣਾ ਜੋ ਸਿੱਖਿਜ਼ਮ ਹੈ, ਜੋ ਪ੍ਰਿੰਸੀਪਲਸ ਨੇ ਬੇਸਿਕ ਆਪਣੀ ਲਾਈਫ ਦੇ, ਤੁਸੀਂ ਉਹਨਾਂ ਦੇ ਉੱਪਰ ਚੱਲਦੇ ਹੋ। ਅਤੇ ਪੰਜਾਬ ਦੇ ਵਿੱਚ ਜਿਹੜਾ ਆਪਣਾ ਯੂਥ ਹੈ, ਖਾਸ ਕਰ ਜਿਹਨੂੰ ਆਪਾਂ ਕਹਿੰਦੇ ਨੌਜਵਾਨ ਲੜਕੀਆਂ, ਉਹਨਾਂ ਦੀ ਕੀ ਸੋਚ ਅੱਜ ਕੱਲ੍ਹ ਚੱਲ ਰਹੀ ਹੈ? ਉਹਨਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ ਉਹ ਬਾਲੀਵੁੱਡ ਵੈਸਟਰਨ ਸਟਾਈਲ ਨੂੰ ਅਪਣਾ ਰਹੀਆਂ ਨੇ, ਠੀਕ ਜੀ, ਜਿਹੜੀਆਂ ਕਈ ਮਦਰਸ ਨੇ ਸਾਡੇ ਬੜੇ ਸਿੱਖਾਂ ਦੇ ਘਰਾਂ ਦੀਆਂ ਹੀ, ਆਪਾਂ ਕਹਿੰਦੇ ਨੇ ਵੀ ਅਸੀਂ ਕਹਿਣ ਨੂੰ ਤਾਂ ਸਿੱਖ ਹਾਂ, ਅਤੇ ਜਿਹੜੀਆਂ ਉਹਨਾਂ ਦਾ ਕਾਰਨ, ਇੱਕ ਜਿਹੜੀ ਇੱਕ ਬੇਟੀ ਨੂੰ ਰਾਹ ਦਰਸਾਉਣਾ ਇੱਕ ਮਦਰ ਦੀ ਡਿਊਟੀ ਹੁੰਦੀ ਹੈ, ਮਦਰ ਹੀ ਦਰਸਾ ਸਕਦੀ ਨਾ ਕਿ ਫਾਦਰ, ਜੋ ਮੈਂ ਸਮਝਦੀ ਹਾਂ, ਹਾਂਜੀ, ਅਤੇ ਮਦਰਸ ਕੀ ਹੈ ਉਹ, ਉਹਨਾਂ ਨੂੰ ਅੱਜ ਕੱਲ੍ਹ ਕਿੱਟੀਆਂ ਪਾਰਟੀਆਂ ਦਾ ਇੱਕ ਬੜਾ ਟਰੈਂਡ ਆ, ਉਹਨਾਂ ਤੋਂ ਹੀ ਵਿਹਲ ਨਹੀਂ ਹੈ, ਹਾਂਜੀ ਹਾਂਜੀ, ਅਤੇ ਮਦਰਸ ਕਿੱਟੀਆਂ ਪਾਰਟੀਆਂ ਨੂੰ ਤੁਰੀਆਂ ਰਹਿੰਦੀਆਂ ਨੇ, ਅਤੇ ਬੇਟੀਆਂ ਨੈੱਟਾਂ 'ਤੇ ਲੱਗੀਆਂ ਰਹਿੰਦੀਆਂ, ਠੀਕ ਹੈ, ਨੈੱਟ ਇੱਕ ਵਧੀਆ ਸਾਧਨ ਵੀ ਹੈ, ਪਰ ਬੱਚੇ ਲਈ ਉਹ ਅੰਡਰ ਮਤਲਬ ਆਬਜ਼ਰਵੇਸ਼ਨ ਹੋਣਾ ਚਾਹੀਦਾ ਸਾਡਾ। ਇਹ ਜਿਹੜਾ ਜਿਹੜਾ ਇਹ ਜ਼ਿਆਦਾ ਸ਼ਹਿਰੀ ਏਰੀਆ 'ਚ ਜਾਂ ਪਿੰਡਾਂ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਵੀ ਕਿੱਟੀ ਪਾਰਟੀਆਂ ਜਾਂ ਹੋਰ ਜਾਂ? ਇਹ ਜਿਹੜੇ ਪਿੰਡ ਸ਼ਹਿਰਾਂ ਦੇ ਨੇੜੇ ਨੇ ਉੱਥੇ ਚੱਲਦਾ, ਉੱਥੇ ਵੀ ਇਹ ਸਾਰਾ ਕੁਛ ਮਤਲਬ ਹੋ ਗਿਆ। ਔਰ ਤੁਸੀਂ ਇਮੇਜਿਨ ਕਰੋ ਵੀ ਕਿੱਟੀਆਂ ਪਾਰਟੀਆਂ 'ਚ ਜਾ ਕੇ ਹੁੰਦਾ ਕੀ ਹੈ, ਚੰਗੇ ਚੰਗੇ ਅੰਮ੍ਰਿਤਧਾਰੀ ਜਿਹੜੀਆਂ ਬੀਬੀਆਂ ਨੇ ਉੱਥੇ ਜਾ ਕੇ ਤੰਬੋਲੇ ਖੇਡਦੇ, ਤੰਬੋਲਾ ਇਜ਼ ਅ ਸਫਿਸਟੀਕੇਟਡ ਗੇਮ ਆਫ ਗੈਂਬਲਿੰਗ, ਗੈਂਬਲਿੰਗ, ਬਿਲਕੁਲ ਬਿਲਕੁਲ, ਤੰਬੋਲਾ, ਹਾਂਜੀ, ਮਤਲਬ ਉੱਥੇ ਜਾ ਕੇ ਉਹ ਖੇਡਦੀਆਂ ਨੇ, ਬਿਲਕੁਲ, ਹਾਂਜੀ, ਤੇ ਉਹ ਭੁੱਲ ਗਈਆਂ ਵੀ ਜੇ ਕਿਉਂ ਜੇ ਕਿੱਟੀ ਤੁਸੀਂ ਪਾਰਟੀ ਗੈਦਰਿੰਗ ਕਰਨੀ ਹੈ, ਮਿਲਣ ਦਾ ਸਾਧਨ ਬਣਾਉਣਾ, ਵਾਈ ਨਾਟ ਕਿ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਕਰ ਲਓ। ਬਿਲਕੁਲ ਬਿਲਕੁਲ, ਧੰਨਵਾਦ ਸਰ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਭੈਣ ਜੀ ਹੁਣਾਂ ਦੇ ਨਾਲ ਤੁਸੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇਹਨਾਂ ਨੂੰ ਲੈ ਕੇ ਆਓ, ਸਾਧ ਸੰਗਤ ਦੇ ਆਪਾਂ ਰੂਬਰੂ ਗੱਲਬਾਤ ਭੈਣ ਜੀ ਹੁਣਾਂ ਨਾਲ ਕੀਤੀ ਆ, ਬੜੀ ਸਟੋਰੀ ਦੁਖਾਂਤਕ ਵੀ ਹੈ ਅਤੇ ਬੜੀ ਸ਼ਾਨ ਵਾਲੀ ਵੀ ਹੈ, ਤੁਸੀਂ ਕੁਛ ਕਹਿਣਾ ਚਾਹੁੰਦੇ ਇਹਦੇ ਬਾਰੇ? ਹਾਂਜੀ, ਮੈਂ ਧੰਨਵਾਦ ਕਰਦਾ ਸੰਗਤ ਟੀਵੀ ਦਾ, ਜਿਹਨਾਂ ਨੇ ਭੈਣ ਜੀ ਹੁਣਾਂ ਦੇ ਜਿਹੜੇ ਜੋ ਧੱਕਾ ਹੋ ਰਿਹਾ ਸਰਕਾਰ ਵੱਲੋਂ, ਜੋ ਆਪਣੇ ਵੱਲੋਂ ਦੁਸ਼ਵਾਰੀਆਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈ ਰਿਹਾ, ਉਹਨਾਂ ਨੂੰ ਸਾਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਦੱਸਣ ਦਾ ਮੌਕਾ ਦਿੱਤਾ। ਅਤੇ ਦੂਸਰੀ ਤਾਂ ਮੇਰੀ ਇਹੀ ਬੇਨਤੀ ਆ ਕਿ ਸਾਰੀ ਸਿੱਖ ਕੌਮ ਨੂੰ ਅਤੇ ਆਪਾਂ ਨੂੰ ਸ਼ਹੀਦ ਪਰਿਵਾਰਾਂ ਦੀ ਅਤੇ ਜੇਲ੍ਹਾਂ ਵਿੱਚ ਬੰਦ ਸਿੰਘਾਂ ਦੀ ਮਦਦ ਕਰਨੀ ਚਾਹੀਦੀ ਆ, ਔਰ ਮਦਦ ਕਰਨੀ ਚਾਹੀਦੀ ਉਹਨਾਂ ਦੀ ਜਿਹੜੇ ਸੰਘਰਸ਼ ਲੜ ਰਹੇ ਆ, ਕਿਉਂਕਿ ਇਹ ਜੇ ਆਪਾਂ ਸਾਰੀ ਸਟੋਰੀ ਨੂੰ ਆਪਾਂ ਮੁੱਖ ਰੱਖੀਏ ਨਾ, ਉਹਦਾ ਨਿਚੋੜ ਇਹੀ ਨਿਕਲਦਾ ਕਿ ਮੱਕਰ ਸਾਹਿਬ ਆ, ਚਾਹੇ ਜਹਿਦਰ ਸਾਹਿਬ ਆ, ਉਹ ਕੁਛ ਕਰਦੇ ਆ, ਸਵੇਰ ਨੂੰ ਉਹਨਾਂ ਨੂੰ ਟੈਲੀਫੋਨ 'ਤੇ ਹਦਾਇਤ ਆਉਂਦੀ ਆ, ਆਰ ਐੱਸ ਐੱਸ ਵੱਲੋਂ ਆਉਂਦੀ ਹੋਵੇ ਚਾਹੇ ਭਾਜਪਾ ਵੱਲੋਂ ਆਉਂਦੀ ਹੋਵੇ, ਉਹ ਆਪਣੀ ਡਿਊਟੀ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਚੱਲਦੇ ਆ। ਭੈਣ ਜੀ ਤੁਸੀਂ ਆਖਿਰ 'ਚ ਟਾਈਮ ਹੁਣ ਥੋੜ੍ਹਾ ਕੁਛ ਕਹਿਣਾ ਚਾਹੁੰਦੇ ਹੋ ਇੱਥੇ ਵਾਸਤੇ ਆਪਣੇ ਸਿੱਖਾਂ ਬਾਰੇ, ਤੁਹਾਡਾ ਸੁਨੇਹਾ ਕੁਛ? ਇੱਕ ਤਾਂ ਜਿਹੜੀ ਮੈਂ ਸਾਰੇ ਸਿੱਖਾਂ ਲਈ ਆਪਣੇ ਸੰਗਤ ਲਈ ਕਹਿਣਾ ਚਾਹੁੰਦੀ ਕਿ ਮੈਂ ਇੱਥੇ ਆ ਕੇ ਦੇਖੀ ਪੰਜਾਬ ਨਾਲੋਂ ਜਿਹੜੀ ਸਿੱਖੀ ਆ ਉਹ ਇੱਥੇ ਜ਼ਿਆਦਾ ਸੰਭਾਲੀ ਹੋਈ ਹੈ, ਠੀਕ ਜੀ, ਅਤੇ ਮੈਂ ਇੱਥੇ ਆਪਣੀਆਂ ਵੀਰਾਂ ਭੈਣਾਂ ਅਤੇ ਆਪਣੇ
ਜਦੋਂ ਹੰਬਲਾ ਮਾਰਿਆ ਜਾਂਦਾ ਆਪਾਂ ਸਟੋਰੀ ਪੜ੍ਹਦੇ ਹੁੰਦੇ ਸੀ ਉਹ ਕਬੂਤਰਾਂ ਦੇ ਜਾਲ ਵਾਲੀ ਹੈ ਨਾ ਤੇ ਇਹ ਮੱਕੜ ਛੱਕੜ ਕੀ ਚੀਜ਼ ਆਪਾਂ ਨੂੰ ਉਡਾ ਕੇ ਲੈ ਜਾਓ ਬਿਲਕੁਲ ਹੈ ਨਾ ਇਹਨਾਂ ਨੂੰ ਰਾਜ ਬਦਲ ਦਿਓ ਤੁਸੀਂ ਬਿਲਕੁਲ ਓਨੈਸਟ ਬੰਦੇ ਆਪਣੇ ਅੱਜ ਹੈ ਕੋਈ ਕਮੀ ਨਹੀਂ ਹੈ ਸਿੱਖਾਂ ਦੇ ਵਿੱਚ ਹੈ ਨਾ ਇਮਾਨਦਾਰ ਨੇ ਦਰਦ ਵਾਲੇ ਹੈਗੇ ਨੇ ਉਹਨਾਂ ਨੂੰ ਅੱਗੇ ਲਓ ਤਾਂ ਕਿ ਜਿਹੜੀ ਸਾਡੀ ਪਾਰਲੀਮੈਂਟ ਹੈ ਕੋਰਟਾਂ ਦੇ ਬਰਾਬਰ ਦੀ ਜਿਹੜੀ ਸਾਡੀ ਇਹ ਅਦਾਲਤ ਹੈ ਹੈ ਨਾ ਸਾਡੀ ਸਰਵਉੱਚ ਅਦਾਲਤ ਹੈ ਇਹਦਾ ਜਿਹੜਾ ਮਾਣ ਸਨਮਾਨ ਆ ਉਹਨੂੰ ਉਵੇਂ ਬਹਾਲ ਰੱਖੀਏ ਇੱਕ ਮੇਰੀ ਇਸ ਚੈਨਲ ਦੇ ਥਰੂ ਮੈਂ ਪ੍ਰਧਾਨ ਸਾਹਿਬ ਮੱਕੜ ਸਾਹਿਬ ਨੂੰ ਚੈਲੰਜ ਕਰਨੀ ਹੈ ਵੀ ਪਬਲਿਕਲੀ 50-100 ਬੰਦੇ ਦੇ ਵਿੱਚ ਆ ਕੇ ਜਿਹੜੇ ਮੇਰੇ ਉਹਨਾਂ ਨੇ ਦੋਸ਼ ਲਗਾਏ ਨੇ ਹੈ ਨਾ ਉਹ ਪ੍ਰੂਵ ਕਰ ਦੇਣ ਠੀਕ ਜੀ ਤੇ ਮੈਂ ਜਿਹੜੇ ਮੈਂ ਉਹਨਾਂ ਨੂੰ ਜਵਾਬ ਸਬਮਿਟ ਕੀਤਾ ਉਹ ਆਪਣੇ ਵਕੀਲਾਂ ਨੂੰ ਦਿਖਾ ਲੈਣ ਪਬਲਿਕ ਨੂੰ ਦਿਖਾ ਲੈਣ ਤੇ ਜੇ ਉਹ ਮੈਨੂੰ ਗਿਲਟੀ ਪ੍ਰੂਵ ਕਰਦੇ ਨੇ ਸਾਰੇ ਪਿੱਛੇ ਹੈ ਨਾ ਤੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਵੀ ਮੈਂ ਖਾਲੀ ਕਾਗਜ਼ ਤੇ ਸਾਈਨ ਕਰ ਦਿੰਦੀ ਹਾਂ ਤੇ ਪਬਲਿਕਲੀ ਮੈਂ ਹਰ ਚੈਨਲ ਤੇ ਜਾ ਕੇ ਮਾਫ਼ੀ ਮੰਗੂੰਗੀ ਉਹਨਾਂ ਤੋਂ ਠੀਕ ਜੀ ਤੇ ਉਹਨਾਂ ਨੇ ਜੋ ਭਰਨਾ ਉਹ ਭਰ ਲੈਣ ਵੀ ਉਹ ਇਹ ਮੇਰਾ ਉਹਨਾਂ ਨੂੰ ਚੈਲੰਜ ਵੀ ਹੈ ਮੇਰੀ ਬੇਨਤੀ ਠੀਕ ਹੈ ਜੀ ਬਹੁਤ ਬਹੁਤ ਪੰਜੀ ਮਿਹਰਬਾਨੀ ਤੁਸੀਂ ਸੰਗਤ ਟੈਲੀਵਿਜ਼ਨ ਤੇ ਆਏ ਸਾਧ ਸੰਗਤ ਜੀ ਜਿਸ ਤਰ੍ਹਾਂ ਆਪ ਜੀ ਪਰਮਿੰਦਰਪਾਲ ਕੋਲ ਵਿਰਕ ਹੁਣ ਕੋਲੋਂ ਸਾਰੀ ਕਹਾਣੀ ਆਪਾਂ ਇਹਨਾਂ ਦੀ ਜ਼ਿੰਦਗੀ ਦੀ ਸੁਣੀ ਹੈਗੀ ਆ ਡਾਕਟਰ ਵਿਰਕ ਕਿਸ ਤਰ੍ਹਾਂ ਸ਼ਹੀਦ ਹੋਏ ਉਸ ਤੋਂ ਬਾਅਦ ਇਹਨਾਂ ਨੂੰ ਨੌਕਰੀ ਤੋਂ ਕਿਸ ਤਰ੍ਹਾਂ ਸਸਪੈਂਡ ਕੀਤਾ ਗਿਆ ਲੁਧਿਆਣੇ ਡਿਸਟ੍ਰਿਕਟ ਤੋਂ ਹੈ ਪੜ੍ਹੇ ਲਿਖੇ ਨੇ ਔਰ ਉੱਥੇ ਵਿੱਦਿਆ ਦੇ ਪਸਾਰ ਵਾਸਤੇ ਆਪ ਜੀ ਦਾ ਇਹ ਸਹਿਯੋਗ ਕਰ ਸਕਦੇ ਨੇ ਸਾਧ ਸੰਗਤ ਜੀ ਕੋਈ ਵੀ ਚਾਹੇ ਤਾਂ ਸੰਗਤ ਟੈਲੀਵਿਜ਼ਨ ਨਾਲ ਵੀ ਸੰਪਰਕ ਕਰ ਸਕਦਾ ਜਾਂ ਡੱਲੇਵਾਲ ਸਾਹਿਬ ਬੈਠੇ ਨੇ ਇਹਨਾਂ ਨਾਲ ਵੀ ਸੰਪਰਕ ਹੋ ਸਕਦਾ ਆਪਣਾ ਆਖਰੀ ਜੋ ਮੰਤਵ ਆਦੇਸ਼ ਦਾ ਇਹੀ ਹੈ ਕਿ ਆਪਾਂ ਵਿੱਦਿਆ ਦਾ ਪਸਾਰ ਕਰਨਾ ਹੈ ਸਿੱਖਿਜ਼ਮ ਦਾ ਪਸਾਰ ਕਰਨਾ ਹੈ ਔਰ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ ਇਹਨਾਂ ਸ਼ਬਦਾਂ ਦੇ ਨਾਲ ਖੇਮਾ ਦੇ ਜਾਚਕ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ